सही है। और असि जनाब सारिआं नूं दोस्तां नूं वेलकम करने हैं, जी हाँ कहने हैं। ते बकायदा शुरू करन तो पहले एक दो चीज़ां मैं चाह रहा से असी आपस गल कर दे। एक तो ऐसी टाइमिंग क्लास की, वो असी बस मंजूर साहब नाल मशवरा करके असी रख लिया टाइम, लेकिन असी इन बदल सकते हैं जिहड़ा तुहानूं कन्वीनियंट टाइम रहिंदा है। तो हुण चुके असी मजोरिटी इत्थे आ चुके हैं तो असी डिसीजन कर सकते हैं। रवेश साहब के मैनू इस तो अर्ली भी अगर कर लीए तो मैं सूट करता है, ये भी टाइम मेरे लिए ठीक है। बाकी दोस्तों मैं पूछना चाह रहा कि उन्होंने टाइम जोड़ा है वो ये ठीक है या थोड़ा अर्ली कर लीए। मैं ये मेरा ना लिया और लाहौर बैठे मैं बहुत सूट कर दिया, हालांकि थोड़ा देर है लेकिन लेट बाकी है, थोड़ा लेट है। अच्छा ठीक है, नहीं लेकिन बाकी काम में इंटरफेयर नहीं करता है, मेरे वास्ते से बहुत सूट करता है क्योंकि मैं सारे कामों से फारग होके आराम नाल ताली नाल वो गुरमुखी बड़े ध्यान नाल समझना चाहना। मैं समझना कि बहुत टाइम है, ढिड भरिया हुए सेल सुकून हो तो समझ आ जानी। बिल्कुल ठीक है। बाकी दोस्त दसन शगुफ्ता जी तुसी दसो। जी मैनू ते कोई इशू नहीं क्योंकि मेरा 8:30 टाइम हुंदा है 5 बजे दा, ते मेरी एक मैं क्लास लैनी है सुबह, मतलब अपने स्टूडेंट्स नू जेड़ा देना हुंदा है, एक मेरी जॉब हुंदी है, लिहाजा मैनू तुसी अगर अर्ली भी कर लैंदे हो ते मैनू 2 घंटे अर्ली भी कर दियो ते मैनू कोई इशू नहीं, लेकिन 2 घंटे तो पहले नहीं। अगर तुसी लेट भी कर दियो ते मैं आम फाइन, मैं प्रवेश साहब अगर कंफर्टेबल हैं ते मैनू फिर भी नहीं, जिस तरह तुहाडी मेजॉरिटी दी नहीं। प्रवेश साहब तो कह रहे ने कि ए टाइम ज्यादा उन्हें सूट करदा है वैसे। हां जी मैं वही कह रही हां कि अगर सूट भी करदा ते मैनू कोई इशू नहीं। जी अली जफर तुहाडा की ख्याल है? जी सर मैं पूछना सी कि साडी क्लास दी ड्यूरेशन किन्नी होएगी? असी कोई 1.5 घंटा मेरा ख्याल इन्ना क असी रखांगे। लेकिन ए भी ठीक है, कोई इन्ना वड्डा मसला नहीं, जे ए सारिआं नूं सूट कर दे मैं मुत्तफिक हां। ठीक है तुसी तुहाडा ख्याल है कि थोड़ा अर्ली हो जाए, और शगुफ्ता होर भी कह रहे ने 2 घंटे भी अर्ली हो जाए तो उन्होंने ठीक करता है सूट करता है। तो मरियम और प्रवेश साहब हम दसन कि असी इन अर्ली कर लीए 1 घंटा कर लीए या 2 घंटे कर लीए या ईवन 6 बजे भी कर सकते हैं। 6 तो अगर शुरू करिए तो तकरीबन 7:30 असी वाइंड अप कर सकते हैं, तो 7:30 के बाद फिर भी सानू अपने फ्री हो जाएंगे। मरियम सोनी अगे मेरी जान कर माइक अगे कर मेरी सोनी है। नहीं ਉਹਨਾਂ ਦੀ ਆਡੀਓ ਬਿਲਕੁਲ ਹੀ ਖਤਮ ਹੋ ਗਈ ਹੈ। ਹੁਣ ਆ ਰਹੀ ਹੈ ਆਵਾਜ਼? ਹੁਣ ਆ ਰਹੀ ਹੈ। ਹਾਂਜੀ ਹੁਣ ਆ ਰਹੀ। ਹੁਣ ਦੱਸੋ। ਅੱਛਾ ਹੁਣ ਮੈਨੂੰ ਤੁਹਾਡੀ ਆਵਾਜ਼ ਨਹੀਂ ਆ ਰਹੀ। ਅੱਛਾ ਤੁਸੀਂ ਕਿਸ ਡਿਵਾਈਸ ਤੇ ਹੋ? ਲੈਪਟਾਪ ਤੇ ਹੋ ਜਾਂ ਤੁਸੀਂ ਫੋਨ ਦੇ ਉੱਤੇ ਹੋ? ਡਿਸਕਨੈਕਟ ਕਰਕੇ ਦੁਬਾਰਾ ਕਰੋ ਅਗਰ ਤੁਸੀਂ ਹੈੱਡਫੋਨ ਯੂਜ਼ ਕਰ ਰਹੇ ਹੋ ਤੇ। मैनूं तो बिलकुल ठीक लग रहा है। अच्छा। ते तुसी जिहड़ा भी टाइम रखो ते मैं उहदे मुताबिक सेट कर लईए। 7:30 कर लईए। मरियम तुसी दसो। मैं
8 ਕਰ ਸਕਦੇ ਹੋ 8 ਕਰ ਲਈਏ ਠੀਕ ਹੈ ਆਵਾਜ਼ ਕਿੰਨੀ ਆਈ ਹਾਂਜੀ ਅਗਲੀ ਟਾਈਮ ਦੇ ਨਾਲ ਅਸੀਂ 8 ਕਰ ਲੈਣੇ ਆ ਪਾਕਿਸਤਾਨੀ ਪਾਕਿਸਤਾਨੀ 8 ਠੀਕ ਹੈ ਪਾਕਿਸਤਾਨੀ 8 ਸਟਾਰਟ ਟਾਈਮ ਵੈਸੇ 8:30 ਕਰ ਲਓ ਕਿਉਂਕਿ 9 ਵਜੇ ਵਾਲੇ ਨਾਲ ਵੈਸੇ ਕੋਈ ਆਵਾਜ਼ਤ ਕੋਈ ਇਸ਼ੂ ਹੈ ਮੈਂ ਅਗਰੀਡ ਹਾਂ ਮੇਰੇ ਵਾਸਤੇ 8:30 ਵੀ ਬਿਹਤਰ ਹੈ ਮੇਰੇ ਵਾਸਤੇ 8 ਇਸ ਦੇਖੋ ਜੀ ਬੜੀ ਸਿੰਪਲ ਗੱਲ ਹੈ ਮੈਨੂੰ ਲੇਟ ਸੂਟ ਕਰਦਾ ਹੈ ਕੁਛ ਲੋਕਾਂ ਨੂੰ ਲੇਟ ਨਹੀਂ ਸੂਟ ਰਿਹਾ ਬੱਚੇ ਅਮੀਨ ਅਲੀ ਸਾਹਿਬ ਨੇ ਕਿਹਾ ਨਹੀਂ ਕਰਦਾ ਤਾਂ ਠੀਕ ਹੈ 8 ਜਾਂ 8:30 ਚੋਂ ਕੋਈ ਗੱਲ 8 ਕਰ ਲੈਂਦੇ ਹਾਂ 8 ਕਰ ਲੈਂਦੇ ਹਾਂ ਕਿਉਂਕਿ 8:30 ਤੇ ਥੋੜ੍ਹਾ ਹੀ ਫਰਕ ਪਏਗਾ ਨਾ ਕਮ ਅਜ਼ ਕਮ 1 ਘੰਟੇ ਦਾ ਫਰਕ ਪਵੇ ਤੇ ਫਿਰ ਉਹ ਕੋਈ ਫੈਸਿਲੀਟੇਟ ਹੋ ਸਕਦਾ ਤੇ ਅਸੀਂ ਇਹਨੂੰ 8 ਕਰ ਲੈਂਦੇ ਹਾਂ ਪਾਕਿਸਤਾਨ ਅਗਲੀ ਕਲਾਸ ਤੋਂ ਜਿੰਨੀ ਦਾ ਤੱਕ ਕੋਈ ਮਸਲਾ ਨਹੀਂ ਆਉਂਦਾ ਅਸੀਂ ਫਿਰ ਚੇਂਜ ਕਰ ਸਕਦੇ ਹਾਂ ਜਦੋਂ ਚਾਹੋ ਫਿਰ ਚੇਂਜ ਕਰ ਸਕਦੇ ਹਾਂ ਜਿਸ ਨੂੰ ਅਸੀਂ ਚਾਹੀਏ ਤੇ ਇਹਨੂੰ 8 ਵਜੇ ਕਰਕੇ ਕੋਸ਼ਿਸ਼ ਕਰਨੇ ਆ 8 ਵਜੇ ਚਲਾ ਤੇ ਫਿਰ ਤੇ ਦੂਸਰੀ ਚੀਜ਼ ਕੀ ਸੀ ਹਾਂ ਅਸੀਂ ਆਪਣਾ ਥੋੜ੍ਹਾ ਜਿਹਾ ਬਹੁਤ ਹੀ ਸ਼ੋਰਟ ਇੰਟਰੋ ਨਾਮ ਔਰ ਅਸੀਂ ਕਿੱਥੇ ਹਾਂ ਮੇਰਾ ਨਾਮ ਅਬਾਸ ਹੈ ਅਬਾਸ ਅਲੀ ਸਦੀਕੀ ਔਰ ਮੈਂ ਲਾਹੌਰ ਹਾਂ ਇਸ ਵੇਲੇ ਅਤੇ ਬਾਈ ਪ੍ਰੋਫੈਸ਼ਨ ਮੈਂ ਸੋਸ਼ੋਲੋਜਿਸਟ ਹਾਂ ਅਤੇ ਪੰਜਾਬੀ ਲਿਖਣ ਪੜ੍ਹਨ ਨਾਲ ਪੁਰਾਣਾ ਤਲਕ ਹੈ ਅਤੇ ਬਾਕੀ ਦੋਸਤ ਵੀ ਆਪਣਾ ਥੋੜ੍ਹਾ ਦੱਸ ਦੇਣ ਗੋਂਦਲ ਸਾਹਿਬ ਪਹਿਲੇ ਦੱਸਣ ਸੀਨੀਅਰ ਨੇ ਸਾਡੇ ਮੇਰਾ ਨਾਮ ਪਰਵੇਜ਼ ਹੈ ਔਰ ਮੈਨੂੰ ਵੈਂਡਲ ਹੈ ਤੇ ਵੰਡਲ ਹੈ ਇਹ ਕਹਿਣਾ ਬੰਦ ਕਰ ਦਿਓ ਪੰਜਾਬੀ ਹੈ ਜਿਹਦੇ ਵਿੱਚ ਡੀ ਨਹੀਂ ਹੁੰਦੀ ਦਾਲ ਹੁੰਦਾ ਉਹਨੂੰ ਅੰਗਰੇਜ਼ੀ ਡੀ ਲਿਖਣਾ ਪੈਂਦਾ ਹੈ ਇਹ ਨਾ ਹੈ ਵਾਓ ਨੂਨ ਦਾਲ ਲਾ ਵੰਦਲ ਵੰਦਲ ਸੋਫਟ ਓਕੇ ਵੰਦਲ ਪਰਵੇਜ਼ ਇਹਨੂੰ ਕੋਈ ਵੰਦਾਲ ਕਿਆ ਛੋੜਦਾ ਕੋਈ ਵੰਡਲ ਕਹਿੰਦਾ ਮੈਂ ਬੜੀ ਸਾਰੀ ਸੁਣਦਾ ਕਮ ਕਮ ਇਸ ਤੇ ਪਰਵੇਜ਼ ਵੰਦਲ ਵੰਦਲ ਠੀਕ ਬਾਕੀ ਗੱਲਾਂ ਸਾਰੀਆਂ ਠੀਕ ਹੈ ਠੀਕ ਸਹੀ ਅੱਛਾ ਸਰ ਮੈਂ ਸ਼ੁਗਫਤਾ ਗਿਮੀ ਲੋਧੀ ਔਰ ਬਾਏ ਪ੍ਰੋਫੈਸ਼ਨ ਐਜੂਕੇਸ਼ਨਿਸਟ ਸਾਂ ਮੀਡੀਆ ਲੇਡੀ ਹਾਂ ਔਰ ਐਂਕਰਿੰਗ ਔਰ ਪ੍ਰੈਜੈਂਟੇਸ਼ਨ ਵਗੈਰਾ ਕਰਦੀ ਰਹੀ ਹਾਂ ਸਬਜੈਕਟ ਅੰਗਰੇਜ਼ੀ ਰਿਹਾ ਸਾਰੀ ਜ਼ਿੰਦਗੀ ਅੰਗਰੇਜ਼ੀ ਦੀ ਜੈਕਟ ਪਾਈ ਫਾਦਰ ਫੌਤ ਹੋਏ ਤੇ ਫਿਰ ਖਿਆਲ ਆਇਆ ਕਿ ਇਹ ਜੈਕਟ ਤੇ ਆਪਣੀ ਨਹੀਂ ਹੈ ਆਪਣੀਆਂ ਜੜ੍ਹਾਂ ਨਾਲ ਜੁੜੀ ਪੰਜਾਬੀ ਵੱਲ ਆਈ ਔਰ ਬਸ ਹੁਣ ਫਿਰ ਉਹਨਾਂ ਵਿਛੋਣਾ ਪੰਜਾਬੀ ਹੈ ਪਿਛਲੇ 4-5 ਸਾਲ ਤੋਂ ਵਾਲਦ ਸਾਹਿਬ ਦੀ ਲੈਗੇਸੀ ਵੀ ਲੈ ਕੇ ਚੱਲ ਰਹੀ ਹਾਂ ਉਹਨਾਂ ਦਾ ਮਿਸ਼ਨ ਜਿਹੜਾ ਉਹਨਾਂ ਨੇ 70s 'ਚ ਕੀਤਾ ਉਹਨੂੰ ਅੱਗੇ ਲੈ ਕੇ ਚੱਲ ਰਹੀ ਹੈ ਔਰ ਇੱਕ ਆਪਣਾ ਪਰਸਨਲ ਵੀ ਲਿਖਣ ਲਿਖਾਉਣ ਦਾ ਸ਼ੌਕ ਵੀ ਡਿਵੈਲਪ ਹੋ ਚੁੱਕਿਆ ਔਰ ਪੰਜਾਬੀ ਨੂੰ ਇੱਕ ਪੰਜਾਬਣ ਦੇ ਤੌਰ ਤੇ ਬਹੁਤ ਮਾਣ ਦਾ ਵੈ ਆਪਣਾ ਇੱਕ ਚੈਨਲ ਵੀ ਯੂਟਿਊਬ ਤੇ ਚਲਾ ਰਹੀ ਹਾਂ ਗਿਮੀ ਟੀਵੀ ਯੂਕੇ ਦੇ ਨਾਂ ਤੇ ਉਹਦੇ ਵਿੱਚ ਵੀ ਮੋਸਟਲੀ ਉਰਦੂ ਵੀ ਹੈ ਥੋੜਾ ਬਹੁਤ ਲੇਕਿਨ ਇਹ ਕਿ ਉਹ ਸਟਾਰਟ ਮੈਂ ਉਰਦੂ ਤੋਂ ਕੀਤਾ ਸੀ ਬਟ ਹੁਣ ਮੈਂ ਉਹ ਪੰਜਾਬੀ ਦਾ ਸਿਲਸਿਲਾ ਜ਼ਿਆਦਾ ਮੇਰਾ ਡੋਮੀਨੇਟ ਕਰਦਾ ਔਰ ਬਸ ਪੜ੍ਹਨ ਦਾ ਬਹੁਤ ਸ਼ੌਕ ਹੈ ਗੁਰਮੁਖੀ ਡਾਕਟਰ ਮਨਜ਼ੂਰ ਨਾਲ ਇੱਕ ਬਹੁਤ ਪਿਆਰ ਅਕੀਦਤ ਔਰ ਇੱਕ ਓਨਰ ਕਿ ਬਈ ਉਹਨਾਂ ਕੋਲੋਂ ਇਹ ਜਿਹੜੀ ਮਲਹੋਰ ਯੂਨੀਵਰਸਿਟੀ ਫਸਟ ਆਨਲਾਈਨ ਪੰਜਾਬੀ ਯੂਨੀਵਰਸਿਟੀ ਹੈ ਅਸੀਂ ਜ਼ਿੰਦਗੀ ਚ ਕਹਿਣ ਜੋਗੇ ਹੋਵਾਂਗੇ ਕਿ ਅਸੀਂ ਇਸ ਯੂਨੀਵਰਸਿਟੀ ਦੇ ਪਹਿਲੇ ਸਟੂਡੈਂਟਸ ਹਾਂ ਦੈਟਸ ਇਟ ਹੈਪੀ ਟੂ ਸੀ ਯੂ ਆਲ ਇਨਸ਼ਾਅੱਲਾ ਸਾਡਾ ਇਹ ਜਰਨੀ ਵੀ ਬਹੁਤ ਅੱਛਾ ਰਹੇਗਾ ਜੀ ਅਲੀ ਜ਼ਫਰ ਜੀ ਜੀ ਸਰ ਨਾਮ ਮੇਰਾ ਅਲੀ ਜ਼ਫਰ ਹੈ ਤੇ ਮੈਂ ਆਪਣੀ ਬੈਚਲਰਸ ਡਿਗਰੀ ਕੰਪਲੀਟ ਕੀਤੀ ਹੈ ਇਕਨੋਮਿਕਸ ਵਿੱਚ ਲਮਸ ਤੋਂ ਤੇ ਹੁਣ ਮੈਂ ਕਰ ਰਿਹਾ ਆਪਣੀ ਲਾਅ ਦੀ ਡਿਗਰੀ ਉਹ ਮੈਂ ਕਰ ਰਿਹਾ ਯੂਨੀਵਰਸਿਟੀ ਆਫ ਲੰਡਨ ਦੇ ਇੰਟਰਨੈਸ਼ਨਲ ਪ੍ਰੋਗਰਾਮ ਤੋਂ ਤੇ ਇਹ ਜੀ ਮੇਰਾ ਤਾਰਫ ਹੈ ਤੇ ਤੁਸੀਂ ਲਾਹੌਰ ਹੁੰਦੇ ਹੋ ਤੁਸੀਂ ਕਿਸ ਜਗ੍ਹਾ ਹੁੰਦੇ ਹੋ ਜੀ ਬਿਲਕੁਲ ਸਰ ਮੈਂ ਲਾਹੌਰ ਹੁੰਦਾ ਤੇ ਵੈਸੇ ਪੰਜਾਬੀ ਪੜ੍ਹਨ ਨਾਲ ਹੈ ਤੁਹਾਡਾ ਸਰ ਪੜ੍ਹਨ ਨਾਲ ਥੋੜਾ ਬਹੁਤਾ ਕਹਿ ਸਕਦੇ ਹੋ ਕਿ ਥੋੜਾ ਬਹੁਤਾ ਕਹਿ ਲਓ ਤੁਸੀਂ ਅਕਵੈਂਟੈਂਸ ਹੈਗੀ ਹੈ ਮਤਲਬ ਕਿ ਥੋੜੀ ਸ਼ਾਇਰੀ ਨਾਲ ਥੋੜਾ ਬਹੁਤਾ ਲਗਾਓ ਤੇ ਘਰ ਤੇ ਵੀ ਬੋਲੀ ਜਾਂਦੀ ਹੈ ਤੇ ਵਾਲਦੈਨ ਨੂੰ ਵੀ ਬੜਾ ਸ਼ੌਕ ਹੈ ਇਸ ਦਾ ਤੇ ਉਸ ਤੋਂ ਥੋੜਾ ਬਹੁਤ ਮੇਰੀ ਅਕਵੈਂਟੈਂਸ ਬਣ ਗਈ ਹੈ ਇਹਦੇ ਨਾਲ ਠੀਕ ਬਹੁਤ ਅੱਛੇ ਜੀ ਮਰੀਮ ਮੈਂ ਮਾਇਸਾ ਸ਼ਿਰਾਜ਼ੀ ਹੈ ਮੈਂ ਬੁਨਿਆਦੀ ਤੌਰ ਤੇ ਬਿਣੀ ਮੰਡੀਆ ਦੇ ਹਾਫਜ਼ਾਬਾਦ ਦੇ ਏਰੀਏ ਤੋਂ ਤਲਕ ਹੈ ਮੇਰਾ ਅਤੇ ਮੈਂ ਇੰਗਲਿਸ਼ ਲਿਟਰੇਚਰ ਪੜ੍ਹਿਆ
ਐਮਫਿਲ ਕੀਤਾ ਲੇਕਿਨ ਉਸ ਤੋਂ ਬਾਅਦ ਫਿਰ ਮੈਂ ਪੰਜਾਬੀ ਵੱਲ ਆ ਗਈ ਹਾਂ ਹੁਣ ਪੰਜਾਬੀ ਹੀ ਪੜ੍ਹ ਰਹੀ ਹਾਂ ਠੀਕ ਬਹੁਤ ਅੱਛਾ ਆਵਾਜ਼ ਠੀਕ ਆ ਰਹੀ ਹੈ ਕਿ ਨਹੀਂ ਹਾਂ ਠੀਕ ਹੈ ਜੀ ਠੀਕ ਬਿਲਕੁਲ ਫਸਟ ਕਲਾਸ ਆ ਰਹੀ ਤੇ ਸਾਡਾ ਗੁਰਮੁਖੀ ਇਸ ਕਲਾਸ ਦੇ ਵਿੱਚ ਗੁਰਮੁਖੀ ਸਿੱਖਣ ਦਾ ਓਬਜੈਕਟਿਵ ਕੀ ਹੋਏਗਾ ਇੱਕ ਬੜਾ ਓਬਜੈਕਟਿਵ ਤੇ ਅਸੀਂ ਇਹ ਰੱਖੀਏ ਕਿ ਅਸੀਂ ਕਲਾਸ ਦੇ ਐਂਡ ਵਿੱਚ ਜਾਂ ਮੈਂ ਕਲਾਸ ਦੇ ਦੌਰਾਨ ਅਸੀਂ ਗੁਰਮੁਖੀ ਪੜ੍ਹਨਾ ਔਰ ਲਿਖਣਾ ਅਸੀਂ ਸਿੱਖ ਸਕੀਏ ਕਿਉਂਕਿ ਬੋਲੀ ਤਾਂ ਇਹੀ ਹੈ ਪੰਜਾਬੀ ਬੋਲੀ ਹੈ ਇਹ ਸਿਰਫ ਸਕ੍ਰਿਪਟ ਹੈ ਰਸਮ ਖਤ ਹੈ ਅਤੇ ਸਾਨੂੰ ਅਸੀਂ ਕੋਈ ਨਵੀਂ ਬੋਲੀ ਨਹੀਂ ਸਿੱਖਣ ਲੱਗੇ ਇਸ ਕਲਾਸ ਦੇ ਵਿੱਚ ਅਸੀਂ ਗੁਰਮੁਖੀ ਦੇ ਵਿੱਚ ਲਿਖੀ ਹੋਈ ਜਿਹੜੀ ਸਾਡੀ ਬੋਲੀ ਹੈ ਉਹਨੂੰ ਅਸੀਂ ਪੜ੍ਹ ਸਕੀਏ ਲਿਖ ਸਕੀਏ ਅਤੇ ਲਿਖਣ ਦਾ ਜਿੱਥੋਂ ਤੱਕ ਤਲਕ ਹੈ ਉਹ ਇਹ ਵੇ ਕਿ ਹੁਣ ਹੱਥ ਨਾਲ ਜਿਹੜਾ ਲਿਖਣਾ ਹੈ ਉਹ ਕਾਫੀ ਘੱਟ ਹੀ ਗਿਆ ਹੈ ਅਤੇ ਜਾਂ ਤਾਂ ਚੀਜ਼ਾਂ ਛਪੀਆਂ ਹੋਈਆਂ ਸਾਡੇ ਕੋਲ ਸਾਹਮਣੇ ਆਉਂਦੀਆਂ ਨੇ ਔਰ ਜਾਂ ਅਸੀਂ ਜਿਹੜਾ ਲਿਖਦੇ ਹਾਂ ਅਸੀਂ ਹੁਣ ਕੀਬੋਰਡ 'ਤੇ ਲਿਖਦੇ ਹਾਂ ਕੀਪੈਡਸ 'ਤੇ ਲਿਖਦੇ ਹਾਂ ਅਮੂਮਨ ਅਸੀਂ ਕੰਪਿਊਟਰਸ 'ਤੇ ਹੀ ਲਿਖਦੇ ਹਾਂ ਜਾਂ ਟੈਲੀਫੋਨ ਦੇ ਉੱਤੇ ਲਿਖਦੇ ਹਾਂ ਔਰ ਇਹ ਚੁੱਕਿ ਇਹ ਰਸਮ ਖਤ ਜਿਹੜਾ ਇਹ ਯੂਨੀਕੋਡ ਦੇ ਵਿੱਚ ਮੌਜੂਦ ਹੈ ਆਲਰੇਡੀ ਅਤੇ ਬਹੁਤ ਆਸਾਨੀ ਦੇ ਨਾਲ ਇਹ ਮਿਲ ਵੀ ਜਾਂਦਾ ਹੈ ਅਵੇਲੇਬਲ ਵੀ ਹੈ ਔਰ ਇਹਨੂੰ ਅਸੀਂ ਆਪਣੀਆਂ ਡਿਵਾਈਸਿਸ ਦੇ ਵਿੱਚ ਡਾਊਨਲੋਡ ਵੀ ਕਰ ਸਕਦੇ ਹਾਂ ਰੱਖ ਸਕਦੇ ਹਾਂ ਔਰ ਇਹਦੇ ਨਾਲ ਅਸੀਂ ਲਿਖ ਵੀ ਸਕਦੇ ਹਾਂ ਟਾਈਪ ਕਰ ਸਕਦੇ ਹਾਂ ਕੀਸ ਨੂੰ ਦੇਖ ਕੇ ਪਹਿਚਾਣ ਕੇ ਅਤੇ ਇਹ ਇੱਕ ਮਤਲਬ ਇੱਕ ਇੱਕ ਸਹੂਲਤ ਹੈ ਸਾਡੇ ਕੋਲ ਲਿਖਣ ਦੀ ਅਤੇ ਬਾਕੀ ਸਵਾਲ ਹੈ ਕਿ ਕਿਆ ਹੱਥ ਨਾਲ ਅਸੀਂ ਲਿਖ ਸਕਦੇ ਹਾਂ ਕਿ ਨਹੀਂ ਉਹਦੀ ਵੀ ਅਸੀਂ ਕਰ ਸਕਦੇ ਹਾਂ ਔਰ ਇੱਕ ਜਿਹੜੀ ਅੱਛੀ ਚੀਜ਼ ਹੈ ਉਹ ਹੈ ਵੇ ਕਿ ਗੁਰਮੁਖੀ ਸਿੱਖਣ ਦੇ ਬਾਰੇ ਇੰਟਰਨੈਟ 'ਤੇ ਬਹੁਤ ਮਟੀਰੀਅਲ ਹੈ ਬਹੁਤ ਰਿਸੋਰਸਿਸ ਮੌਜੂਦ ਨੇ ਔਰ ਬਹੁਤ ਅੱਛੇ ਅੱਛੇ ਨੇ ਉੱਥੇ ਸਾਨੂੰ ਅਸੀਂ ਉਹਦੇ ਤੋਂ ਵੀ ਹੈਲਪ ਲੈ ਸਕਦੇ ਹਾਂ ਅਸੀਂ ਲਿੰਕਸ ਵੀ ਸ਼ੇਅਰ ਇੱਕ ਦੂਸਰੇ ਨਾਲ ਕਰ ਸਕਦੇ ਹਾਂ ਇਸ ਗਰੁੱਪ ਵਿੱਚ ਕਰ ਸਕਦੇ ਹਾਂ ਤਾਂ ਕਿ ਜਿਸ ਤਰ੍ਹਾਂ ਸਾਨੂੰ ਟਾਈਮ ਮਿਲੇ ਅਸੀਂ ਉਹਨਾਂ ਰਿਸੋਰਸਿਸ ਤੋਂ ਵੀ ਫਾਇਦਾ ਉਠਾ ਸਕਦੇ ਹਾਂ ਔਰ ਉਹ ਮਤਲਬ ਵੀਡੀਓ ਐਸੇ ਰਿਸੋਰਸਿਸ ਵੀ ਮੌਜੂਦ ਨੇ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਇਹ ਅੱਖਰ ਜਿਹੜਾ ਹੈ ਇਹ ਪਾਵਣ ਦਾ ਕੀ ਤਰੀਕਾ ਲਿਖਣ ਦਾ ਕੀ ਤਰੀਕਾ ਅਤੇ ਅਸੀਂ ਜਦੋਂ ਲਿਖਣੇ ਸਾਂ ਮਤਲਬ ਉਰਦੂ ਜਾਂ ਉਦੋਂ ਤਾਂ ਤਖਤੀਆਂ ਔਰ ਬਾਅਦ 'ਚ ਫਿਰ ਉਹ ਐਸੇ ਕਹਿਦੇ ਆਏ ਕਿ ਜਿਹਦੇ ਵਿੱਚ ਪੂਰਨੇ ਪਾ ਕੇ ਦਿੰਦੇ ਸਨ ਅਤੇ ਉਹ ਨੂੰ ਮਿਲਾ ਮਿਲਾ ਕੇ ਵੇਖ ਵੇਖ ਕੇ ਲਿਖਣਾ ਪੈਂਦਾ ਸੀ ਜਾਂ ਉਹ ਕਿਤਾਬਾਂ ਨਵੀਆਂ ਨੋਟਬੁੱਕਸ ਆ ਗਈਆਂ ਜਿਹਦੇ 'ਚ ਡੋਟਸ ਲਾਏ ਹੁੰਦੇ ਨੇ ਅਤੇ ਤੁਸੀਂ ਤਾਂ ਲਾਈਨ ਲਾਉਣੀ ਹੁੰਦੀ ਹੈ ਹੁਣ ਇਸ ਤਰ੍ਹਾਂ ਦਾ ਮਟੀਰੀਅਲ ਜਿਹੜਾ ਹੈ ਉਹ ਸਾਡੇ ਇਸ ਪਾਸੇ ਨਹੀਂ ਹੈ ਕਿ ਅਸੀਂ ਛੱਪਿਆ ਹੋਇਆ ਕੋਈ ਮਟੀਰੀਅਲ ਸਾਡੇ ਕੋਲ ਆਵੇ ਜਿਹਦੇ 'ਤੇ ਅਸੀਂ ਪ੍ਰੈਕਟਿਸ ਕਰੀਏ ਸਾਨੂੰ ਪ੍ਰੈਕਟਿਸ ਵੀ ਸ਼ਾਇਦ ਲਿਖਣ ਦੀ ਜਿਹੜੀ ਹੈ ਉਹ ਜਾਂ ਤਾਂ ਆਪਣੀਆਂ ਨੋਟਸ ਪੁਸਤਕ ਕਰਕੇ ਫਿਰ ਅਸੀਂ ਦਿਖਾਈਏ ਇਸ ਗਰੁੱਪ ਵਿੱਚ ਇੱਕ ਦੂਸਰੇ ਨੂੰ ਜਾਂ ਕੋਈ ਸੋਫਟਵੇਅਰ ਐਸੇ ਹੋਣ ਜਿਹਦੇ 'ਤੇ ਅਸੀਂ ਲਿਖਣ ਦੀ ਕੋਸ਼ਿਸ਼ ਕਰੀਏ ਅਤੇ ਟਾਈਪ 'ਤੇ ਅਸੀਂ ਕਰ ਹੀ ਸਕਦੇ ਹਾਂ ਔਰ ਟਾਈਪ ਦੇ ਵਿੱਚ ਜਿਹੜਾ ਹੈ ਉਹ ਮੇਰਾ ਮਸ਼ਵਰਾ ਹੋਏਗਾ ਕਿ ਅਸੀਂ ਆਪਣੀਆਂ ਡਿਵਾਈਸਿਸ ਕੰਪਿਊਟਰਸ ਦੇ ਵਿੱਚ ਖਾਸ ਤੌਰ 'ਤੇ ਲੈਪਟੋਪਸ ਦੇ ਵਿੱਚ ਜਿਹੜੀ ਹੈ ਨਾ ਜੀ ਆਫਿਸ MS ਆਫਿਸ ਇਹਦੇ ਵਿੱਚ ਅਸੀਂ ਗੁਰਮੁਖੀ ਲੈ ਲਈਏ ਉਹਦਾ ਤਰੀਕਾ ਹੈ ਵੀ ਕਿ ਇਹਦੀਆਂ ਅਗਰ ਅਸੀਂ ਸੈਟਿੰਗਸ ਜਾਈਏ ਅਤੇ ਲੈਂਗੁਏਜ ਸੈਂਟਰ ਇਹਦਾ ਹੋਏਗਾ ਲੈਂਗੁਏਜ ਦੇ ਜਿੱਥੇ ਸੈਟਿੰਗਸ ਦੇ ਵਿੱਚ ਉੱਥੇ ਐਡ ਲੈਂਗੁਏਜ ਹੋਏਗਾ ਅਤੇ ਐਡ ਲੈਂਗੁਏਜ ਕਰਕੇ ਅਸੀਂ ਉਹ ਪੁੱਛੇਗਾ ਪੰਜਾਬੀ ਪੰਜਾਬੀ ਦਾ ਪੁੱਛੇਗਾ ਕਿਹੜੀ ਪੰਜਾਬੀ ਇੰਡੀਅਨ ਪੰਜਾਬੀ ਇੰਡੀਅਨ ਪੰਜਾਬੀ ਜਦੋਂ ਤੁਸੀਂ ਉਹ 'ਚ ਇੰਸਟਾਲ ਕਰੋਗੇ ਅਤੇ ਨਾਲ ਤੁਸੀਂ ਇਹ ਫੌਂਟਸ ਵੀ ਔਰ ਉਹ ਸਾਰਾ ਕੀਬੋਰਡ ਵੀ ਨਾਲ ਇੰਸਟਾਲ ਕਰ ਦੇਗਾ ਅਤੇ ਉਹ ਬਹੁਤ ਅੱਛਾ ਹੈ ਤੁਸੀਂ ਉਹਦੀ PDF ਵੀ ਬਣਾ ਸਕਦੇ ਹੋ ਤੁਸੀਂ ਉਹਨੂੰ ਕਿਤੇ ਵੀ ਯੂਜ ਕਰ ਸਕਦੇ ਹੋ ਜਿਸ ਤਰ੍ਹਾਂ ਕਿ ਤੁਸੀਂ ਆਫਿਸ ਦੀਆਂ ਬਾਕੀ ਚੀਜ਼ਾਂ ਮਤਲਬ ਕਿ ਵਰਡ ਦੇ ਵਿੱਚ ਲਿਖਿਆ ਹੋਇਆ ਜਿਸ ਤਰ੍ਹਾਂ ਵੀ ਤੁਸੀਂ ਅੱਗੇ ਯੂਜ ਕਰ ਸਕਦੇ ਹੋ ਇਸ ਤਰ੍ਹਾਂ ਤੁਸੀਂ ਗੁਰਮੁਖੀ ਯੂਜ ਕਰ ਸਕਦੇ ਹੋ ਅਤੇ ਇੱਕ ਹੋਰ ਸੋਫਟ ਜੀ ਕੋਈ ਗੱਲ ਕਰਨ ਲੱਗੇ ਦੋਸਤ ਅੱਛਾ ਇੱਕ ਹੋਰ ਸੋਫਟਵੇਅਰ ਹੈ ਜੀ ਉਹ ਡਿਵੈਲਪ ਕੀਤਾ ਹੈ ਪਟਿਆਲਾ ਯੂਨੀਵਰਸਿਟੀ ਇੰਡੀਆ ਦੇ ਔਰ ਉਹ ਇੰਡਿਕ ਵਰਡ ਪ੍ਰੋਸੈਸਰ ਹੈ ਉਹਦੇ ਵਿੱਚ ਕਾਫੀ ਸਾਰੀਆਂ ਜ਼ਬਾਨਾਂ ਨੇ ਲੇਕਿਨ ਬੁਨਿਆਦੀ ਤੌਰ 'ਤੇ ਉਹ ਪੰਜਾਬੀ ਦਾ ਹੈ
ਤੇ ਪੰਜਾਬੀ ਦਾ ਕਾਫੀ ਸਾਰਾ ਉਹ ਰਿਸੋਰਸ ਹੈ ਉਹ ਇੱਕ ਤੁਸੀਂ ਡਾਊਨਲੋਡ ਕਰ ਸਕਦੇ ਹੋ ਮੈਂ ਉਹ ਲਿੰਕ ਸ਼ੇਅਰ ਕਰ ਦਾਂਗਾ ਅੱਖਰ IWP ਇਹ ਹੈ ਉਹਦਾ ਐਡਰੈਸ ਅੱਖਰ IWP.com ਤੇ ਇਹਦੇ ਵਿੱਚ ਤੁਸੀਂ ਟਾਈਪ ਵੀ ਕਰ ਸਕਦੇ ਹੋ ਗੁਰਮੁਖੀ ਟਾਈਪ ਵੀ ਹੈ ਔਰ ਫੋਨੈਟਿਕ ਕੀਬੋਰਡ ਹੈ ਇਹਦਾ ਜਿਹੜੀ ਜਿਹੜੀ ਸਹੂਲਤ ਹੈ ਵਰਲਡ ਵਿੱਚ ਮੈਨੂੰ ਹਾਲੇ ਤੱਕ ਗੁਰਮੁਖੀ ਦਾ ਫੋਨੈਟਿਕ ਕੀਬੋਰਡ ਨਹੀਂ ਮਿਲਿਆ ਅਗਰ ਕਿਸੇ ਦੋਸਤ ਨੂੰ ਮਿਲੇ ਔਰ ਉਹ ਜਾਣਦੇ ਹੋਣ ਕਿ ਅੱਛਾ ਕਿਸ ਤਰ੍ਹਾਂ ਹੈ ਤੇ ਉਹ ਸ਼ੇਅਰ ਕਰਨ ਤੇ ਉਹ ਬਹੁਤ ਅੱਛਾ ਹੋਏਗਾ ਲੇਕਿਨ ਇਹ ਜਿਹੜਾ ਪਟਿਆਲਾ ਯੂਨੀਵਰਸਿਟੀ ਦਾ ਸੋਫਟਵੇਅਰ ਹੈ ਇਹਦੇ ਵਿੱਚ ਤੁਸੀਂ ਫੋਨੈਟਿਕ ਕੀਬੋਰਡ ਆਲਰੇਡੀ ਮੌਜੂਦ ਹੈ ਔਰ ਇਹਦੇ ਵਿੱਚ ਹੋਰ ਬੜੀਆਂ ਸਹੂਲਤਾਂ ਨੇ ਜਿਵੇਂ ਕਿ ਤੁਸੀਂ ਇਸ ਡਿਕਸ਼ਨਰੀ ਵੀ ਮੌਜੂਦ ਹੈ ਔਰ ਇਹ ਵੀ ਹੈ ਕਿ ਕਿਸੇ ਲਫਜ਼ ਦੇ ਉੱਤੇ ਗੁਰਮੁਖ ਲਿਖਿਆ ਤੁਸੀਂ ਡਬਲ ਕਲਿੱਕ ਕਰੋ ਤੇ ਉਹਦੇ ਮੀਨਿੰਗਸ ਉਹ ਦੇ ਦਿੰਦਾ ਉੱਥੇ ਹੀ ਤੁਹਾਡੇ ਸਾਹਮਣੇ ਆ ਜਾਂਦੇ ਨੇ ਔਰ ਫਿਰ ਇਹ ਕਿ ਤੁਸੀਂ ਅਸੀਂ ਉਹਨੂੰ ਉਲੱਥਾ ਵੀ ਕਰ ਸਕਦੇ ਹਾਂ ਗੁਰਮੁਖੀ ਤੋਂ ਸ਼ਾਹਮੁਖੀ ਔਰ ਸ਼ਾਹਮੁਖੀ ਤੋਂ ਗੁਰਮੁਖੀ ਟ੍ਰਾਂਸਲਿਟਰੇਟ ਵੀ ਕਰ ਸਕਦੇ ਹਾਂ ਹੋਰ ਕਾਫੀ ਸਹੂਲਤ IWP ਅੱਖਰ IWP ਤੇ ਇਸ ਦੇਖੀ ਸਭ ਤੁਸੀਂ ਇਹ ਲਿੰਕ ਸ਼ੇਅਰ ਕਰੋਗੇ ਨਾ ਮੈਂ ਡੈਫੀਨੇਟਲੀ ਮੈਂ ਬਿਲਕੁਲ ਬਿਲਕੁਲ ਡੈਫੀਨੇਟਲੀ ਸ਼ੇਅਰ ਕਰਾਂਗਾ ਗਰੁੱਪ ਵਿੱਚ ਕਰ ਦਿਆਂਗਾ ਕਿਉਂਕਿ ਇੱਥੇ ਚੈਟ ਵਿੱਚ ਕਰਨ ਲੱਗੇ ਬਾਕੀ ਦੋਸਤ ਨਹੀਂ ਫਿਰ ਦੇਖ ਸਕਣਗੇ ਜਿਹੜੇ ਨਹੀਂ ਆਏ ਇੱਕ ਦੋਸਤ ਆਏ ਨੇ ਮੁਹੰਮਦ ਸ਼ੌਕਤ ਮੈਂ ਉਹਨਾਂ ਨੂੰ ਐਡਮਿਟ ਕਰ ਲਵਾਂ ਉਹਨਾਂ ਨੂੰ ਜ਼ਰਾ ਆ ਲੈਣ ਜੀ ਠੀਕ ਠੀਕ ਹੈ ਜਾਣਕਾਰ ਖੈਰ ਅਸੀਂ ਗੱਲਬਾਤ ਆਪਣੀ ਅੱਗੇ ਚਲਾਉਂਦੇ ਹਾਂ ਗੁਰਮੁਖੀ ਸਕ੍ਰਿਪਟ ਦੇ ਬਾਰੇ ਚੰਦ ਇੱਕ ਚੀਜ਼ਾਂ ਗੱਲਾਂ ਅਸੀਂ ਵੈਸੇ ਇਹ ਚੀਜ਼ਾਂ ਜਾਣਦੇ ਹੀ ਹੋਵਾਂਗੇ ਪਤਾ ਹੋਏਗਾ ਕਿ ਇੱਕ ਤਾਂ ਇਹ ਵੇ ਕਿ ਅਸੀਂ ਚੂੰਕਿ ਉਰਦੂ ਔਰ ਸ਼ਾਹਮੁਖੀ ਦੀ ਜ਼ਿਆਦਾ ਸਾਨੂੰ ਆਦਤ ਹੈ ਜਿਹੜੇ ਅਸੀਂ ਵੈਸਟ ਪੰਜਾਬ ਦੇ ਤੋਂ ਮੁਤਲਕਾ ਦੋਸਤਾਂ ਅਤੇ ਉਹਦੇ ਅਸੀਂ ਕੰਪੈਰੀਜ਼ਨ ਦੇ ਵਿੱਚ ਅਗਰ ਦੱਸੀਏ ਸ਼ੌਕਸ ਮੁਹੰਮਦ ਸ਼ੌਕਸ ਸਾਹਿਬ ਸਲਾਮ ਅਲੈਕੁਮ ਤੁਸੀਂ ਅਨਮਿਊਟ ਕਰ ਲਵੋ ਜੀ ਅਨਮਿਊਟ ਕਰੋ ਮੁਹੰਮਦ ਸ਼ੌਕਤ ਸਾਹਿਬ ਕੋਈ ਇਸ਼ੂ ਲੱਗਦਾ ਹੈ ਸ਼ਾਇਦ ਇੰਟਰਨੈਟ ਦਾ ਹਾਂ ਇੰਟਰਨੈਟ ਦੀ ਪ੍ਰੋਬਲਮ ਹੈ ਠੀਕ ਹੈ ਸਾਡੀ ਆਵਾਜ਼ ਅਗਰ ਮੇਰਾ ਖਿਆਲ ਹੈ ਕਿ ਆ ਰਹੀ ਹੈ ਚਲੋ ਇੱਕ ਪਾਸੀ ਤੇ ਕਮਿਊਨੀਕੇਸ਼ਨ ਹੋ ਪਾ ਰਹੀ ਹੈ ਜਦੋਂ ਠੀਕ ਹੋ ਗਿਆ ਤਾਂ ਫਿਰ ਤੁਸੀਂ ਦੱਸਣਾ ਆਪਣੇ ਬਾਰੇ ਵੀ ਔਰ ਕੈਮਰਾ ਵੀ ਅਜੇ ਔਨ ਹੋ ਜਾਵੇ ਤੁਹਾਡਾ ਅਸੀਂ ਤੁਹਾਨੂੰ ਤੱਕ ਵੀ ਸਕੀਏ ਗੁਰਮੁਖੀ ਰਾਏ ਬੇ ਕਿ ਜੀ ਸਾਇੰਟਿਫਿਕ ਦਾ ਲਫਜ਼ ਇੱਕ ਯੂਜ਼ ਹੁੰਦਾ ਹੈ ਕਿ ਇਹ ਕਾਫੀ ਸਾਇੰਟਿਫਿਕ ਹੈ ਉਰਦੂ ਸਕ੍ਰਿਪਟ ਜਾਂ ਸ਼ਾਹਮੁਖੀ ਸਕ੍ਰਿਪਟ ਦੇ ਮੁਕਾਬਲੇ ਦੇ ਵਿੱਚ ਤੇ ਸੌਖੀ ਵੀ ਹੈ ਆਸਾਨ ਵੀ ਹੈ ਉਹ ਇਸ ਤਰ੍ਹਾਂ ਕਿ ਇਹਦੀ ਜਿਹੜੀ ਬੁਨਿਆਦ ਹੈ ਉਹ ਹੈ ਕਿ ਜਿਵੇਂ ਅਸੀਂ ਬੋਲਨੇ ਆ ਉਸ ਤਰ੍ਹਾਂ ਲਿਖਿਆ ਜਾਵੇ ਜੋ ਸਾਡੀ ਆਵਾਜ਼ਾਂ ਨੇ ਜੋ ਅਸੀਂ ਸਾਊਂਡ ਕੱਢਨੇ ਆ ਲਫਜ਼ਾਂ ਦੀਏ ਉਹਦੇ ਮੁਤਾਬਕ ਲਿਖਿਆ ਜਾਏ ਕਿਉਂਕਿ ਬਾਕੀ ਬਾਜ਼ ਔਕਾਤ ਸਕ੍ਰਿਪਟ ਜਿਹੜੇ ਨੇ ਜ਼ੁਬਾਨਾਂ ਜਿਹੜੀਆਂ ਨੇ ਉਹਨਾਂ 'ਚ ਇਹ ਹੁੰਦਾ ਹੈ ਕਿ ਲਿਖੇ ਔਰ ਬੋਲੇ ਦੇ ਵਿੱਚ ਫਰਕ ਹੁੰਦਾ ਹੈ ਔਰ ਇਹ ਬਹੁਤ ਵੱਡੀਆਂ ਮਾਡਰਨ ਜਿਹੜੀਆਂ ਜ਼ੁਬਾਨਾਂ ਨੇ ਇਹ ਉਹਨਾਂ 'ਚ ਵੀ ਇਸ਼ੂ ਹੈ ਮਸਲਨ ਕਿ ਅੰਗਰੇਜ਼ੀ 'ਚ ਵੀ ਇਸ਼ੂ ਹੈ ਕਿ ਅੰਗਰੇਜ਼ੀ ਦਾ ਇੱਕ ਦੇ ਬਹੁਤ ਕਾਮਨ ਸਾਊਂਡਸ ਨੇ ਮਸਲਨ ਦ ਦਾਲ ਦ ਦ ਦੀ ਸਾਊਂਡ ਹੈ ਇੰਗਲਿਸ਼ ਦੇ ਵਿੱਚ ਉਹਦਾ ਐਲਫਾਬੈਟਿਕ ਕੋਈ ਨਹੀਂ ਉਹ ਮਿਲਾ ਕੇ ਕਰਦੇ ਫਿਰ ਇਸ ਤਰ੍ਹਾਂ ਚ ਦੀ ਸਾਊਂਡ ਹੈ ਇੰਗਲਿਸ਼ ਦੇ ਵਿੱਚ ਐਲਫਾਬੈਟ ਕੋਈ ਨਹੀਂ ਇਸ ਤਰ੍ਹਾਂ ਸ਼ੀਨ ਦੀ ਸ਼ ਦੀ ਸਾਊਂਡ ਹੈ
ਉਹਦਾ ਵੀ ਅਲਫਾਬੈਟ ਕੋਈ ਨਹੀਂ, ਉਹ ਕਦੀ ਐਸ ਐਚ ਮਿਲਾਣਗੇ, ਕਦੀ ਟੀ ਆਈ ਓ ਕਰਕੇ ਮਸ਼ੀਨ ਛ ਦੀ ਆਵਾਜ਼ ਕੱਢਦੇ ਨੇ, ਤੇ ਇਸ ਤਰ੍ਹਾਂ ਬਾਕੀ ਜ਼ਬਾਨਾਂ ਦੇ ਨਾਲ ਵੀ ਹੈ। ਲੇਕਿਨ ਗੁਰਮੁਖੀ ਦੇ ਵਿੱਚ ਹੈ ਕਿ ਜੋ ਅਸੀਂ ਬੋਲਦੇ ਹਾਂ ਉਹ ਹੀ ਲਿਖਦੇ ਹਾਂ, ਜੋ ਲਿਖਿਆ ਹੋਏਗਾ ਉਹਨੂੰ ਉਸ ਤਰ੍ਹਾਂ ਹੀ ਬੋਲਿਆ ਜਾਏਗਾ, ਇਸ ਤਰ੍ਹਾਂ ਦਾ ਰੌਲਾ ਕੋਈ ਨਹੀਂ। ਔਰ ਇਹ ਸਕ੍ਰਿਪਟ ਜਿਹੜਾ ਹੈ ਪੁਰਾਣਾ ਹੈ ਪੰਜਾਬੀ, ਵੈਸੇ ਕਾਫੀ ਸਾਰੇ ਸਕ੍ਰਿਪਟ ਦੇ ਵਿੱਚ ਲਿਖੀ ਜਾਂਦੀ ਰਹੀ ਹੈ ਹੁਣ ਤੱਕ, ਜਿਹਦੇ ਵਿੱਚ ਗੁਰਮੁਖੀ ਹੈ, ਦੇਵਨਾਗਰੀ ਹੈ, ਸਿੰਧੀ ਵੀ ਹੈ, ਰੋਮਨ ਵੀ ਹੈ, ਜਿਹਦੇ ਵਿੱਚ ਮਤਲਬ ਕਲੋਨੀਅਲ ਪੀਰੀਅਡ ਦੇ ਵਿੱਚ ਰਿਲੀਜੀਅਸ ਲਿਟਰੇਚਰ ਵੀ ਇਹ ਛਾਪਿਆ ਗਿਆ ਸੀ। ਔਰ ਇਹ ਕਹਿੰਦੇ ਨੇ ਕਿ ਇਸ ਸ਼ਕਲ ਦੇ ਵਿੱਚ ਜਿਹੜੀ ਇਹਦੀ ਪੱਟੀ ਹੈ, ਮਤਲਬ ਐਲਫਾਬੈਟਸ ਨੇ, ਉਹ ਸ਼ਾਇਦ ਦੂਸਰੇ ਗੁਰੂ ਗੁਰੂ ਅੰਗਦ ਹੋਰਾਂ ਨੇ ਉਹਨੂੰ ਇਹ ਤਰਤੀਬ ਦੱਸਿਆ ਦਿੱਤਾ ਸੀ ਕਿਹਾ ਜਾਂਦਾ। ਤੇ ਦੂਸਰੀ ਚੀਜ਼ ਇਹ ਕਿ ਗੁਰਮੁਖੀ ਦੇ ਵਿੱਚ ਕੈਪੀਟਲ ਔਰ ਸਮਾਲ ਨਹੀਂ ਹੁੰਦੇ, ਜਿਸ ਤਰ੍ਹਾਂ ਅੰਗਰੇਜ਼ੀ ਦੇ ਵਿੱਚ ਅਸੀਂ ਲਿਖਦੇ ਹਾਂ ਕਿ ਲਫ਼ਜ਼ ਆਪਣੀ ਸ਼ਕਲ ਬਦਲਾ ਲੈਂਦੇ ਨੇ ਲਿਖਣ ਦੇ ਵਿੱਚ, ਕਿਸੇ ਤਰੀਕੇ ਨਾਲ ਜਦੋਂ ਜੁੜਦੇ ਨੇ ਤੇ ਸ਼ਕਲ ਬਦਲਾ ਲੈਂਦੇ ਨੇ, ਉਹ ਐਸਾ ਨਹੀਂ ਹੈ। ਇਹ ਉਹਦੀ ਸ਼ਕਲ ਇੱਕੋ ਹੀ ਹੈ, ਜਿੱਥੇ ਵੀ ਜਦੋਂ ਵੀ ਆਏਗਾ ਉਹ ਉਸੇ ਸ਼ਕਲ ਦੇ ਵਿੱਚ ਆਏਗਾ, ਇਹ ਸ਼ਕਲ ਨਹੀਂ ਬਦਲਾਏਗਾ। ਔਰ ਦੂਸਰੀ ਇੱਕ ਹੋਰ ਚੀਜ਼ ਹੈ ਕਿ ਇਹ ਗੁਰਮੁਖੀ ਦੇ ਵਿੱਚ ਜਿਹੜੇ ਅਲਫਾਬੈਟ ਨੇ, ਅਸੀਂ ਅੱਖਰ ਉਹਨਾਂ ਨੂੰ ਕਹਿ ਲਓ, ਹਰਫ ਉਹਨਾਂ ਨੂੰ ਕਹਿ ਲਓ, ਉਹ ਜੁੜਦੇ ਨਹੀਂ ਹੈ ਆਪਸ ਦੇ ਵਿੱਚ, ਉਹ ਅਲੱਹਦਾ ਅਲੱਹਦਾ ਆਪਣੀ ਅਸਲ ਸ਼ਕਲ ਦੇ ਵਿੱਚ ਰਹਿੰਦੇ ਨੇ, ਜਿਸ ਤਰ੍ਹਾਂ ਕਿ ਇੰਗਲਿਸ਼ ਦੇ ਹੁੰਦੇ ਨੇ, ਉਹ ਵੀ ਨਹੀਂ ਜੁੜਦੇ, ਦੂਸਰੇ ਨਾਲ ਕੁਨੈਕਟ ਨਹੀਂ ਹੁੰਦੇ, ਜਿਸ ਤਰ੍ਹਾਂ ਉਰਦੂ ਔਰ ਸ਼ਾਹਮੁਖੀ ਦੇ ਵਿੱਚ ਕੁਨੈਕਟ ਹੁੰਦੇ ਨੇ ਕਿ ਸ਼ਾਹਮੁਖੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਐਲਫਾਬੈਟ ਹੈ, ਉਹਦੀ ਲਫ਼ਜ਼ ਦੇ ਸ਼ੁਰੂ 'ਚ ਅਗਰ ਉਹ ਪਏਗਾ ਤਾਂ ਉਹਦੀ ਸ਼ਕਲ ਹੋਰ ਹੋਏਗੀ, ਲਫ਼ਜ਼ ਦੇ ਦਰਮਿਆਨ 'ਚ ਅਗਰ ਪਏਗਾ ਸੱਜੇ ਖੱਬੇ ਜੁੜ ਜਾਏਗਾ ਤਾਂ ਉਹਦੀ ਸ਼ਕਲ ਹੋਰ ਹੋ ਜਾਏਗੀ, ਔਰ ਆਖਰ 'ਤੇ ਅਗਰ ਪਏਗਾ ਤਾਂ ਉਹਦੀ ਸ਼ਕਲ ਹੋਰ ਹੋਏਗੀ। ਗੁਰਮੁਖੀ 'ਚ ਐਸਾ ਨਹੀਂ ਹੈ। ਦੂਸਰਾ ਮਾਮਲਾ ਹੈ ਸਾਊਂਡਸ ਦਾ, ਆਵਾਜ਼ਾਂ ਦਾ। ਪੰਜਾਬੀ ਦੇ ਵਿੱਚ ਬਹੁਤ ਸਾਰੇ ਲਫ਼ਜ਼ ਨੇ ਜਿਹੜੇ ਜਿਨ੍ਹਾਂ ਦੀ ਬੈਕਗਰਾਉਂਡ ਅਰਬੀ ਤੋਂ ਹੈ, ਫਾਰਸੀ ਤੋਂ ਹੈ, ਟਰਕੀ ਤੋਂ ਹੈ, ਅਸੀਂ ਉਹ ਲਫ਼ਜ਼ ਬਹੁਤ ਅਰਸੇ ਤੋਂ ਸਾਡੇ ਜ਼ੁਬਾਨ ਦੇ ਵਿੱਚ ਸ਼ਾਮਿਲ ਹੋ ਗਏ ਹੋਏ ਨੇ, ਉਰਦੂ 'ਚ ਵੀ ਹੈ ਨੇ, ਪੰਜਾਬੀ 'ਚ ਵੀ ਹੈ ਨੇ, ਅਤੇ ਉਹ ਲਫ਼ਜ਼ ਹੁਣ ਹਿੱਸਾ ਨੇ ਸਾਡੀ ਬੋਲੀ ਦਾ, ਔਰ ਉਹ ਲਫ਼ਜ਼ ਅਸੀਂ ਬੋਲਦੇ ਔਰ ਵਰਤਦੇ ਹਾਂ, ਅਤੇ ਲਿਖਣ ਦੇ ਵਿੱਚ ਉਹ ਵੀ ਆਉਂਦੇ ਨੇ। ਉਹ ਲਫ਼ਜ਼ ਜਿਹੜੇ ਨੇ ਉਸ ਤਰੀਕੇ ਨਾਲ ਹੀ ਪੈਂਦੇ ਨੇ, ਜਿਸ ਤਰ੍ਹਾਂ ਕਿ ਉਹ ਸਕ੍ਰਿਪਟ ਆਏ ਇੱਥੇ, ਜਿਹੜਾ ਅਸੀਂ ਸਕ੍ਰਿਪਟ ਯੂਜ ਕਰਨਾ ਸ਼ੁਰੂ ਕੀਤਾ ਸ਼ਾਹਮੁਖੀ 'ਚ ਜਿਹੜਾ ਅਸੀਂ ਕਰਦੇ ਹਾਂ, ਅਰਬੀ ਫਾਰਸੀ ਤੋਂ ਆਇਆ ਹੋਇਆ, ਅਤੇ ਉਹਦੀ ਆਪਣੀ ਲਿਮਿਟੇਸ਼ਨਸ ਵੀ ਨੇ, ਉਹਦੀ ਆਪਣੀ ਹਿਸਟਰੀ ਵੀ ਹੈ, ਲਿਮਿਟੇਸ਼ਨਸ ਹੈਗੀਆਂ ਨੇ ਉਹਦੇ ਮੁਤਾਬਕ ਕਿ ਇਹ ਸਾਡੇ ਰੀਜਨ ਦੇ ਸਕ੍ਰਿਪਟ ਨਹੀਂ ਸੀ। ਅਤੇ ਜਦੋਂ ਅਸੀਂ ਰੀਜਨ ਦੀ ਗੱਲ ਕਰਦੇ ਹਾਂ, ਉਦੋਂ ਮਾਮਲਾ ਇਹ ਵੇ ਕਿ ਕਿਆ ਕੋਈ ਸਕ੍ਰਿਪਟ ਜਿਹੜਾ ਹੈ ਉਹ ਕਿਹੜੀਆਂ ਆਵਾਜ਼ਾਂ, ਕਿਹੜੀ ਬੋਲੀ ਦੀਆਂ ਆਵਾਜ਼ਾਂ ਕਿਸ ਤਰ੍ਹਾਂ ਕੱਢਦਾ ਹੈ, ਉਹਨੂੰ ਰਿਪ੍ਰਜੈਂਟ ਕਰਦਾ ਹੈ। ਦੇਖੋ, ਅਰਬੀ ਔਰ ਫਾਰਸੀ ਦੀਆਂ ਕੁਛ ਆਵਾਜ਼ਾਂ ਨੇ, ਤੁਰਕੀ ਦੀਆਂ ਵੀ ਹੋਣਗੀਆਂ, ਅਰਬੀ ਫਾਰਸੀ ਦਾ ਤਾਂ ਖਾਸ ਤੌਰ 'ਤੇ, ਜਿਹੜੀਆਂ ਅਸੀਂ ਆਵਾਜ਼ਾਂ ਉਹ ਕੱਢ ਨਹੀਂ ਸਕਦੇ, ਅਤੇ ਲੇਕਿਨ ਉਹ ਆਵਾਜ਼ਾਂ ਔਰ ਉਹਨਾਂ ਦੇ ਜਿਹੜੇ ਐਲਫਾਬੈਟ ਨੇ ਉਹ ਐਲਫਾਬੈਟ ਤਾਂ ਮੌਜੂਦ ਨੇ, ਲੇਕਿਨ ਅਸੀਂ ਉਹ ਆਵਾਜ਼ਾਂ ਨਹੀਂ ਕੱਢਦੇ। ਮਸਲਨ ਸੀਨ ਦੀ ਮਿਸਾਲ ਅਗਰ ਲੈ ਲਓ, ਜਾਂ ਸੇ ਵੀ ਹੈ ਅਤੇ ਸੀਨ ਵੀ ਹੈ, ਸਵਾਦ ਵੀ ਹੈ, ਅਤੇ ਅਸੀਂ ਉਹ ਫਰਕ ਨਹੀਂ ਕਰ ਸਕਦੇ। ਇਸੇ ਤਰ੍ਹਾਂ ਐਨ ਹੈ ਜਾਂ ਜ਼ੇ ਹੈ, ਜ਼ੇ ਹੈ, ਸਾਡੀ ਜਿਹੜੀ ਸਾਊਂਡ ਹੈ ਇੱਕੋ ਹੀ ਹੈ ਜ਼ੇ ਦੀ, ਲੇਕਿਨ ਐਲਫਾਬੈਟ ਜਿਹੜੇ ਨੇ ਉਹ ਜ਼ਵਾਦ ਵੀ ਹੈ, ਜ਼ੇ ਵੀ ਹੈ, ਜ਼ੋਏ ਵੀ ਹੈ, ਔਰ ਇਸ ਤਰ੍ਹਾਂ ਕਾਫੀ ਨੇ, ਜ਼ੋਏ, ਜ਼ਵਾਦ, ਜ਼ੇ, ਜ਼ਾਲ, ਚਾਰ ਕਿਸਮ ਦੇ ਤਾਂ ਹੈ ਹੀ ਨੇ, ਅਤੇ ਅਸੀਂ ਉਹ ਫਰਕ ਨਹੀਂ ਕਰ ਸਕਦੇ, ਕਿਉਂਕਿ ਉਹ ਅਹਿਲੇ ਜ਼ਬਾਨ ਜਿਹੜੇ ਨੇ ਉਹ ਹੀ ਫਰਕ ਕਰ ਸਕਦੇ ਨੇ। ਲੇਕਿਨ ਅਸੀਂ ਉਹਨਾਂ ਐਲਫਾਬੈਟਸ ਨਾਲ ਲਿਖਦੇ ਹਾਂ ਸ਼ਾਹਮੁਖੀ ਦੇ ਵਿੱਚ, ਗੁਰਮੁਖੀ ਦੇ ਵਿੱਚ ਨਹੀਂ ਹੈ। ਗੁਰਮੁਖੀ ਦੇ ਵਿੱਚ ਜ਼ ਦੀ ਜਿਹੜੀ, ਜ਼ੇ ਦੀ ਜਿਹੜੀ ਸਾਊਂਡ ਹੈ ਉਹਦਾ ਇੱਕੋ ਹੀ ਐਲਫਾਬੈਟ ਹੈ। ਅਸੀਂ ਬਾਕੀ ਉਹ ਸਾਰੇ ਲਫ਼ਜ਼ ਜਿਹੜੇ ਨੇ ਅਰਬੀ ਫਾਰਸੀ ਤੋਂ ਆਏ ਹੋਏ, ਅਸੀਂ ਉਸੇ ਹੀ ਜ਼ੇ ਨਾਲ ਲਿਖਾਂਗੇ ਜਿਹੜੀ ਇੱਕੋ ਹੀ ਜ਼ੇ ਹੈ, ਜ਼ਾ, ਜ਼ੇ ਦੀ ਸਾਊਂਡ ਜਿਹੜੀ ਗੁਰਮੁਖੀ ਦੇ ਵਿੱਚ। ਅਤੇ ਇਸੇ ਤਰ੍ਹਾਂ ਅਲਿਫ
अ दी और एन दी जड़ा फर्क है वो भी गुरमुखी च नहीं है। ते दूसरा एक है जी के जदों ए शाहमुखी दे कंपैरिजन च सिर्फ मैं फिर फिलहाल दस रहा कि साउंड दी गुरमुखी दे विच की हालत है। इस वास्ते बैकग्राउंड जिहड़ी है थोड़ी जी इहदे ते गल कर रहे हैं कि जिस तरह अरबी दी अपनी साउंड्स ने हुण अरबी दे मिसाल है वे कि उहदे च पे दी साउंड नहीं है लेकिन जदों ये रसमुल खत ईरान च गया उत्थे पे दी साउंड है सी ते उन्होंने वक्खरा अल्फाबैट नहीं बनाया इहदे वास्ते उन्होंने बे दे थले नुक्ते होर पा के ते पे बना ली। इस तरह चे और शीन होर जड़े गाफ इस तरह ने शीन नहीं बल्कि गाफ ते ए एडिशन होई उस रसमुल खत दे विच ईरानिया ने कीती लेकिन जदों ये हिंदुस्तान च आया ते साडियां कुछ खास एडिशनल साउंड सन वाजा जिन्हां लई अखर ए स्क्रिप्ट नहीं सन मसलन भे थे ठे धे खे ढे इस तरह दियां ते उहदे लई कुछ नवें उर्दू दे विच जिहड़ा कि शाहमुखी ने ही ओह स्क्रिप्ट लिता उन्होंने नवे अखर नहीं बनाए भे खे घे लई धे धे उन्होंने की किया असी उर्दू दे विच के बे लै के उहदे नाल दो चश्मी हे मिला के भे बना लिया ते इहदे नाल दो चश्मी हे मिला के थे बना लिया ते नाल दो चश्मी हे मिला के ठे बना लिया इस तरह झे छे छे दे नाल दो चश्मी हे मिला के छे बना लिया और काफ दे नाल दो चश्मी हे मतलब छे बनाता इस तरह अल्फाबेट बनाए। अच्छा तुसीं देखो कि सिंधी दे विच वक्रे वक्रे अल्फाबेट ने इन्हां साउंड्स लई इन्हां आवाजां लई। अच्छा गुरमुखी च की होया असीं गल इहदे बैकग्राउंड दसण लई इह सी कि गुरमुखी दे विच इन्हां सारियां आवाजां लई वक्रे वक्रे अल्फाबेट्स ने ਇਹ ਨਹੀਂ ਕਿ ਇੱਕ ਲੈ ਕੇ ਉਹਨੂੰ ਉਹਦੇ ਨਾਲ ਕੁਛ ਹੋਰ ਲਾ ਕੇ ਅਡੀਸ਼ਨਲ ਕੋਈ ਕੁਨੈਕਟ ਕਰਕੇ ਅਤੇ ਨਵੀਂ ਨਹੀਂ ਇਹਨਾਂ ਸਾਰੀਆਂ ਆਵਾਜ਼ਾਂ ਲਈ ਇੰਡੀਪੈਂਡੈਂਟ ਆਵਾਜ਼ਾਂ ਨੇ ਔਰ ਇੰਡੀਪੈਂਡੈਂਟ ਵੱਖਰੇ ਵੱਖਰੇ ਐਲਫਾਬੈਟ ਨੇ ਔਰ ਉਹਨਾਂ ਦੀਆਂ ਸ਼ਕਲਾਂ ਵੀ ਆਪਸ ਦੇ ਵਿੱਚ ਨਹੀਂ ਮਿਲਦੀਆਂ ਇਹ ਅਸੀਂ ਦੇਖਾਂਗੇ ਬਾਜ਼ੂਕਾਤ ਅਕਸਰ ਬਿਲਕੁਲ ਉਹ ਹੋਰ ਸ਼ਕਲ ਹੈ ਬੇ ਦੀ ਔਰ ਭੇ ਦੀ ਔਰ ਕਾਫ ਦੀ ਹੋਰ ਸ਼ਕਲ ਹੈ ਔਰ ਖੇ ਦੀ ਹੋਰ ਸ਼ਕਲ ਹੈ ਅਤੇ ਇਹ ਵੀ ਅਸੀਂ ਦੇਖਾਂਗੇ ਅਤੇ ਇਹ ਅਸੀਂ ਸਾਰਾ ਥੋੜ੍ਹਾ ਜਿਹਾ एक मोटा मोटा जहा इस मोटी मोटिया चीजा सन और दूसरा है कि एक खब्बों सज्जे चलती है तो असीं जानने हां सर ते असी आगाज कित्थों करिए सब तो जिहड़ी मुढ़ली चीज है जिहड़ी असीं जानना चाहवांगे शुरू दे विच ओह ते हरफ ने अखर ने अल्फाबैट ने ते उन्हां दी ही असी पहचान मैक्सीमम करांगे उन्हां नाल ही शनासाई अपनी ज़्यादा तो ज़्यादा करनी है और वो जदों असी पहचान लईए उन्हां दी शनाख्त कर लईए पहचान करना शुरू कर दईए तो फिर असी देखांगे कि अच्छा वॉवल्स जड़े ने उन्हां दे इस्तेमाल दे नाल असी लफज किस तरह बनाने हैं असी छोटे छोटे लफज बनाने फिर शुरू करांगे ते लेकिन ज़्यादा असी जिन्ना हरफां दी पहचान करिए और उन्हां नूं याद रखने की कोशिश करिए ते उन्ना आसान होएगा ए स्क्रिप्ट सीखना ते ओ असी चलाने कोशिश करने हैं लेकिन नाल नाल जड़ा है वो है कि ये सारा प्रोसेस जड़ा असी इस क्लास चलावांगे उहदे बारे अपनी फीडबैक अपनी राय और कमेंट्स ये जरूर आने चाहिए ने कि अच्छा कित्थे सानूं किस तरह की कोई तब्दीली की जरूरत है और कितने सानू ज्यादा टाइम देने की जरूरत है हाली और कितने है वे के काम असं ठीक कर रहे हैं और किड़ा मजीद ठीक करने की जरूरत है ये नाल नाल जड़ा है असी इनू ये रखिए की ख्याल है दोस्तों हुन तक की गलबात बारे बिल्कुल ठीक है फर्स्ट क्लास और दूसरा है कि हर क्लास के बाद असी डीब्रीफिंग
पांच मिनट दी सत मिनट दी पांच मिनट दी असीं करांगे सारे दोस्त अपनी अपनी राय देन आखिर दे विच के अज असीं की कीता है कुछ कीता है कि नहीं कीता की घटा सी की वाधा सी ताकि उहदे मुताबिक फिर असीं अपनी क्लास प्लैन करन दे विच सानूं ज़्यादा आसानी होवे कि ज़्यादा असीं फायदामंद तरीके नाल अगे चल दिए ते उह असीं हर क्लास दे आखिर च वी करिया करांगे लेकिन नाल नाल वी असीं कर सकने ते असीं हुण चलीए जी मोहम्मद शोएब सन शोएब साहब कोई इंटरनेट तो अलग ठीक हुई है शकत जी शकत शोएब शकत शकत साहब हाँ जी ठीक है हाँ शकत साहब कोई हालात कुछ बेहतर हो रहे हैं जी इंटरनेट दे मोहम्मद शकत जी कैमरा ऑन कर सकते हो या माइक ऑन कर सकते हो अनम्यूट कर सकते हो माइक अस्सलाम वालेकुम सर जी जी अस्सलाम वालेकुम मैं माते जाना सर जी जो साडा पिंड है ना ओथे तकरीबन इंटरनेट दा ना थोड़ा जा मसला ही रहंदा है अच्छा अच्छा ते मरियम जेड़े ने ओ मरियम जेड़े ने ओ मेरे पुराने क्लास फेलो ने बड़ी खुशी हुई ना इस क्लास विच भी देख के बाकी जड़ा है वो मारा मोटा जड़ा है तारुफ करा देना वहां उस्मान मैं गुजरांवाला दे कोल गोंदलांवाला पिंड ओथों दी जड़ी है वो साडी ते पीपल रिहायश ते यूईटी लाहौर तो जड़ा है वो मैं पेट्रोलियम एच बीएससी कीती है ते मैं जॉब करना सा ते तकरीबन लॉकडाउन दी वजह तो जड़ा है ना वो होम जड़ा है रिमोट वर्क स्टार्ट हो गया घर तो ही काम स्टार्ट करी दा ते बस मैं क्या मौके तो फायदा चुकी जी बहुत अच्छा ते तुसी तुहाडा कैमरा नहीं ऑन हुंदा कोशिश करना मैं सर जी ठीक है होवे तो ठीक है ना होवे फिर भी ठीक है कोई मसला नहीं सिर्फ ऐसे कि एक दफा तो नोसी तक लिए जी जी इंटरनेट दा वैसे तो कंट्री वाइड इशू है चलता पिया अच्छा असि जी हुण असि अगे चलिए और असि जरा अल्फाबेट्स दे नाल मुलाकात करिए जी हां जी जी अच्छा ते मैं स्क्रीन शेयर करना स्क्रीन शेयर हो गई जी हो गई सर अच्छा जी इत्थे एक कोई बटन होंदा है जिथों असी कर सकने आ फुल पेज रीडिंग व्यू जी मेरे ख्याल शायद ही होएगा ते जी, जी गुरमुखी दी असी पट्टी देखने आ पट्टी ओ सारे हरूफे अबजद ने जिन असी पट्टी करने आ अखर ते अल्फे कलवो ते ए पहला जड़ा है पहली लाइन इसे देख पहली लाइन जी प्रवेश सर इन्हें उसी देखना खबे शुरू करिए ना जी खबे हूँ मेरा मैं नाल नाल अपने कर्सर तो थोड़ा जा नाल चलेगा हाँ ते ए है जी ए एक जड़ी तरतीब दिती गई है कि पहली लाइन है इस तरह आना है ए पुरानी है ते जड़ा सारा प्राइमर्स ने कहदे ने और लिटरेचर है सारा उहदे विच ए एंजी है और ए तय वे और असी उही ऑर्डर लिता है ए लिखण दा इहदे विच हरफां दे बारे तीन चीज़ां ने जिहड़ियां असी देखिए एक तो है वे कि उहनां दा नाम हरफ दा नाम की है
ਦੂਸਰਾ ਹੈ ਕਿ ਉਹ ਉਹਦੀ ਆਵਾਜ਼ ਕੀ ਹੈ, ਸਾਊਂਡ ਕੀ ਹੈ ਉਹਦੇ, ਉਹ ਕਿਸ ਸਾਊਂਡ ਨੂੰ ਰਿਪ੍ਰੈਜੈਂਟ ਕਰਦਾ। ਤੀਸਰਾ ਹੈ ਕਿ ਉਹਦੀ ਸ਼ਕਲ ਕੀ ਹੈ। ਇਹ ਤਿੰਨੋਂ ਚੀਜ਼ਾਂ ਅਸੀਂ ਦੇਖਦੇ ਜਾਂਦੇ ਹਾਂ। ਇਹ ਇਹ ਇਸ ਤਰ੍ਹਾਂ ਲਿਖਿਆ ਜਾਂਦਾ ਜੀ, ਔਰ ਇਹਨੂੰ ਊੜਾ ਕਿਹਾ ਜਾਂਦਾ, ਊੜਾ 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 ਊੜਾ। ਔਰ ਇਹਦੀ ਜਿਹੜੀ ਸਾਊਂਡ ਹੈ ਉਹ ਹੈ ਊ ਊ ਊ ਊੜਾ। ਅਸੀਂ ਕਿਸੇ ਕਲਾਸ ਦੇ ਵਿੱਚ ਅਸੀਂ ਵੀਡੀਓ ਵੀ ਦੇਖ ਲਾਂਗੇ, ਆਲਰੇਡੀ ਜਿਹੜੀਆਂ ਇੰਟਰਨੈਟ 'ਤੇ ਮੌਜੂਦ ਨੇ, ਕਿ ਇਹਨਾਂ ਨੂੰ ਉਹ ਲਿਖਦੇ ਕਿਸ ਤਰ੍ਹਾਂ ਨੇ, ਕਿੱਥੋਂ ਸ਼ੁਰੂ ਹੋ ਕੇ ਔਰ ਕਿਸ ਤਰ੍ਹਾਂ ਜਾਂਦਾ। ਸਾਡੇ ਕੋਲ ਇੱਥੇ ਵਾਈਟ ਬੋਰਡ ਹੈ ਵੇ, ਲੇਕਿਨ ਉਹਦੇ ਉੱਤੇ ਇੰਨੀ ਸਫਾਈ ਨਾਲ ਨਹੀਂ ਲਿਖਿਆ ਜਾਂਦਾ, ਕਿਉਂਕਿ ਅਸੀਂ ਉਹ ਕਰਸਰ ਨਾਲ ਲਿਖਣਾ। ਅਤੇ ਅਸੀਂ ਦੇਖਾਂਗੇ ਉਹਦੇ ਤੋਂ ਵੀ ਹੈਲਪ ਲੈ ਸਕੀਏ। ਇਹ ਊੜਾ ਹੈ ਜੀ, ਊ ਦੀ ਆਵਾਜ਼ ਹੈ ਜੀ, ਊ ਊੜਾ ਊੜਾ। ਉਹਦੇ ਨਾਲ ਹੈ ਜੀ ਇਹ ਦੂਸਰਾ, ਇਹ ਇਸ ਤਰ੍ਹਾਂ, ਔਰ ਇਹ, ਔਰ ਫਿਰ ਉੱਪਰ ਜਾ ਕੇ ਇਹ ਐ। ਇਹਦਾ ਨਾਮ ਹੈ ਐੜਾ। ਇੱਕ ਮਿੰਟ, ਸਵਾਲ ਪੁੱਛ ਸਕਦਾ ਜੀ? ਹਾਂ ਹਾਂ, ਕਿਉਂ ਨਹੀਂ। ਇਹ ਉੱਥੇ ਵੀ ਐਸੀ ਸਰ, ਉੜੇ 'ਚ ਵੀ ਸੀ ਅਤੇ ਇਹ ਐੜਾ 'ਚ ਵੀ। ਇਹ ਜਿਹੜਾ ਸਿੱਧਾ ਲਾਈਨ ਹੈ ਇਹ ਸੱਜੇ ਵੀ ਮੁੜਦੀ ਹੈ ਥੋੜ੍ਹੀ ਜਿਹੀ, ਉਹ ਲਿਖਣੇ 'ਚ ਉਹ ਕਿਸ ਸਟੇਜ 'ਤੇ ਆਉਂਦੀ ਹੈ? ਉਹ ਜੋ ਦਿਖਾਵੀ ਹੈ ਜਿਹੜੀ ਇੱਕ ਲਾਈਨ, ਇੱਕ ਸੈਕਿੰਡ ਜੀ, ਮੇਰਾ ਕਰਸਰ ਗਾਇਬ ਹੋ ਜਾਂਦਾ। ਜਿਹੜਾ ਇਹ ਵੇ, ਇਸ ਲਾਈਨ ਦੀ ਗੱਲ ਕਰ ਰਹੇ ਹੋ ਜਾਂ ਇਹ ਉਤਲੀ ਗੱਲ ਕਰ ਰਹੇ ਹੋ? ਇਹ ਵਾਲਾ, ਇਹ ਜਿਹੜੀ ਹੈ ਵਰਟੀਕਲ ਲਾਈਨ ਹੈ ਨਾ, ਇਹ ਪਹਿਲੇ, ਹਾਂ, ਉਹ ਲਿਖਣੇ 'ਚ ਤੁਹਾਡੀ ਲਿਖਿਆ ਨਾ ਤੁਸੀਂ, ਉਤਲੀ ਗਏ ਸੀ ਜੀ ਜੀ। ਇਹ ਆਏਗੀ ਔਰ ਇਹ ਉਹਦਾ ਹਿੱਸਾ ਹੈ। ਜਾਂ ਲਿਖ ਕੇ ਫਿਰ ਵਿਖਾਓ ਨਾ ਤੁਸੀਂ ਜਨਾਬ, ਇਸ ਨੂੰ ਕੀ ਕਹਿੰਦੇ ਨੇ, ਲਿਖਣ ਦਾ ਸਟਾਈਲ ਬਣਾਉਣਾ ਕਿਸ ਤਰ੍ਹਾਂ? ਜਿਸ ਤਰ੍ਹਾਂ ਹੁਣ ਅਸੀਂ ਫੇਰਿਆ ਸੀ ਨਾ ਕਰਸਰ ਉਹਦੇ ਉੱਤੇ। ਓਕੇ ਓਕੇ, ਇਹ ਇਹ ਵੇ ਜੀ, ਇਹ ਜੀ, ਇੱਥੇ ਉੱਪਰ ਜਾ ਕੇ ਇਹ। ਅੱਛਾ, ਫਿਰ ਤੁਸੀਂ ਉਧਰ ਹੀ ਮੁੜੇ ਨਾ? ਹਾਂ, ਹੁਣ ਇਹਦੇ ਨਾਲ ਜਿਹੜਾ ਹੈ, ਇਹਦੇ ਨਾਲ ਅੱਗੇ ਕਿਸੇ ਲਫ਼ਜ਼ ਨੇ ਅੱਗੇ ਰਲਣਾ ਹੈ, ਜੁੜਨਾ ਹੈ। ਅੱਛਾ, ਓਕੇ, ਉਹ ਜਿਸ ਵੇਲੇ ਉਹ ਆਏਗਾ ਉਹਦੇ ਨਾਲ ਉਹਦੇ ਨਾਲ ਲਾ, ਉਹਦੇ ਨਾਲ ਲਾ ਲੈ। ਸਮਝ ਆ ਗਈ? ਹਾਂ, ਗੱਲ ਬਣ ਗਈ ਜੀ। ਹਾਂ, ਇਹ ਉਤਲੀ ਲਾਈਨ ਜਿਹੜੀ ਹੈ ਇਹ ਉਹਨਾਂ ਨਾਲ ਇੱਕ ਦੂਸਰੇ ਦੇ ਨਾਲ ਹਰ ਜਗ੍ਹਾ ਬਾਹਰ ਨਿਕਲਿਆ ਹੋਇਆ, ਹਰ ਜਗ੍ਹਾ ਬਾਹਰ ਨਿਕਲਿਆ ਹੋਇਆ, ਹਰ ਜਗ੍ਹਾ ਬਾਹਰ। ਇਹ ਹੈ ਜੀ ਐੜਾ, ਐੜਾ। ਔਰ ਅਗਰ ਅਸੀਂ ਸ਼ਾਹਮੁਖੀ 'ਚ ਦੇਖੀਏ ਜਾਂ ਉਰਦੂ 'ਚ ਦੇਖੀਏ ਤੇ ਇਹਦੀ ਸਾਊਂਡ ਅਲਿਫ ਦੀ ਅ ਅ ਸਾਊਂਡ ਹੈ ਦਿੰਦਾ, ਅ ਐੜਾ ਅ। ਤੇ ਇਹ ਵੋਵਲ ਕੈਰੀਅਰ ਵੀ ਹੈ ਐੜਾ। ਅ ਅਲਿਫ ਦੀ ਸਾਊਂਡ ਹੈ ਅ, ਅਗਰ ਅਸੀਂ ਕੰਪੇਅਰ ਕਰੀਏ ਉਹਦੇ ਨਾਲ, ਸ਼ਾਹਮੁਖੀ ਦੇ ਨਾਲ। ਅੱਛਾ, ਇਹ ਹੈ ਜੀ, ਮੇਰਾ ਕਰਸਰ ਕਿੱਥੇ ਚੱਲ ਜਾਂਦਾ ਹਮੇਸ਼ਾ? ਆ ਗਿਆ ਜੀ, ਏੜੀ ਤੇ ਆ ਗਿਆ, ਈੜੀ ਈੜੀ ਈੜੀ। ਹਾਂ, ਇਹ ਇਹ, ਔਰ ਫਿਰ ਅੱਗੇ ਗੁਲਾਈ ਬਣ ਜਾਏਗੀ, ਇਹ ਇਹ, ਔਰ ਇਹ ਗੁਲਾਈ ਬਣ ਜਾਏਗੀ ਤੇ ਫਿਰ ਇੱਥੋਂ ਇਹਨੂੰ ਜੋੜ ਦਿੱਤਾ ਜਾਏਗਾ। ਈੜੀ ਈੜੀ, ਈ ਦੀ ਆਵਾਜ਼, ਇਹ ਸਾਊਂਡ ਹੈ ਇਹਦੀ ਈੜੀ। ਇੱਥੋਂ ਰਲਾਈਏ ਨਾਲ, ਊੜਾ ਐੜਾ ਈੜੀ। ਜੀ ਅਲੀ ਜ਼ਫਰ, ਜ਼ਰਾ ਸਾਨੂੰ ਇਹਨਾਂ
तीन जने ਅਸੀਂ ਦੇਖੇ ਨੇ ਜ਼ਰਾ ਬੋਲੋ ਔਰ ਸਾਊਂਡ ਦੱਸੋ ਜੀ ਸਰ ਇਹ ਪਹਿਲਾ ਊੜਾ ਇਹਦੀ ਸਾਊਂਡ ਹੈ ਊ ਠੀਕ ਅਗਲਾ ਐੜਾ ਇਹਦੀ ਸਾਊਂਡ ਹੈ ਅ ਅ ਅਗਲਾ ਈੜੀ ਇਹਦੀ ਸਾਊਂਡ ਹੈ ਈ ਠੀਕ ਤੇ ਅੱਗੇ ਚੱਲਨੇ ਆ ਜੀ ਅੱਛਾ ਐ ਜੀ ਇਹਦਾ ਨਾਮ ਹੈ ਸੱਸਾ ਔਰ ਇਹਦੀ ਸਾਊਂਡ ਹੈ ਸ ਸ ਜਿਹਨੂੰ ਸਾਡੇ ਕੋਲ ਸੀਨ ਮੌਜੂਦ ਹੈ ਐਸ ਅੰਗਰੇਜ਼ੀ ਦਾ ਜਿਹੜਾ ਸ ਸ ਦੀ ਸਾਊਂਡ ਦਿੰਦਾ ਸੱਸਾ ਸ ਸੱਸਾ ਸ ਇੱਥੇ ਵੈਸੇ ਜਿਹੜੇ ਮੈਂ ਸ਼ਾਹਮੁਖੀ ਚ ਲਿਖੇ ਹੋਏ ਨੇ ਸ਼ਬਦ ਪਾਣੀ ਚਾਹੀਦੀ ਹੈ ਔਰ ਸ਼ਬਦ ਮੈਂ ਕਿਸੇ ਤੇ ਵੀ ਨਹੀਂ ਪਾਈ ਲੇਕਿਨ ਮੇਰੇ ਖਿਆਲ ਕਿ ਪੜ੍ਹਨ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਪੜ੍ਹ ਸਕਦੇ ਹਾਂ ਇਹਦਾ ਮੁਸ਼ਕਲ ਨਹੀਂ ਤੇ ਸੱਸਾ ਇੱਥੋਂ ਸ਼ੁਰੂ ਹੋ ਕੇ ਇੱਥੋਂ ਇਸ ਤਰ੍ਹਾਂ ਔਰ ਫਿਰ ਉੱਪਰ ਲਾਈਨ ਪੈਂਦੀ ਹੈ ਸੱਸਾ ਇਹਦੀ ਸਾਊਂਡ ਹੈ ਸ ਸ਼ਾਹਮੁਖੀ ਦਾ ਸੀਨ ਔਰ ਇੰਗਲਿਸ਼ ਦਾ ਐਸ ਔਰ ਸ ਦੀ ਸਾਊਂਡ ਵਾਸਤੇ ਗੁਰਮੁਖੀ ਦੇ ਵਿੱਚ ਸਿਰਫ ਇਹੀ ਐਲਫਾਬੈਟ ਹੈ ਜੇ ਕੋਈ ਲਫ਼ਜ਼ ਅਸੀਂ ਐਸਾ ਹੈ ਜਿਹਦੇ ਵਿੱਚ ਸੀਨ ਇਸਤੇਮਾਲ ਹੁੰਦੀ ਹੈ ਉਹ ਇਹਦੇ ਨਾਲ ਲਿਖਿਆ ਜਾਏਗਾ ਅਗਰ ਸਵਾਦ ਇਸਤੇਮਾਲ ਹੁੰਦੀ ਹੈ ਉਹ ਵੀ ਇਹਦੇ ਨਾਲ ਲਿਖਿਆ ਜਾਏਗਾ ਅਗਰ ਸੇ ਇਸਤੇਮਾਲ ਹੁੰਦੀ ਹੈ ਉਹ ਵੀ ਇਹਦੇ ਨਾਲ ਹੀ ਲਿਖਿਆ ਜਾਏਗਾ ਗੁਰਮੁਖੀ ਦੇ ਵਿੱਚ ਅਸੀਂ ਉਹ ਫਰਕ ਨਹੀਂ ਕਰ ਸਕਦੇ ਗੁਰਮੁਖੀ ਦੇ ਵਿੱਚ ਕਿਉਂਕਿ ਸਾਡੀ ਸਾਊਂਡ ਇੱਕੋ ਹੀ ਅਸੀਂ ਵੈਸੇ ਉਹਨਾਂ ਆਵਾਜ਼ਾਂ ਦੇ ਵਿੱਚ ਫਰਕ ਨਹੀਂ ਕਰ ਪਾਉਂਦੇ ਤੇ ਅਸੀਂ ਬਸ ਸੀਨ ਹੀ ਬੋਲਦੇ ਹਾਂ ਸੇ ਸਵਾਦ ਸੀਨ ਦੇ ਵਿੱਚ ਫਰਕ ਨਹੀਂ ਕਰਦੇ ਤੇ ਸਾਡੀ ਸਾਊਂਡ ਇੱਕੋ ਹੀ ਹੈ ਤੇ ਗੁਰਮੁਖੀ ਦੇ ਵਿੱਚ ਵੀ ਇੱਕੋ ਹੀ ਹੈ ਇੱਕੋ ਹੀ ਤਰੀਕੇ ਨਾਲ ਲਿਖੀ ਜਾਏਗੀ ਸਾਰੇ ਹਰਫ ਜਿਹਦੇ ਵਿੱਚ ਇਹ ਸਾਊਂਡ ਹੈ ਤੇ ਉਹ ਸੱਸਾ ਹੈ ਔਰ ਸੀਨ ਦੀ ਸਾਊਂਡ ਹੈ ਸ ਉਸ ਤੋਂ ਬਾਅਦ ਹੈ ਜੀ ਹਾਹਾ ਐ ਔਰ ਐ ਅੱਛਾ ਸਿਰਫ ਇਹ ਦੇਖਣਾ ਕਿ ਇਹ ਇੱਥੋਂ ਜੁੜਿਆ ਨਹੀਂ ਹੋਇਆ ਅੱਗੇ ਜਾ ਕੇ ਦੇਖਾਂਗੇ ਜੇ ਜੁੜ ਜਾਏਗਾ ਤੇ ਇੱਕ ਹੋਰ ਅਲਫਾਬੈਟ ਬਣ ਜਾਏਗਾ ਬਿਲਕੁਲ ਡਿਫਰੈਂਟ ਹਾਂ ਇਹਦੀ ਪਛਾਣ ਇਹੀ ਕਰਨੀ ਹੈ ਕਿ ਹਾਹਾ ਜਿਹੜਾ ਹੈ ਉਹ ਇੱਥੋਂ ਓਪਨ ਹੈ ਇਹ ਜੁੜਿਆ ਹੋਇਆ ਨਹੀਂ ਹੈ ਹਾਹਾ ਇਹ ਹੇ ਦੀ ਸਾਊਂਡ ਹੈ ਅੰਗਰੇਜ਼ੀ ਚ ਹੋਏਗਾ ਹ ਐਚ ਦੀ ਆਵਾਜ਼ ਐਚ ਦੀ ਆਵਾਜ਼ ਅੱਛਾ ਹੁਣ ਦੇਖੋ ਇਹ ਕਿ ਗੁਰਮੁਖੀ ਦੇ ਵਿੱਚ ਹੇ ਦੀ ਆਵਾਜ਼ ਵਾਸਤੇ ਇੱਕੋ ਹੀ ਅਲਫਾਬੈਟ ਹੈ ਜਦੋਂ ਕਿ ਅਸੀਂ ਸ਼ਾਹਮੁਖੀ ਦੇ ਵਿੱਚ ਜਾਂ ਉਰਦੂ ਦੇ ਵਿੱਚ ਅਸੀਂ ਦੋ ਹਿਆਂ ਤੇ ਵਰਤਦੇ ਹਾਂ ਇੱਕ ਨਿੱਕੀ ਹੇ ਔਰ ਇੱਕ ਵੱਡੀ ਹੈ ਹੇ ਇੱਕ ਤੇ ਜੀਮ ਚ ਹੇ ਹੇ ਦੇ ਵਿੱਚ ਜਿਹੜੀ ਹੇ ਆਉਂਦੀ ਹੈ ਔਰ ਦੂਸਰਾ ਦੂਸਰੀ ਹੁੱਕ ਵਾਲੀ ਜਾਂ ਉਹ ਵਾਓ ਦੇ ਨਾਲ ਯੇ ਤੋਂ ਪਹਿਲੇ ਜਿਹੜੀ ਹੇ ਆਉਂਦੀ ਤੇ ਇਹਨਾਂ ਇਹਨਾਂ ਹੇ ਦੇ ਵਿੱਚ ਜਿਹੜਾ ਫਰਕ ਹੈ ਆਵਾਜ਼ ਦੇ ਵਿੱਚ ਫਰਕ ਉਹ ਮੁਮਨ ਅਸੀਂ ਨਹੀਂ ਕਰ ਸਕਦੇ ਅਸੀਂ ਉਹ ਫਰਕ ਦੇ ਨਾਲ ਆਵਾਜ਼ਾਂ ਨਹੀਂ ਕੱਟ ਸਕਦੇ ਤੇ ਹੇ ਦੀ ਇੱਕੋ ਹੀ ਸਾਊਂਡ ਹੈ ਸ਼ਾਇਦ ਇਸ ਤਰ੍ਹਾਂ ਦੀ ਹੈ ਕਿ ਇੱਕ ਤੇ ਇਹਨਾਂ ਖੁੱਲ੍ਹੇ ਆਵਾਜ਼ ਦੇ ਨਾਲ ਹ ਹਾ ਹਾ ਅਸੀਂ ਬੋਲਦੇ ਹਾਂ ਹੇ ਤੇ ਇੱਕ ਜਿਹੜਾ ਥੋੜਾ ਜਿਹਾ ਦੱਬੀ ਹੋਈ ਹੇ ਨਹੀਂ ਬਲਕਿ ਇਹ ਸ਼ਾਇਦ ਇਸ ਤਰ੍ਹਾਂ ਮਿਲਦੀ ਜੁਲਦੀ ਆਵਾਜ਼ ਹੈ ਲੇਕਿਨ ਕਿਉਂਕਿ ਸਾਡੀ ਉਹ ਸਾਰੀ ਉਹ ਨਹੀਂ ਹੈ ਇਹਨਾਂ ਆਵਾਜ਼ਾਂ ਦੀ ਟ੍ਰੇਨਿੰਗ ਕੱਢਣ ਦੀ ਤੇ ਅਸੀਂ ਨਹੀਂ ਉਹ ਕੱਢ ਸਕਦੇ ਲਿਹਾਜ਼ਾ ਇੱਕੋ ਹੀ ਹੇਵ ਹੈ ਗੁਰਮੁਖੀ ਦੇ ਵਿੱਚ ਹਾਹਾ ਦੀ ਸਾਊਂਡ ਵਾਸਤੇ ਅਸੀਂ ਚਾਹੇ ਕਿਸੇ ਵੀ ਹੇ ਦੇ ਨਾਲ ਗੁਰਮੁਖੀ ਦੇ ਵਿੱਚ ਲਿਖਿਆ ਹੋਏਗਾ ਤੇ ਵਰਤਾਂਗੇ ਅਸੀਂ ਹਾਹਾ ਹੀ ਇਸੇ ਤਰ੍ਹਾਂ ਹੀ ਜਿਹੜਾ ਅ ਇੱਥੇ ਅਲਿਫ ਔਰ ਅ ਦੀ ਸਾਊਂਡ ਅਸੀਂ ਦੇਖੀ ਹੈ ਔਰ ਅਕਸਰ ਐਨ ਆਏਗੀ ਐਨ ਨਾਲ ਸ਼ੁਰੂ ਹੁੰਦੇ ਜਿੱਥੇ ਅ ਦੀ ਸਾਊਂਡ ਐਨ ਦੇ ਰਹੀ ਹੈ ਉਹ ਇਹਦੇ ਨਾਲ ਹੀ ਅਸੀਂ ਲਿਖਾਂਗੇ ਐਨ ਵਾਸਤੇ ਅਲੱਗਾ ਨਹੀਂ ਹੈ ਅਲਫ ਔਰ ਅ ਦੀ ਸਾਊਂਡ ਦੇ ਵਿੱਚ ਕਿਉਂਕਿ ਅਸੀਂ ਫਰਕ ਨਹੀਂ ਕਰ ਸਕਦੇ ਸਾਡੀ ਇੱਕੋ ਹੀ ਸਾਊਂਡ ਹੈ ਅ ਤੇ ਉਹ ਐਨ ਵਾਸਤੇ ਵੀ ਇਹੀ ਅਸੀਂ ਵਰਤਦੇ ਹਾਂ ਤੇ ਇਹ ਹੈ ਜੀ ਹਾਹਾ
प्रवेशा जरा इन्हों असी दोबारा देख सकने ए उतरी लाइन नू वेखो हाँ जरा पूरा ऊ एड़ा अ ईडी ई सस्सा स हा हा हे दी सा ठीक है जी ठीक जबरदस्त अच्छा मैनू ए दसो के असि कंटिन्यू करते जाइए या ब्रेक विच करनी कर लिए 5-7 मिनट की तुहानू की लगता है कि वह थोड़ा एक स्पैन ऑफ अटेंशन का इशू तो नहीं है कि थोड़ी जी ब्रेक देनी जरूरी है कि मुसलसल असी देखते जाइए और अटेंशन नू थोड़ी जी ब्रेक देनी ब्रेक कर लिए या नहीं जिवें तुसी कहंदे हो मेजोरिटी की कहंदी है इहदा नाम है कक्का और एक क दी साउंड देंदा क क काफ काफ क और के इंग्लिश का जड़ा के है और गुरखी दे विच के दी साउंड वास्ते इको ही साउंड है इको ही हर्फ है कक्का क असी छोटे काफ और वड्डे काफ का फर्क नहीं करते और वो काफ बुलाना भी साढ़े वास्ते बहुत मुश्किल है क्योंकि वो साड़ी ट्रेनिंग नहीं है बोलन की जी असी आवाजा बोलने लफज इस तरह असं बोलने ते ए है ए इंज करके इस तरह करके फिर उत्ते लाए एक क है कक्का क के दी साउंड है दोनों जिहड़े काफ ने चाहे नुकत्या वाला है चाहे वह डंडे वाला है उहदे लई इक्को ही है साढ़े कोल अल्फाबैट गुरमुखी दे विच कक्का अच्छा हुण अगे देखो कि अगला है मेरा गायब हो जांदा है खखा खखा हुण कक्का और खखा दो वक्खरे वक्खरे अल्फाबैट ने जिन्हां दी आपस दे विच शक्ल भी नहीं मिलदी ए फर्क है कि बिल्कुल वक्रे वक्रे हर साउंड वास्ते इहदे विच हर्फ ने उर्दू या शाहमुखी वांग नहीं है कि मतलब काफ दे नाल दो चश्मी हे मिला के खे बनया ऐसा नहीं एक खखा है ये इस तरह आएगा और ए विच ए लाइन है अच्छा ये जड़ा ना जी विच लाइन तो इलावा ए बुनियादी जड़ी एक इहदी शेप है ये जड़ी इत्थों शुरू हो के ए आंदी है और ए शेप है इस शेप दे विच शेप दे नाल काफ़ी सारे हरफ ने शाहमुखी दे गुरमुखी दे विच बाकी थोड़ियां थोड़ियां लाइना दे फर्क दे नाल इहदे दरम्यान दे विच लाइन पई हुई है कुछ तुसीं देखोगे कि वह खाली इस लाइन तो खाली है और कुछ दे तुसी देखोगे कि दो ने एक इत्थे भी है और एक इत्थे भी है ते फिर तुसी देखोगे कि एदी बजाय सिर्फ उत्ते वे ओ ए बुनियादी तौर ते ए जिहड़ी शक्ल है ए इक्को ही है इहदे नाल मिलदे जुलदे काफी आणगे ते ए एक इंटरेस्टिंग चीज़ है ए तुसी याद रखना कि दरमियान च जिहड़ी है इक खे वे खखा है इहदी साउंड है खे दी और असी एक चीज जड़ी है वो नहीं पे करते वो ये वे कि इन्हां दे नाल लफज केड़े शुरू होंदे ने क्या वो लफज दी नाल बोलिए ज्यादा पहचान और ज्यादा फैमिलियर क्या असी नाल नहीं होवांगे अगर अगर हुने तुसी एही कर लो तो ठीक है मेरा ख्याल शायद अगली क्लास क्योंकि हले अखर नू ਸਮਝਣ ਦੇ ਨਾਲ ਤੇ ਫੋਨਿਕਸ ਨੂੰ ਸਮਝਣ ਦੇ ਨਾਲ ਮੇਰਾ ਖਿਆਲ ਹੈ ਥੋੜਾ ਹੈਲਪ ਮਿਲ ਰਹੀ ਹੈ ਕਾ ਉਹ ਲਫ਼ਜ਼ ਤੋਂ ਮੱਚ ਨਹੀਂ ਹੋ ਜਾਏਗਾ
ਦੇਖੋ ਨਾ ਬੱਚਿਆਂ ਨੂੰ ਜਿਵੇਂ ਅਸੀਂ ਸਿਖਾਉਂਦੇ ਆਪ ਸਾਨੂੰ ਕੇ ਤੋਂ ਲਫ਼ਜ਼ ਕਿਹੜੇ ਸ਼ੁਰੂ ਹੁੰਦੇ ਨੇ ਤੁਸੀਂ ਦੱਸੋ ਕੇ ਤੋਂ ਲਫ਼ਜ਼ ਬੋਲੋ ਕੇ ਤੋਂ ਕੱਕਾ ਤੋਂ ਲਫ਼ਜ਼ ਬੋਲੋ ਜੀ ਬੋਲੋ ਕੇ ਤੋਂ ਕਾਈਟ ਹਾਂ ਕਿਤਾਬ ਹਾਂ ਕੋਰਮਾ ਕਾਂ नहीं कोरमा भी ठीक है कोफ्ते भी ठीक है कहाँ अच्छा काला हाँ जी काला काला ठीक है ते कागज हाँ कलम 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 ठीक है अच्छा खे जेड़ा जे खे दा अंग्रेजी च अस कोई फोनक नहीं है ना नहीं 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 खे साउंड है ख ख जी लफ्ज दसो मंदल साहब खचरा हाँ बहुत अच्छा खचरा बोलो ना खचरा है ख खांसी खलारा खलारा बोच खसमान खाना खेड खेड खसम खसम खेड खेड खलार ठीक है जी खोता भी नाल है खोता ठीक है ए खखा है खे ख खखा खखा ते अगला है जी गग्गा एदी साउंड है ग ग ग ग जेडी गाफ गाफ दी साउंड ए मां जी कह सकते हो ठीक है गाफ दी ठीक गाफ दी उर्दू दा आ जांदा घरोंदा ते उर्दू च आ जांदा ना घ गोली गेड़े गोली गेड़े गंगा गेड़े गंगा गड्डी ग गग्गा और ग दी साउंड है एदे नाल है जी ए नू मैं दुरुस्त कर लवां ए मैं गलत लिखिया गया सॉरी ए जजरा ना नहीं नहीं ए जड़ा सी गग्गा ते ए एक मिनट जी मैनू एक सेकंड ए गग्गा है लिखन दे विच इहनू मैं दुरुस्त कर लवां पहले मैनू लगदा है कि मैनू शेर जिहड़ा ना ओह खत्म करना पएगा ए तां जिहड़ा है ए करेगा मैं ए करके ठीक करके ते हुणे दुबारा शेर करना ए ठीक जी इहनू मैं ए की है जी घ गंगा गंगा एक सेकंड गंगा ठीक हो गया गग्गा लो जी असि वापस आने इनू मैं दोबारा कहना के शेयर करना स्क्रीन और इत्थे हाँ जी असि
जी गग्गा दे बाद ए जी घग्गा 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 और घे दी साउंड है घ ख घे दी साउंड घे घे घोड़ा घर घरोंदा घुंगरू घंटी घोंसला और बोलो जी ग्रां ओ गाफ है खाली घे वे ए घर घर दे विच जड़ी घे वे एक चीज जी मैं जी की कह रहे हो मरियम बोलो ओ भी गाफ पे डालिए अच्छा घबराना ओ ए वाला है ओ दूसरी गाफ है घब घबराना घबराना घराना घे बिल्कुल ठीक है घे घे है ना ठीक है अच्छा कुछ चीज मैं एक और इत्थे ही गल कर लिए क्योंकि असी ये अल्फाबेट ए पढ़ने पे हैं कुछ असी लफ्ज़ बोलने हैं आवाज़ां खास तौर पे लाहौर माझा दुआबा इस पासे जिमें भाई भैन घर ढोल ठीक ये जड़िया ने जी प यक घोड़ा क घर ये नहीं असी लिख सकते इन खास स्पेशल इन आवाजा लिए अल्फाबेट नहीं है और ये इस रीजन से ने बेसिकली साढ़े जी स्टैंडर्ड जी आवाज है स्टैंडर्ड तो मुराद के जो साढ़े लांधी वाले बोलते ने बाहर के लोग जो बोलते हैं और इस इन आवाजा पूरा पूरा यदा उच्चारण करते हैं प्रोनाउंस करते हैं प्रोनसीएशन असी बोलन असी उच्चारण कहने लफज तो वह भैन कह गए भैन नहीं कहते और भिरा भे नाल कहणगे घर मेरे ख्याल असी काफ़ी सारे उन्हां इन्हां आवाज़ां तो जानने हाँ शनासा हाँ अपना ते मेरा ख्याल है कि शायद असी बोलने भी होइए ते अपना ये लिखांगे जदों असी भे नाल ही लिखांगे भैन उन्हों भैन को पढ़ता है अपने रीजन के मुताबिक तो भैन पढ़ लवे उन्होंने जिस तरह अपने अपने इलाके के मुताबिक वह उच्चारण करना चाहते हैं करन लिखन स्टैंडर्ड जरा है लिखण का तरीका वह यही है वह भे ना ही लिखा जाएगा भे इस तरह एक घग्घा इतने आया है तो उतों मैनू मैं चाह रहा सके इतने गल कर लीए घर ही लिखा जाएगा जदों असी शाहमुखी भावें लिखांगे तो भावें असी गुरमुखी लिखांगे असी घर नहीं लिखांगे क्योंकि क क जड़ा है उहदे लिए कोई साउंड जड़ी है उहदे लिए कोई लफज नहीं है स्टैंडर्ड साडा घे ही है या घ है तो यह अक्सरीयत इहनू इस तरह ही उचारदी है इस तरह ही इहनू बोलदी है घे पूरा बोलदी है खे पूरा बोलदी है धे पूरा बोलदी है मरियम की ख्याल है तुसी इस तरह तुहाडे इलाके दे विच बोलिया जांदा है इस तरह जी बिल्कुल ऐसे तरह बोलिया जांदा है भैण घर हां हां अच्छा अच्छा बिल्कुल ठीक है भाग हां भाग नहीं भाग भजन अच्छा ते ए घग्घा तो ए भज जाना भज जाना इस तरह भे पूरा है ना भे पूरा बोल हाँ प नहीं कहेंगे भ कहेंगे इस सारा अच्छा। सारा बार और लांधी दे विच बोलन दा भी तरीका यही है और लिखन दा स्टैंडर्ड भी यही है इस अब्बास साहब ए जिस तरह मैनू लाहौर दी पंजाबी आंदी है लेकिन असी पौने भैन अच्छा ए तुसी देखो कि भैन ਭੈਣ ਇਹ ਜਿਹੜਾ ਹਾਫਜ਼ਾਬਾਦ ਦਾ ਮੈਨੂੰ ਉਹਨੂੰ ਤੁਸੀਂ ਕੀ ਕਹਿੰਦੇ ਹੋ ਉਹਨੂੰ ਕਿਹੜਾ ਏਰੀਆ ਮਾਝਾ ਕਹਿੰਦੇ ਹੋ ਕੀ ਕਹਿੰਦੇ ਆ ਉਹਨੂੰ ਅਸੀਂ
हाँ जिस तरह मरियम दस रहे हैं उन मरियम दा तलफुज जड़ा है ओ मेरे तलफुज तो मुख्तलिफ है ए दोवें चीजां किस तरह मुख्तलिफ हुंदियां साउंड दी वजह नाल ही है साउंड दी वजह मतलब देखो तुसी ओनु भैन कहो कोई हर्ज नहीं तुसी भैन कहंदे हो तुसी भैन कहो लेकिन जदों लिखोगे ते भे नाल लिखोगे तुसी भैन ही लिखोगे हां जी लिखेंगे बोलन दे विच सिर्फ साउंड दा फर्क है सिर्फ साउंड दा फर्क है सिर्फ साउंड दा फर्क है ओ भी मतलब ए रीजन दा थोड़ा जिहा मामला है ऐसे इलाके दे विच ते तुसी ओनु पे भैन बोलो पढ़ो ए तुहाडे ते आजाद लिख लिखोगे जदों तुसी ओ भे नाल हां जी ओ भे नाल भे दे नाल ठीक इस अच्छा ए है जी भे और ए वे जी बंदल साहब नहीं कोई नहीं मैं गौर कर जी अंगा अंगांगा अंगा अंगनंगा के अंगांगा अंगांगा भी है काफी सारे लोग इस तरह ही लिखा है अंगा भी असी इनू बोल सकने हैं अंगांगा भी बोल सकने हैं और मैं इतने दसना के अंगांगा अंगांगा ओके अंगांगा अंगांगा ते मजेदार साउंड है गा ये नेजल है गाफ दे नाल असी पहले पहले नेजल साउंड है ते जेड़ी गाफ दे नाल रली हुई है और ये जिस तरह लफ्ज है ना जी वंगा वंगा ओ हुण वंगा नहीं है ओ नून गुना और गाफ ए मिलिया होया वंगा और इस तरह दे लफ्ज भी आणगे इहदे नाल लफ्ज कट हां जी इहदे नाल लफ्ज कट बणदे होए सानू गुरमुखी दे विच नजर आणगे लेकिन ए साडी साउंड है एक स्टैंडर्ड साउंड है और एदा एक अल्फाबेट साडे कोल मौजूद है अंगांगा अंगांगा दे साउंड जिस तरह एदे नाल कोई कोई दसोगे अक्षर यानी वंगा एक हो गया कोई होर होर असीं देखने आ वंगा दे अलावा जी बहुत बंगार ना बेकार लई जिहड़ा लफ्ज़ देखांगे असीं देखने आ और शेयर करांगे ठीक है जी हां जी और अगे असीं चलने आ जी एक सॉरी असि देखांगे लिख के जिहड़ा है ना जी अपना सॉफ्टवेयर अपना पटियाला यूनिवर्सिटी वाला ओहदे विच एक मजेदार सहूलत है कि वह दस दिंदा है कि यह लफज जिहड़ा है ना इहदी इमला तुसीं ठीक नहीं कीती क्योंकि मीनिंग नहीं देंदा अगर वह मीनिंग नहीं देगा इहदा मतलब उहदी डिक्शनरी च नहीं है तो वह फिर सानू बिल्कुल करैक्ट इमला करनी पैंदी है तो यह संग और दूसरे होर लफज दस रहे हो असीं इहदे नाल भी लिख के कोशिश करांगे जे उन्हें कहा कि नहीं मैं नहीं इन्हू जानता लफज लिखा है तो यह मतलब है कि फिर इस अंगा नाल नहीं लिखा जाएगा वो दूसरे तरीके नाल गाफ नाल लिखा जाएगा ते, लेकिन ए लफज मौजूद ने इहदी वरतों घट होंदी है ते अगली असी इस पट्टी वाल चलने जी ए है जी च चचा च साउंड है ए, चल के ए गुलाई थले आके फिर उपर आंदा और इथो ए गुलाई बना के एदे नाल एक कनेक्ट हो जांदा ठीक च चच्चा चच्चा च दी साउंड देंदा
ਚ ਲਫ਼ਜ਼ ਦੇ ਨਾਲ ਬਣਾਓ ਜੀ ਚ ਨਾਲ ਚਾ ਚਾਚੀ ਚਾਚੀ ਚਾ ਜੀ ਚੌਲ ਚੌਲ ਚਮਚ ਚੀਜ਼ ਚਮਚ ਚਾ ਚੀਜ਼ ਚੰਗਾ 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 ਹਾਂ ਚਸ ਚਸ ਆ ਗਈ ਹਾਂ ਚਸ ਚੋਰ ਚੋਰ ਚਾਚਾ ਚਾਚਾ ਚਾਦਰ ਜੀ ਚਾਦਰ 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 ਇਹ ਜੀ ਚ ਦੀ ਸਾਊਂਡ ਚੁੱਲਾ ਚੁੱਲਾ ਹਾਂ ਚਿੱਲਾ ਚੋਲਾ ਚੋਲਾ ਇਹ ਚ ਦੀ ਸਾਊਂਡ ਚ ਪਿੱਚੜ ਸਹੀ ਇਸ ਤੋਂ ਅਗਲਾ ਹੈ ਜੀ ਛੇ ਦੀ ਸਾਊਂਡ ਦਿੰਦਾ ਛ ਛ ਛੱਛਾ ਛ ਛ ਛ ਛਾਛ ਉਹ ਉਰਦੂ ਦਾ ਲਫ਼ਜ਼ ਆ ਜਾਂਦਾ ਪੰਜਾਬੀ ਛਾਛ ਪੰਜਾਬੀ ਚ ਅਸੀਂ ਲੱਸੀ ਕਹਿੰਦੇ ਆ ਛਾਛ ਉਰਦੂ ਦਾ ਹੀ ਹੈ ਹਾਂ ਹਾਂਜੀ ਅੱਛਾ ਤੇ ਫਿਰ ਪੰਜਾਬੀ ਚ ਛ ਦਾ ਛ ਛੂਣਾ ਛਬੇਲੀ ਛਬੇਲੀ ਛੂਣਾ ਛੱਜ ਛੂਣਾ ਛੱਜ ਛਣਕਣਾ ਛੋਟਾ ਇਸ ਤਰ੍ਹਾਂ ਗੁਲਾਈ ਚ ਆ ਕੇ ਤੇ ਫਿਰ ਇੱਥੇ ਗੋਲ ਹੋ ਜਾਂਦਾ ਇਹ ਛੱਛਾ ਦੇ ਛ ਠੀਕ ਹੈ ਇਸ ਤੋਂ ਬਾਅਦ ਹੈ ਜੀ ਜੱਜਾ ਜੰਜ ਜ ਦੀ ਸਾਊਂਡ ਹੈ ਦਿੰਦਾ ਜੀਮ ਜ ਇੰਗਲਿਸ਼ ਦਾ ਜੇ ਦੀ ਸਾਊਂਡ ਤੇ ਅੰਗਰੇਜ਼ੀ ਚ ਜੇ ਜੇ ਬਿਲਕੁਲ ਸਹੀ ਹੈ ਜ ਜਿਹੜਾ ਜਿਹੜਾ ਜੰਜ ਜਵਾਨ ਚਾਤਰ ਜਾਂਗਲੀ ਜੰਗ ਜੰਗ ਜਮਨਾ ਜਮਨਾ ਜੰਮੂ ਜੂਸ ਜੂਸ ਜਿਉਂਦਾ ਜਿਉਂਦਾ ਜੀ ਜੀ ਜਿਹੜਾ ਜਿਹੜਾ ਇਹ ਹੈ ਜ ਜੱਜਾ ਜ ਤੇ ਇਹਦੇ ਨਾਲ ਹੈ ਜੀ ਜੱਜਾ ਝ ਇਹਦੀ ਸਾਊਂਡ ਹੈ ਝ ਝੂਮਰ ਝੂਮਰ ਜਿਹੜਾ ਝਮਗੱਟਾ ਝੰਝਟ ਝੰਝਟ ਜੱਜਾ ਜੱਜਾ ਚੱਚਾ ਚ ਛੱਛਾ ਛ ਜੱਜਾ ਜ ਝੱਜਾ ਝੇ ਝ ਝ ਦੀ ਸਾਊਂਡ ਜੀ ਝ ਇਹ ਹੈ ਜੀ ਅਣਾਣਾ ਅਣਾਇਆ ਅਣਜਾਣੀਆਂ ਇਹ ਅਣਜਾਣੀਆਂ ਤੇ ਲਿਖਿਆ ਜਾਂਦਾ ਹੈ ਇਹ ਵੀ ਅੰਗਾਂਗਾਂ ਦੀ ਤਰ੍ਹਾਂ ਇਹ ਵੀ ਇੱਕ ਖਾਸ ਸਾਊਂਡ ਕੱਢਦਾ ਹੈ ਇਹ
साउंड है नेजल जीम दे नाल असीं मिलाने आ ये नेजल नून गुना और जीम दे नाल मिल के एक आवाज बनती है अंजान जा जिमें जंज मेरे ख्याल दे नाल लिखा जाएगा जंज अंजाना ये नून गुना और जीम दे नाल मिली जुली आवाज है हुणे साडी खूबसूरत आवाजा दे विच साडी आवाज मौजूद है उहदे लई एक अल्फाबेट भी मौजूद है लेकिन इहदे लई तुहानूं लफ्ज घट मिलणगे उहनां दा इस्तेमाल घट है जदों असीं रवानी नाल पढ़न दे विच आवांगे और लिटरेचर और दूसरियां चीज़ां देखांगे ते असीं देखांगे कि इहदी वरतों घट है लेकिन ये मौजूद है अल्फाबेट मौजूद है और इहदी आवाज ही मौजूद है अंजाना अंजाना अच्छा ये लफज भी असीं इकट्ठे करांगे देखांगे कि होर लफज इहनां नाल की बणदे है ते असीं शुरू तो आने हैं दोबारा उड़ा ऊ एड़ा अ कीड़ी ई ससा स हहा ह कका क खखा घ गगा ग घगा घगा घे दी साउंड है अंगांगा या अंगा और चच्चा च छच्छा च च और जज्जा ज झज्जा झ अंजाना अंजाना ते हाँ ते असी अज वास्ते ये जड़े ने जी असी किन्ने 15 अल्फाबेट ने उन्हां ते असी वर्किंग कीती है ते अगली दफा असी मजीद लवांगे नाल इन्हां दी रिवीजन असी नाल नाल करदे रहांगे कि ये आवाज़ां और अक्षर जड़े ने सानूं इन्हां दी शनाख्त और पहचान जड़ी है वह हुंदी रहे नाल नाल उहदे वास्ते इन्हें रिवीजन नाल करदे रहांगे ते बस देखो जी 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 सवाल पूछ सकदा जी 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 मैं कहना सी कि इन्हां दा जिहड़ा अक्षरां दा नां है हाँ वो जरूरी याद रखना सिर्फ उन्हां दी आवाज को नहीं याद कर सकते क्योंकि वो आवाज बुनियादी चीज ते आवाज ही है लेकिन जदों क्योंकि नां ते बड़े औखे जे याद रखण वाली गल है ओ देखो अलबे पे ते टे से जीम चे है एक पासे सिर्फ उन्हां दी जिहड़ी आवाज है ना लेकिन देखो के इन्हां दे जिहड़े नाम ने ना ओह बड़े सौखे ने मतलब है के दो दो मिलके ना ते नाल अगे अल्फ लग जांदा है ते ओह बहुत खखा कक्का गग्गा घग्घा झज्झा जज्जा छच्छा चच्चा हखा सस्सा ते ए सौखे भी ने असल दे विच उन्हां आवाज़ां नूं ही एक रेपिटिशन दे विच एक खड़ा अल्फ दे नाल बनाया गया है नहीं सर मेरी गुजारिश है ठीक है हुण मैं अगमन लगे कहवे कि जी तुसीं काफ लिखो या काफ लिखो ते ओ काफ ते तुसी फिर जारे कक्का ही लिखोगे ठीक है या मैं कहांगे जी क लिखो क ते ओ तुसी एही लिखोगे कोई हर्ज नहीं ठीक है जरूरी नहीं ओदा नाम जेड़ा है ते मतलब है कि असि आपस दे विच ते कर सकने आ लेकिन अगर ओ कहे कि जी अच्छा कीबोर्ड दे उत्ते कक्का किथे पैंदा है तो वह फिर तुहानू कक्का ही जेन च लियाना पेगा कि अच्छा कक्का जड़ा है वह काफ ही है पहले जड़ा है ना जी नाम जिथे शुरू हुंदा है उहदा सब तो पहला उही उहदी साउंड है चचा कक्का खखा जिवें लाम और मीम है ठीक है जी
ਹੁਣ ਲਾਮ ਜਿਹੜਾ ਲਫ਼ਜ਼ ਇਹਦੇ ਵਿੱਚ ਵੀ ਮੀਮ ਸ਼ਾਮਿਲ ਹੈ ਜਾਂ ਗਾਫ਼ ਹੈ, ਗਾਫ਼ ਦੇ ਵਿੱਚ ਫੇ ਵੀ ਸ਼ਾਮਿਲ ਹੈ ਤੇ ਲੇਕਿਨ ਅਸੀਂ ਗ ਹੀ ਉਹਨੂੰ ਬੋਲਦੇ, ਗਾ ਦੀ ਸਾਊਂਡ ਹੈ ਪਹਿਲਾਂ ਜਿੱਥੋਂ ਸ਼ੁਰੂ ਹੁੰਦਾ ਹੈ ਨਾ ਉਹਦਾ ਨਾਮ, ਅਮੂਮਨ ਉਹੀ ਉਹਦੀ ਸਾਊਂਡ ਹੁੰਦੀ ਹੈ ਤੇ ਇਹ ਗੁਰਮੁਖੀ ਦੇ ਸੌਖੇ ਲੱਗਦੇ ਨੇ, ਕ ਕਕਾ ਖ ਖਾ ਚ ਚਾ। ਅਭੀ ਯਾਦ ਤੇ ਹੀ ਕਰਵਾਓਗੇ ਨਾ, ਇਮਤਿਹਾਨ ਤੇ ਨਹੀਂ ਲਾਓਗੇ ਨਾ? ਪ੍ਰੋਫੈਸਰ ਮੈਂ ਤੁਹਾਡੇ ਹੋ ਜਾਣਾ ਨੇ ਆਪੇ ਆ, ਤੁਸੀਂ ਨਾ ਕਰੋ, ਅਸੀਂ ਨਾ ਕਰੋ, ਇਹ ਹੋ ਜਾਣੇ ਨੇ। ਅਬਾਸ ਸਾਹਿਬ ਮੈਨੂੰ ਤੇ ਵੈਸੇ ਹੀ ਮੈਮਰੀ ਰਿਟੈਂਸ਼ਨ ਦਾ ਪ੍ਰੋਬਲਮ ਹੈ, ਪਰ ਮੈਂ ਮੈਨੂੰ ਮਜ਼ਾ ਬਹੁਤ ਆਇਆ ਅੱਜ ਦੀ ਕਲਾਸ ਦਾ, ਬੜਾ ਅੱਛਾ ਯਾਦ ਕਿਵੇਂ ਕਰ, ਬਹੁਤ ਅੱਛੀ ਕਲਾਸ ਹੈ ਵਾਕਈ। ਨਹੀਂ ਨਹੀਂ ਇਹ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਦੇਖੋ ਤੁਹਾਨੂੰ ਪਤਾ ਨਹੀਂ ਲੱਗਣਾ। ਦੇਖੋ ਮੈਂ ਹੁਣ ਕੀ ਕਵਾਂ ਕਿ ਤੁਸੀਂ ਵੇਖੋ, ਦੇਖੋ ਮੈਂ ਅਗਰ ਕਵਾਂ ਕਿ ਇਹ ਲਫ਼ਜ਼ ਹੈ ਜੱਜਾ, ਉਹਦੇ ਨਾਲ ਅੱਗੇ ਇਹ ਸੱਸਾ ਪਾ ਦਿਓ ਤੇ ਮੈਂ ਪੁੱਛਾਂ ਕਿ ਲਫ਼ਜ਼ ਕੀ ਬਣਿਆ ਤੇ ਫਿਰ ਤੁਸੀਂ ਦੱਸ ਦਿਓਗੇ ਇਹ ਤੇ ਜਸ ਬਣ ਗਿਆ। ਇਹੀ ਜਿਹੜੀ ਪਹਿਚਾਣ ਹੈ ਇਹ ਹੇ, ਮੈਂ ਕਹਿੰਦਾ ਜੀ ਹੇ, ਦੇਖੋ ਇਹ ਹੇ ਹੈ ਨਾ, ਚਲੋ ਹੇ ਪਾ ਲਓ ਤੇ ਉਹਦੇ ਨਾਲ ਮੈਂ ਕਹਿੰਦਾ ਇਹ ਅੱਛਾ ਕਾਕ ਵੀ ਕੱਕਾ ਵੀ ਪਾ ਲਓ ਤੇ ਇਹ ਕੀ ਬਣ ਗਿਆ, ਇਹ ਹੱਕ ਬਣ ਗਿਆ। ਇਹ ਜਦੋਂ ਲਫ਼ਜ਼ ਬਣਾਉਣਾ ਤੁਹਾਨੂੰ ਸਵਾਦ ਆਉਣਾ ਸ਼ੁਰੂ ਹੋ ਜਾਏਗਾ, ਲਫ਼ਜ਼ ਬਣਨੇ ਸ਼ੁਰੂ ਹੋ ਜਾਣਗੇ ਔਰ ਇਹਨਾਂ ਦੇ ਵਿੱਚੋਂ ਹੀ ਅਸੀਂ ਕਈ ਲਫ਼ਜ਼ ਬਣਾ ਸਕਦੇ ਹਾਂ। ਠੀਕ ਹੈ, ਮਤਲਬ ਹੈ ਕਿ ਇਹ ਜੱਜਾ ਹੈ, ਜੀਮ ਹੈ, ਇਹਦੇ ਨਾਲ ਗੱਗਾ ਗਾ ਪਾ ਦਿਓ ਕੀ ਬਣ ਜਾਏਗਾ, ਬੋਲੋ। ਜਗ ਜਗ ਬਣ ਜਾਏਗਾ, ਇਹੀ ਲਫ਼ਜ਼ ਬਣਾ, ਇਹੀ ਤਰੀਕਾ ਲਫ਼ਜ਼ ਬਣਾਉਣ ਦਾ, ਜਗ ਬਣ ਜਾਏਗਾ ਨਾ। ਅੱਛਾ, ਇਹ ਜੇ ਦੇ ਨਾਲ ਗੇ ਬਣ ਦੇ ਉਹ ਜਗ ਬਣ ਜਾਏਗਾ, ਖੇ ਦੇ ਨਾਲ ਚੇ ਬਣਾ ਲੋਗੇ ਖੱਚ ਬਣ ਜਾਏਗਾ, ਖੱਚ। ਠੀਕ ਹੈ ਨਾ, ਇਹ ਬਹੁਤ ਸੌਖਾ ਹੈ। ਦਿਮਾਗ ਦੂਜੇ ਪਾਸੇ ਵੀ ਚੱਲਦਾ ਪਿਆ ਕਿ ਊੜਾ ਤੇ ਉਹਦੀ ਜਿਹੜੀ ਪੂਰੀ ਦੀ ਪੂਰੀ ਸ਼ੇਪ ਹੈ ਕਿ ਇਹ ਯਾਦ ਕਰਨਾ ਪਏਗਾ ਨਾ ਕਿ ਇਹਨੂੰ ਕਿਸ ਤਰ੍ਹਾਂ ਲਿਖੀਦਾ। ਲਿਖਣ ਵਾਸਤੇ ਤੇ ਠੀਕ ਹੈ, ਯਾਦ ਕਰਨਾ ਪਏਗਾ, ਲੇਕਿਨ ਉਹਦੀ ਇੱਕ ਵਿਜ਼ੂਅਲ ਪਹਿਚਾਣ ਤੇ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਨਾ, ਜਿੱਥੇ ਇਹ ਆ ਜਾਵੇ ਤੇ ਤੁਹਾਨੂੰ ਪਤਾ ਹੋਵੇ ਕਿ ਅੱਛਾ ਊੜਾ ਹੈ। ਲੇਕਿਨ ਜਦੋਂ ਤੁਸੀਂ ਕੀਬੋਰਡ ਤੇ ਪਾਓਗੇ ਤੇ ਤੁਹਾਨੂੰ ਇਹ ਪਤਾ ਹੋਏਗਾ ਕਿ ਅੱਛਾ ਜੀ ਇਹ ਈ ਦੇ ਥੱਲੇ ਵੇ ਜਾਂ ਇਹ ਯੂ ਚ ਜਾਂ ਆਈ ਚ ਜਾਂ ਐਫ ਚ ਜਾਂ ਡੀ ਚ ਕਿੱਥੇ ਵੇ। ਠੀਕ ਹੈ, ਤੇ ਫੋਨੈਟਿਕ ਜਿਹੜੇ ਨੇ ਕੀਬੋਰਡ ਉਹਦੇ ਚ ਬਹੁਤ ਆਸਾਨੀ ਹੈ ਕਿ ਤੁਹਾਨੂੰ ਪਤਾ ਹੈ ਕਿ ਅੱਛਾ ਇਹਨੇ ਈ ਦੇ ਨਾਲ ਹੈ ਜਾਂ ਏ ਦੇ ਥੱਲੇ ਵੇ ਗੁਰਮੁਖੀ ਦੀ। ਤੁਸੀਂ ਬੜਾ ਅੱਛਾ ਪੜਾਇਆ ਜੀ, ਮਾਸ਼ਾ ਅੱਲਾਹ, ਬੜੀ ਸਮਝ ਆਈ। ਇਹ ਮਿਲ ਕੇ ਕਰਨੇ ਆ ਔਰ ਮੈਂ ਇਹੀ ਚਾਹ ਰਿਹਾ ਸਾਂ ਕਿ ਤੁਸੀਂ ਆਪਣੀ ਡੀਬਰੀਫ ਜ਼ਰੂਰ ਕਰੋ ਵਾਰੀ ਵਾਰੀ ਸਾਰੇ ਕਿ ਕੋਈ ਠੀਕ ਅਸੀਂ ਠੀਕ ਪਾਸੇ ਤੁਰ ਪਏ ਹਾਂ ਔਰ ਕੁਛ ਅਸੀਂ ਅੱਜ ਕੀਤਾ ਤੇ ਚਲੋ ਤੁਹਾਡੀ ਵੰਦਲ ਸਾਹਿਬ ਤੁਹਾਡੀ ਰਾਏ ਆ ਗਈ ਔਰ ਸ਼ਗੁਫਤਾ ਜੀ ਤੁਹਾਡੀ ਰਾਏ ਆ ਗਈ, ਤੁਹਾਡੇ ਬਾਕੀ ਦੋਸਤ ਵੀ ਆਪਣੀ ਰਾਏ ਦੇਣ ਜਾਂ ਮਜ਼ੀਦ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜ਼ਰੂਰ ਕਰੋ। ਕੋਈ ਤਬਦੀਲੀ ਦੀ ਜ਼ਰੂਰਤ ਹੈ, ਕੋਈ ਤਰੀਕਾ ਬਦਲਣ ਦੀ ਜ਼ਰੂਰਤ ਹੈ ਜਾਂ ਹੋਰ ਉਹਨੂੰ ਡੀਪਰ ਜਾਣ ਦੀ ਜ਼ਰੂਰਤ ਹੈ ਤੇ ਦੇਖੋ। ਬਾਕੀ ਅਸੀਂ ਜਦੋਂ ਜ਼ੁਬਾਨ ਸਕ੍ਰਿਪਟ ਲਿਖਦੇ ਹਾਂ ਨਾ ਤੇ ਉਹਦੇ ਬੇਸ਼ੁਮਾਰ ਅਸੂਲ ਨੇ, ਅਸੂਲ ਹੁੰਦੇ ਨੇ ਸ਼ਾਹਮੁਖੀ ਦੇ ਵੀ ਉਰਦੂ ਦੇ ਵੀ, ਉਹ ਅਸੂਲਾਂ ਦੇ ਪਿੱਛੇ ਪੈ ਜਾਈਏ ਨਾ ਤੇ ਉਹ ਖਾਮ ਖਾ ਦਾ ਭਾਰ
ਪੈ ਜਾਣਾ ਤੇ ਅਸੀਂ ਇਹ ਰਾਈਟਿੰਗ ਦੇ ਵਿੱਚ ਹੀ ਸਾਰੇ ਅਸੂਲ ਅਸੀਂ ਸਿੱਖਾਂਗੇ ਜਦੋਂ ਲਿਖਣਾ ਸ਼ੁਰੂ ਕਰ ਦਿਆਂਗੇ ਲਫ਼ਜ਼ ਬਣਾਉਣਾ ਸ਼ੁਰੂ ਕਰ ਦਿਆਂਗੇ ਉਹਦੇ ਵਿੱਚ ਹੀ ਸਾਰਾ ਕੁਛ ਆ ਜਾਏਗਾ ਉਹ ਵੱਖਰ ਤੋਂ ਵੱਖਰੇ ਅਸੂਲ ਜਿਹੜੇ ਨੇ ਉਹਨੂੰ ਸਿੱਖਣ ਦੀ ਅਲੱਗ ਕੋਈ ਜ਼ਰੂਰਤ ਨਹੀਂ ਹੈ ਮੇਰਾ ਖਿਆਲ ਤੇ ਬਾਕੀ ਦੋਸਤ ਵੀ ਆਪਣੀ ਰਾਏ ਦੇਣ ਇਨਸ਼ਾਅੱਲਾ ਮਜ਼ੀਦ ਕਲਾਸਾਂ ਲਈ ਬੜਾ ਐਕਸਾਈਟਿਡ ਹਾਂ ਮੈਂ ਜੀ ਬਹੁਤ ਬਹੁਤ ਜ਼ਬਰਦਸਤ ਜੀ ਸ਼ੌਕਤ ਸਾਹਿਬ ਤੁਸੀਂ ਆਪਣੀ ਰਾਏ ਦਿਓ ਅੱਛਾ ਮਾਮਲਾ ਹੋ ਗਿਆ ਸਰ ਜੀ ਲੇਕਿਨ ਮੇਰੀ ਇੱਕ ਜਿਹੜੀ ਹੈ ਨਾ ਉਹ ਥੋੜੀ ਸੁਜੈਸ਼ਨ ਹੋਏਗੀ ਕਿ ਅਗਰ ਅਗਰ ਬੋਰਡ ਦੇ ਨਾਲ ਤੁਸੀਂ ਮਤਲਬ ਜਿਹੜਾ ਨਾ ਉਹ ਸਕਰੀਨ ਸ਼ੇਅਰ ਕਰਕੇ ਖੁਦ ਵੀ ਅਗਰ ਤੁਸੀਂ ਇੱਕ ਮਤਲਬ ਸਾਨੂੰ ਸਕਰੀਨ ਤੇ ਨਜ਼ਰ ਆਏ ਕਿ ਤੁਸੀਂ ਲਿਖ ਕੇ ਦਿਖਾਓ ਆਪਣੇ ਹੱਥ ਨਾਲ ਕਰਸਰ ਨਾਲ ਵੀ ਠੀਕ ਹੈ ਲੇਕਿਨ ਹੱਥ ਨਾਲ ਜਿਹੜਾ ਜਿਹੜਾ ਵਿਜੁਅਲਾਈਜ਼ ਕਰਕੇ ਨਾਲ ਨਾਲ ਤੁਸੀਂ ਲਿਖੋ ਤੁਹਾਡੇ ਪਿੱਛੇ ਬਹਿ ਕੇ ਜਿਹੜਾ ਅਸੀਂ ਵੀ ਕਾਗਜ਼ ਪੈਨਸਲ ਫੜ ਕੇ ਲਿਖੀਏ ਅੱਖਰ ਜਾਣਨ ਵਾਸਤੇ ਅਸੀਂ ਤਿੰਨ ਦੀ ਬਜਾਏ ਅਸੀਂ ਤੇ ਤਿੰਨ ਚੀਜ਼ਾਂ ਇਹ ਕਰ ਰਹੇ ਸਾਂ ਕਿ ਉਹਦਾ ਨਾਮ ਕੀ ਹੈ ਉਹਦੀ ਸ਼ਕਲ ਕੀ ਹੈ ਔਰ ਉਹਦੀ ਸਾਊਂਡ ਕੀ ਹੈ ਅਸੀਂ ਇਹ ਤਿੰਨ ਚੀਜ਼ਾਂ ਕਰ ਰਹੇ ਸਾਂ ਅਗਲੀ ਕਲਾਸ ਤੋਂ ਅਸੀਂ ਚੌਥੀ ਚੀਜ਼ ਵੀ ਕਰਾਂਗੇ ਕਿ ਉਹਨੂੰ ਪਾਉਣਾ ਕਿਸ ਤਰ੍ਹਾਂ ਹੈ ਔਰ ਉਹਦੇ ਵਿੱਚ ਅਸੀਂ ਹੈਲਪ ਲਵਾਂਗੇ ਆਲਰੇਡੀ ਜਿਹੜੀਆਂ ਇੰਟਰਨੈਟ ਦੇ ਉੱਤੇ ਮੌਜੂਦ ਨੇ ਵੀਡੀਓਜ਼ ਮੌਜੂਦ ਉਹ ਅਸੀਂ ਦੇਖ ਲੈਂਦੇ ਹਾਂ ਜਿਹੜੀ ਸਭ ਤੋਂ ਸਾਨੂੰ ਅੱਛੀ ਲੱਗੇ ਔਰ ਆਸਾਨ ਲੱਗੇ ਅਤੇ ਉਹ ਅਸੀਂ ਨਾਲ ਨਾਲ ਇਹ ਕਰ ਸਕਦੇ ਹਾਂ ਥੋੜ੍ਹਾ ਜਿਹਾ ਇਹ ਕਿ ਸਾਨੂੰ ਸ਼ੇਅਰਿੰਗ ਔਰ ਟੈਕਨੀਕਲ ਥੋੜ੍ਹਾ ਜਿਹਾ ਕਰਨਾ ਪਏਗਾ ਅਤੇ ਕੋਈ ਗੱਲ ਨਹੀਂ ਉਹਨੂੰ ਨਾਲ ਚਲਾ ਲਾਂਗੇ ਤੇ ਇਹ ਵੀ ਹੋ ਸਕਦਾ ਹੈ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਇੱਕ ਲਾਈਨ ਜਿਹੜੀ ਹੈ ਪੰਜ ਅੱਖਰਾਂ ਦੀ ਉਹ ਅਸੀਂ ਪੜ੍ਹ ਲੈਂਦੇ ਹਾਂ ਫਿਰ ਉਹਨਾਂ ਪੰਜਾਂ ਨੂੰ ਅਸੀਂ ਵੇਖ ਲਈਏ ਵੀਡੀਓ ਦੇ ਵਿੱਚ ਅਤੇ ਜਾਂ ਇੱਕ ਇੱਕ ਨੂੰ ਵੇਖੀਏ ਵੀਡੀਓ ਦੇ ਵਿੱਚ ਸ਼ਿਫਟ ਓਵਰ ਵਾਰ ਵਾਰ ਕਰਨਾ ਪਏਗਾ ਸਾਨੂੰ ਇਹ ਅਸੀਂ ਦੇਖ ਲਾਂਗੇ ਜਿਸ ਤਰ੍ਹਾਂ ਸਾਨੂੰ ਸੂਟ ਕੀਤਾ ਜਿੰਨਾ ਸਾਨੂੰ ਬਿਹਤਰ ਲੱਗਾ ਕਿ ਅਸੀਂ ਇੱਕ ਲਾਈਨ ਦੇ ਵਿੱਚ ਜੀ ਮੈਂ ਤੁਸੀਂ ਪਲੀਜ਼ ਖਤਮ ਕਰ ਲਓ ਪਹਿਲੇ ਫਿਰ ਮੈਂ ਹੋ ਗਈ ਗੱਲ ਹੋ ਗਈ ਹੋ ਗਈ ਬਸ ਇਹ ਗੱਲ ਮੈਂ ਆਪਣਾ ਹਾਂਜੀ ਸ਼ੌਕਤ ਸਾਹਿਬ ਦੀ ਇਹ ਹੈ ਕਿ ਕਿਉਂਕਿ ਮੈਂ ਜ਼ਰਾ ਕਿਉਂਕਿ ਸਾਨੂੰ ਅਸੀਂ ਲੈਪਟੋਪ ਦੇ ਬੰਦੇ ਘੱਟ ਹੈ ਅਸੀਂ ਇਹ ਮੈਂ ਦੱਸਣਾ ਚਾਹ ਰਹੀ ਹਾਂ ਕਿ ਤੁਸੀਂ ਦੇਖੋ ਗੋ ਕਿ ਇਹ ਸਭ ਰਿਕਾਰਡਿਡ ਹੈ ਅਸੀਂ ਰਿਕਾਰਡਿਡ ਲੈਕਚਰ ਵੀ ਤੁਹਾਡਾ ਆ ਜਾਏਗਾ ਸਾਡੇ ਕੋਲ ਲੇਕਿਨ ਦੇਖੋ ਹੈ ਕਿ ਮੈਂ ਨਾਲ ਨਾਲ ਮੈਂ ਇਹ ਵਾਲਾ ਅੱਖਰਾਂ ਤੇ ਮੈਂ ਆਵਾਂਗੀ ਇਹਦੇ ਚ ਮੈਂ ਕੀਤਾ ਕਿ ਕਿਉਂਕਿ ਮੈਨੂੰ ਆਸਾਨੀ ਆਪਣੀ ਅੰਡਰਸਟੈਂਡਿੰਗ ਵਾਸਤੇ ਤੁਸੀਂ ਅਗਰ ਦੇਖੋ ਕਿ ਮੈਂ ਬਲੂ ਹਾਈਲਾਈਟ ਕੀਤਾ ਜੀ ਇੰਗਲਿਸ਼ ਦੀ ਫੋਨਿਕ ਥੱਲੇ ਉਹ ਵਰਡ ਹੈ ਉਹਦੇ ਬਾਅਦ ਜਿਸ ਤਰ੍ਹਾਂ ਤੁਸੀਂ ਉਹ ਅੱਖਰ ਨੇ ਫਿਰ ਉਹਨਾਂ ਦਾ ਜਿਹੜੇ ਲਫ਼ਜ਼ ਲਿਖੇ ਨੇ ਔਰ ਇਹ ਜਿਹੜਾ ਮੈਂ ਔਰੇਂਜ ਦੇ ਨਾਲ ਕੀਤਾ ਉਹਦੇ ਚ ਜਿਹੜੇ ਤੁਸੀਂ ਅੱਖਰ ਬਣਾਏ ਨੇ ਮੈਂ ਮਤਲਬ ਇਹ ਨਾਲ ਥੋੜਾ ਲੈਣ ਚ ਆਸਾਨੀ ਹੁੰਦੀ ਹੈ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਹਦੇ ਨਾਲ ਸਾਡਾ ਜਿਹੜਾ ਲਰਨਿੰਗ ਪ੍ਰੋਸੈਸ ਹੈ ਉਹ ਤੁਸੀਂ ਫਿਰ ਜਦੋਂ ਬਾਰ ਬਾਰ ਸ਼ਿਫਟ ਕਰੋਗੇ ਮਤਲਬ ਉਹ ਤੁਸੀਂ ਡਿਸੀਜਨ ਤੁਹਾਡਾ ਹੈ ਮੈਨੂੰ ਲੱਗਦਾ ਕਿ ਅਸੀਂ ਖੁਦ ਵੀ ਥੋੜਾ ਥੋੜਾ ਨੋਟਬੁੱਕ ਨਾਲ ਇਸ ਤਰ੍ਹਾਂ ਕਰਕੇ ਔਰ ਤੁਸੀਂ ਇਹਨਾਂ ਦੀ ਸ਼ਕਲਾਂ ਬਹੁਤ ਪਰਫੈਕਟ ਪਾਈਆਂ ਨੇ ਮੈਂ ਹੈਰਾਨ ਹੋਇਆ ਦੇਖ ਕੇ ਉਹ ਇੰਨੇ ਕਰੈਕਟ ਨੇ ਕਿ ਉਹ ਨਹੀਂ ਇਸ ਤਰ੍ਹਾਂ ਪਾਉਂਦੇ ਲੋਕ ਸ਼ੁਰੂ ਦੇ ਵਿੱਚ ਨਹੀਂ ਪਾਉਂਦੇ ਤੇ ਹੁਣ ਜਿਸ ਤਰ੍ਹਾਂ ਕਿ ਇਹਦੇ ਵਿੱਚ ਮੈਨੂੰ ਲੱਗਿਆ ਕਿ ਮੈਂ ਜਰਾ ਲਾਈਨਾਂ ਘੱਟ ਪੇਪਰ ਦੀਆਂ ਕੀਤੀਆਂ ਹੁਣ ਜਿਸ ਤਰ੍ਹਾਂ ਨੈਕਸਟ ਮੈਂ ਉਹ ਜਰਾ ਥੋੜਾ ਮੈਸੀ ਹੋ ਗਿਆ ਇਹ ਤੁਹਾਡੀ ਗੱਲ ਲੈਂਦੇ ਆ ਦੇਖਿਆ ਨਾ ਜਿਹੜਾ ਤੁਸੀਂ ਦੱਸਿਆ ਜੀ ਅਸੀਂ ਪਹਿਲੇ ਨਾਮ ਹੋਏਗਾ ਸ਼ਕਲ ਹੋਏਗੀ ਆਵਾਜ਼ ਹੋਏਗੀ ਔਰ ਤੁਸੀਂ ਚੌਥੀ ਚੀਜ਼ ਕੋਈ ਹੁਣ ਦੱਸੀ ਸੀ ਚੌਥੀ ਹੈ ਕਿ ਚੌਥੀ ਉਹਦਾ ਵਿਜ਼ੂਅਲ ਹੋਏਗਾ ਉਹਨੂੰ ਲਿਖਣ ਦਾ ਵਿਜ਼ੂਅਲ ਹਾਊ ਟੂ ਰਾਈਟ ਹਾਂ ਉਹਨੂੰ ਪਾਉਣ ਦਾ ਤੇ ਉਹ ਅਸੀਂ ਦੇਖਾਂਗੇ ਅਗਲੀ ਕਲਾਸ ਦੇ ਵਿੱਚ ਤੇ ਅੱਛਾ ਇੱਕ ਹੋਰ ਚੀਜ਼ ਸਾਡੇ ਇੱਕ ਦੋਸਤ ਨੇ ਉਹ ਸ਼ਾਹਮੁਖੀ ਸਿੱਖਦੇ ਪਏ ਨੇ ਆਪਣੇ ਬੇਟੇ ਦਾ ਉਹਨਾਂ ਦੱਸਿਆ ਉਹਨਾਂ ਨੇ ਬੇਟੇ ਦਾ ਜਿਹੜਾ ਕੋਈ ਗੁਰਮੁਖੀ ਸਿਖਾ ਰਹੇ ਨੇ ਉਹਨਾਂ ਨੂੰ
ਉਹ ਕਹਿੰਦੇ ਨੇ ਕਿ ਉਹ ਆਪਣੀ ਕਲਾਸ ਦੇ ਆਖਰ ਦੇ ਵਿੱਚ ਕੁਝ ਲਫ਼ਜ਼ ਜਿਹੜੇ ਨੇ ਨਾ ਅੱਖਰ ਉਹ ਵੀ ਸਿਖਾਉਂਦੇ ਨੇ ਔਰ ਉਹਨਾਂ ਤੇ ਵੀ ਗੱਲ ਕਰਦੇ ਨੇ। ਇਹ ਹੁਣ ਮੈਨੂੰ ਗੱਲ ਤੇ ਅੱਛੀ ਲੱਗੀ ਸੀ ਕਿ ਆਖਰ ਦੇ ਵਿੱਚ ਇੱਕ ਇੱਕ ਥੋੜੀ ਜਿਹੀ ਅਸੀਂ ਪ੍ਰੈਕਟਿਸ ਕਰ ਸਕਦੇ ਹਾਂ, ਇਹਦਾ ਹਿੱਸਾ ਚਾਹੀਏ ਤੇ ਬਣਾ ਸਕਦੇ ਹਾਂ, ਚਾਹੀਏ ਤੇ ਕੋਈ ਲੋੜ ਨਹੀਂ ਹੈ। ਪੰਜ ਸੱਤ ਲਫ਼ਜ਼ ਜਿਹੜੇ ਨੇ ਉਹਨਾਂ ਤੇ ਅਸੀਂ ਸ਼ੇਅਰ ਕਰੀਏ ਉਹ ਲਫ਼ਜ਼ ਦੇ ਮੀਨਿੰਗ ਕੀ ਨੇ ਔਰ ਕਿਸ ਤਰ੍ਹਾਂ ਉਹ ਲਫ਼ਜ਼ ਹੈ ਕਿ ਉਹ ਵਰਤਿਆ ਕਿਵੇਂ ਜਾਂਦਾ। ਇਹ ਸਕ੍ਰਿਪਟ ਤੋਂ ਇੱਕ ਨਾਲ ਅਡੀਸ਼ਨਲ ਤੁਸੀਂ ਕਹਿ ਲਓ ਇੱਕ ਸਪੋਰਟਿੰਗ ਚੀਜ਼ ਹੈ ਜਾਂ ਅਡੀਸ਼ਨਲ ਚੀਜ਼ ਹੈ ਜਾਂ ਵੱਖਰੀ ਚੀਜ਼ ਹੈ, ਅਤੇ ਕਿਆ ਅਸੀਂ ਕਰੀਏ ਨਾ ਕਰੀਏ, ਇੰਟਰਸਟਿੰਗ ਰਹੇਗਾ ਕਿ ਨਹੀਂ ਰਹੇਗਾ, ਕਿ ਇਹ ਅਸੀਂ ਆਪਣਾ ਅਸਲ ਟਾਈਮ ਜ਼ਾਇਆ ਕਰਾਂਗੇ ਜਾਂ ਇਹਦਾ ਫਾਇਦਾ ਵੀ ਹੈ, ਇਹ ਤੁਸੀਂ ਰਾਏ ਆਪਣੀ ਦੇਣਾ। ਉਹ ਅਸੀਂ ਹਾਲੇ ਕਰਕੇ ਨਹੀਂ ਦੇਖਿਆ, ਅਗਲੀ ਕਲਾਸ ਕਰਨਾ, ਇੱਕ ਸ਼ਾਹਮੁਖੀ ਦੀ ਕਲਾਸ ਵੀ ਅਸੀਂ ਕਰਨੇ ਪਏ ਹਾਂ, ਉਹ ਅਗਲੀ ਕਲਾਸ ਤੋਂ ਇਹ ਅਸੀਂ ਕੰਮ ਕਰਨਾ, ਅਤੇ ਫਿਰ ਦੇਖਾਂਗੇ ਕਿ ਉੱਥੇ ਅਸੀਂ ਇਹ ਕੰਮ ਕਰਦੇ ਹੋਏ ਹਾਂ ਉਹ ਕਿੰਨਾ ਠੀਕ ਲੱਗਦਾ, ਕਿੰਨਾ ਇੰਟਰਸਟਿੰਗ ਲੱਗਦਾ, ਅਤੇ ਮੈਨੂੰ ਹਾਲੇ ਪਤਾ ਨਹੀਂ ਕਿਉਂਕਿ ਇਹ ਕੀਤਾ ਨਹੀਂ। ਵੈਸੇ ਤਾਂ ਅਸੀਂ ਕਾਫੀ ਸਾਰੇ ਲਫ਼ਜ਼ ਇਹਦੇ 'ਚ ਬੋਲੇ ਵੀ ਨੇ, ਰਿਕਾਲ ਵੀ ਕੀਤੇ ਨੇ, ਬੋਲੇ ਹੈਗੇ ਨੇ, ਲੇਕਿਨ ਆਵਾਜ਼ ਸਾਹਿਬ ਮੇਰੀ ਗੱਲ ਸੁਣੋ, ਬਹੁਤਾ ਭਾਰ ਪੈ ਜਾਏਗਾ ਜ਼ਰਾ ਸਾਨੂੰ, ਬਹੁਤਾ ਭਾਰ ਨਾ ਪਏ, ਠੀਕ ਹੈ ਸਾਹ ਤੇ ਆਉਂਦੇ ਹਾਂ ਅਸੀਂ ਰਹਿੰਦੇ ਪਏ ਹਾਂ ਤੇ ਤੁਸੀਂ ਸਾਡੇ ਨਾਲ ਆ ਰਹਿਣਾ ਹੀ ਪਾਓ ਕਿ ਅਸੀਂ ਚੱਲ ਉਹਨਾਂ ਜੋਗੇ ਹੋ ਜਾਈਏ, ਠੀਕ ਹੈ ਅੱਗੇ ਜਾ ਕੇ ਪਹਿਲੇ ਡਰ ਕੇ ਨਾ ਨੱਸ ਜਾਈਏ ਕਿ ਪਹਿਚਾਨ ਪ੍ਰੈਕਟਿਸ ਦੇ ਵਿੱਚ ਪੱਕੀ ਹੁੰਦੀ ਜਾਏਗੀ ਹੁੰਦੀ ਜਾਏਗੀ, ਉਹ ਕੋਈ ਮਸਲਾ ਨਹੀਂ ਹੈ। ਇਹ ਸਾਰਾ ਤੁਸੀਂ ਦੇਖਣਾ ਗੱਲਾਂ ਦੇ ਵਿੱਚ ਹੀ ਆ ਜਾਣਾ, ਸਕ੍ਰਿਪਟ ਆ ਜਾਣਾ ਔਰ ਤੁਸੀਂ ਪੜ੍ਹਨਾ ਔਰ ਲਿਖਣਾ ਸ਼ੁਰੂ ਕਰ ਦੇਣਾ। ਤੇ ਮੈਂ ਸ਼ੇਅਰ ਕਰਦਾਂਗਾ ਜਿਹੜਾ ਲਿੰਕ ਹੈ ਆਪਣਾ ਪਟਿਆਲਾ ਯੂਨੀਵਰਸਿਟੀ ਵਾਲਿਆਂ ਦਾ, ਉਹ ਤੁਸੀਂ ਆਪਣੇ ਕੰਪਿਊਟਰ ਲੈਪਟਾਪਸ ਦੇ ਵਿੱਚ ਕਰ ਸਕਦੇ ਹੋ। ਬਾਕੀ ਮੇਰਾ ਖਿਆਲ ਹੈ ਕਿ ਕਾਫੀ ਸਾਰੇ ਫੋਨ ਸਿਸਟਮਸ ਦੇ ਵਿੱਚ ਵੀ ਗੁਰਮੁਖੀ ਮੇਰਾ ਖਿਆਲ ਹੈ ਨੇ ਜੀ, ਕੀਪੈਡਸ ਆ ਜਾਂਦੇ ਨੇ, ਕੋਈ ਚੰਗੇ ਲਿੰਕ ਹੋਣ ਜਿਨ੍ਹਾਂ ਚ ਉਹ ਯੂਟਿਊਬ ਤੇ ਵਿਖਾ ਰਹੇ ਹੋਣ ਕਿ ਕਿਵੇਂ ਲਿਖਣਾ ਹੈ, ਉਹ ਵੀ ਲਿੰਕਸ ਸਾਡੇ ਨਾਲ ਸ਼ੇਅਰ ਕਰ ਦੇਣਾ। ਡੈਫੀਨਿਟਲੀ ਮੈਂ ਕਰਾਂਗਾ, ਬਿਲਕੁਲ ਠੀਕ ਹੈ। ਤੇ ਅਸੀਂ ਇਹ ਚੀਜ਼ਾਂ, ਮੈਂ ਇਹ ਜਿਹੜੀ ਹੈ ਨਾ ਜੀ ਸਲਾਈਡਸ, ਇਹ ਵੀ ਗਰੁੱਪ ਸ਼ੇਅਰ ਕਰ ਦੇਵਾਂ ਜਾਂ ਕਿਸੇ ਹੋਰ ਅਸੀਂ ਕੋਈ ਬਣਾਈਏ ਕੋਈ ਤਰੀਕਾ ਸ਼ੇਅਰਿੰਗ ਦਾ, ਮੁਖਤਲਿਫ ਮਟੀਰੀਅਲ ਸ਼ੇਅਰ ਕਰਨ ਦਾ, ਡਾਕੂਮੈਂਟ ਸ਼ੇਅਰ ਕਰਨ ਦਾ, ਉਹਦਾ ਕੀ ਤਰੀਕਾ ਕਰੀਏ, ਇਹ ਤੁਸੀਂ ਦੱਸਣਾ ਮਰੀਅਮ ਜਾਂ ਵੰਦਲ ਸਾਹਿਬ ਉਹਦਾ ਜਾਂ ਜ਼ਫਰ ਸਾਹਿਬ ਕੀ ਉਹਦਾ ਤਰੀਕਾ ਹੋਵੇ, ਕਿੱਥੇ ਕਰੀਏ ਅਸੀਂ, ਆਪਣੇ ਗਰੁੱਪ ਵਿੱਚ ਕਰੀਏ ਜਾਂ ਕਿਸੇ ਹੋਰ ਜਗ੍ਹਾ ਤੇ ਕਰੀਏ। ਸਰ ਵਟਸਐਪ ਗਰੁੱਪ ਹੀ ਰੱਖੀਏ ਮੈਂ ਕਹਿੰਦਾ, ਕਿਉਂਕਿ ਫਿਰ ਇੱਕੋ ਹੀ ਜਗ੍ਹਾ ਰਹੇਗੀ, ਉੱਥੇ ਸਾਰਾ ਮਟੀਰੀਅਲ ਹੋਏਗਾ, ਵਟਸਐਪ ਗਰੁੱਪ ਐਕਸੈਸਿਬਲ ਵੀ ਹੁੰਦਾ ਹਰ ਵੇਲੇ ਜਿਹੜਾ ਆਲਰੇਡੀ ਗਰੁੱਪ ਬਣਿਆ ਹੋਇਆ। ਜੀ ਹਾਂ ਜੀ ਜੀ ਬਿਲਕੁਲ ਸਰ, ਉਹਦੇ ਚ ਅਸੀਂ ਸ਼ੇਅਰ ਕਰੀਏ ਵਟਸਐਪ ਗਰੁੱਪ, ਬਿਲਕੁਲ ਠੀਕ ਹੈ ਔਰ ਦੋਸਤ ਜਿਹੜੇ ਨੇ ਉਸ ਗਰੁੱਪ। ਜੀ ਬੰਦਲ ਸਰ, ਮੈਨੂੰ ਪਤਾ ਨਹੀਂ ਸੀ ਕਿ ਗਰੁੱਪ ਬਣਿਆ ਹੋਇਆ ਸਾਡਾ ਵਟਸਐਪ ਦਾ ਇਸ ਕਲਾਸ ਦਾ। ਹਾਂ ਜੀ ਗਰੁੱਪ ਬਣਿਆ ਹੋਇਆ, ਤੁਸੀਂ ਉਹਦੇ ਸ਼ਾਮਿਲ ਹੋ, ਤੁਸੀਂ ਐਡ ਹੋ ਗਏ ਵਿੱਚ ਗੁਰਮੁਖੀ ਕਲਾਸ, ਉਹਦਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ। ਹਾਂ ਗੁਰਮੁਖੀ ਕਲਾਸ 21, ਹਾਂ ਗੁਰਮੁਖੀ ਕਲਾਸ 21। ਅੱਛਾ ਅੱਛਾ ਜੀ ਜੀ, ਤੇ ਤੁਹਾਨੂੰ ਲਿੰਕ ਕਿੱਥੋਂ ਮਿਲਿਆ ਫਿਰ? ਲਿੰਕ ਤੇ ਮੈਂ ਉਹਦੇ ਚ ਸ਼ੇਅਰ ਕੀਤਾ, ਨਹੀਂ ਉਹ ਮੈਨੂੰ ਡਾਕਟਰ ਮਨਜ਼ੂਰ ਸਾਹਿਬ ਦੇ ਵੱਲੋਂ ਇੱਕ ਲਿਸਟ ਆਇਆ। ਅੱਛਾ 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 ਅੱਛਾ, ਲੇਕਿਨ ਮੈਂ ਇਸ ਵਾਸਤੇ ਕਹਿ ਰਿਹਾ ਕਿ ਗੁਰੂ ਵੱਖਰਾ ਹੋਵੇ ਬੜਾ ਅੱਛਾ, ਕੁਝ ਅਸੀਂ ਗੁਰੂ ਬਣਿਆ ਹੋਇਆ ਔਰ ਉਹਦੇ ਚ ਤੁਸੀਂ ਨਾ ਦੋਸਤ ਸਾਰੇ, ਮੇਰਾ ਮਸ਼ਵਰਾ ਹੋਏਗਾ ਕਿ ਕਮਿਊਨੀਕੇਟ ਕਰਨਾ ਸ਼ੁਰੂ ਕਰੋ, ਮੁਖਤਲਿਫ ਚੀਜ਼ਾਂ ਗੱਲਾਂ ਜ਼ਬਾਨ ਤੋਂ ਰਿਲੇਟਡ, ਜਿਸ ਲਿਟਰੇਚਰ ਤੋਂ, ਸਕ੍ਰਿਪਟ ਤੋਂ, ਸ਼ਾਹਮੁਖੀ ਗੁਰਮੁਖੀ, ਜੋ ਦਿਲ ਕਰਦਾ ਹੈ, ਜਿਸ ਤਰ੍ਹਾਂ ਕੋਈ ਇੱਕ ਦੂਸਰੇ ਨੂੰ ਦੱਸਦਾ ਕਿ ਇਹ ਗੱਲ ਕੋਈ ਇੱਕ ਦੂਸਰੇ ਲਈ ਇੰਟਰਸਟਿੰਗ ਹੋ ਸਕਦੀ ਹੈ, ਫਾਇਦੇਮੰਦ ਹੋ ਸਕਦੀ ਹੈ, ਸਾਡੀ ਆਪਣੀ ਲਰਨਿੰਗ ਦੇ ਵਿੱਚ ਥੋੜ੍ਹੀ ਜਿਹੀ ਉਹਨੂੰ ਸਪੋਰਟ ਕਰੇਗੀ, ਐਨਰਿਚ ਕਰੇਗੀ, ਹਰ ਚੀਜ਼ ਇਸ ਤਰ੍ਹਾਂ ਦੀ ਤੁਸੀਂ ਉਹ ਸ਼ੇਅਰ ਕਰੋ, ਤੁਸੀਂ ਲਿਖਣਾ ਸ਼ੁਰੂ ਕਰੋ, ਦੋ ਅੱਜ ਦੀ ਪੱਟੀ ਤੁਸੀਂ ਸ਼ੇਅਰ ਕਰ ਦਿਓ। ਮੈਂ ਕਰ ਦੇਣਾ, ਇਹਦੇ ਤੇ 3 ਸਲਾਈਡਸ ਨੇ, ਤਿੰਨੋਂ ਮੈਂ ਪੂਰੀ ਕਰ ਦੇਣਾ। ਸਰ ਜੀ ਮੇਰਾ ਇੱਕ ਸਵਾਲ ਹੈ ਕਿ ਇਹ ਕੀ ਹੈ ਜਿਹੜਾ ਇਹ ਤੁਸੀਂ ਇਹ ਪੰਜਾਬ ਪਟਿਆਲਾ ਯੂਨੀਵਰਸਿਟੀ ਦਾ ਜਿਹੜਾ ਸੌਫਟਵੇਅਰ ਹੈ ਇਹਦਾ ਕੋਈ ਹੈ, ਜਾਂ ਪੰਜਾਬੀ ਜ਼ੁਬਾਨ ਸ਼ਾਹਮੁਖੀ ਗੁਰਮੁਖੀ ਦੀ ਵੋਕੈਬਲਰੀ ਦਾ
ਮੈਂ ਪਹਿਲਾਂ ਢੂੰਡਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਿਲਿਆ ਨਹੀਂ ਹੈ ਕੋਈ ਆਨਲਾਈਨ ਸੋਰਸ ਜਿਹਦੇ ਨਾਲ ਡਿਕਸ਼ਨਰੀ ਜਿਹੜੀ ਆਪਣੀ ਵੋਕੈਬਲਰੀ ਵਿੱਚ ਕੀਤੀ ਜਾਏ ਪੰਜਾਬੀ ਲਫਜ਼ਾਂ ਦੀ। ਕੋਈ ਇਸ ਬਾਰੇ ਕੋਈ ਸੋਰਸ ਹੈ ਤੁਹਾਡੀ ਜਾਣਕਾਰੀ ਵਿੱਚ ਤੇ ਉਹ ਜ਼ਰੂਰ ਸਾਨੂੰ ਦੱਸੋ ਤੁਸੀਂ। ਵੋਕੈਬਲਰੀ ਰਿਚ ਕਰਨ ਵਾਸਤੇ ਤੇ ਮੇਰਾ ਖਿਆਲ ਹੈ ਕਿ ਜ਼ੁਬਾਨ ਨੂੰ ਹੀ ਪੜ੍ਹਨਾ ਔਰ ਸਿੱਖਣ ਦੇ ਨਾਲ ਉਹ ਆਉਂਦੀ ਹੈ। ਬਾਕੀ ਔਨਲਾਈਨ ਤੇ ਡਿਕਸ਼ਨਰੀਸ ਨੇ ਔਰ ਲਿਟਰੇਚਰ ਵੀ ਹੈ ਜ਼ਿਆਦਾ ਬਹੁਤ ਆਪਣਾ ਹੈ ਉਹਨਾਂ ਕੋਲ ਕਿਤਾਬਾਂ ਔਰ ਬਾਣੀ ਔਰ ਗੁਰੂਆਂ ਦਾ ਜਿਹੜੀਆਂ ਲਿਖਤਾਂ ਨੇ ਗ੍ਰੰਥ ਸਾਹਿਬ ਬਹੁਤ ਇੰਟਰਨੈਟ ਭਰਿਆ ਹੋਇਆ ਉਹ ਤੇ ਤੁਸੀਂ ਪੜ੍ਹਨਾ ਹੈ। ਪੜ੍ਹ ਕੇ ਜੋ ਇੰਟਰਨੈਟ ਤੇ ਚੀਜ਼ਾਂ ਨੇ ਪੜ੍ਹਨ ਦੇ ਨਾਲ ਹੀ ਲਫ਼ਜ਼ ਨਵੇਂ ਲਫ਼ਜ਼ ਬੰਦਾ ਜਾਣਦਾ ਹੈ ਸਿੱਖਦਾ ਹੈ। ਔਨਲਾਈਨ ਡਿਕਸ਼ਨਰੀਜ਼ ਜਿਹੜੀਆਂ ਨੇ ਪੰਜਾਬੀ ਦੀਆਂ ਮਤਲਬ PDF ਜਾਂ ਉਹਨਾਂ ਦੇ ਸੋਫਟ ਕਾਪੀਜ਼ ਮੈਂ ਕੁਛ ਤੇ ਸ਼ੇਅਰ ਕਰ ਦਾਂਗਾ ਇਸ ਗਰੁੱਪ ਦੇ ਵਿੱਚ। ਇੱਕ ਤੇ ਮਈਆ ਸਿੰਘ ਦੀ ਹੈ, ਉਹ ਹੈ ਵੀ ਇਹ ਮੁਖਤਲਿਫ ਦੋਸਤਾਂ ਕੋਲ ਪੁਰਾਣੀਆਂ ਨੇ, ਮਰੀਅਮ ਕੋਲ ਸ਼ਾਇਦ ਹੋਵੇ। ਤੇ ਬਾਕੀ ਜਿਹੜਾ ਨਾ ਜੀ ਆਪਣੀ ਲਫਜ਼ਾਲੀ ਦੀ ਬੇਸ ਆਪਣੀ ਵੋਕੈਬਲਰੀ ਨੂੰ ਵਧਾਉਣ ਵਾਸਤੇ ਤੇ ਉਹ ਤੇ ਜ਼ੁਬਾਨ ਜ਼ਿਆਦਾ ਤੋਂ ਜ਼ਿਆਦਾ ਪੜ੍ਹਨੀ ਔਰ ਜਾਣਨੀ ਪੈਂਦੀ ਹੈ। ਔਰ ਮੇਰਾ ਮਸ਼ਵਰਾ ਹੈ ਕਿ ਉਹਦਾ ਬੈਸਟ ਜਿਹੜਾ ਸੋਰਸ ਹੈ ਉਹ ਕਲਾਸਿਕ ਹੁੰਦਾ ਹੈ। ਕਲਾਸਿਕ ਪੜ੍ਹੋ, ਕਲਾਸਿਕ ਕਿਸ ਤਰ੍ਹਾਂ ਪੜ੍ਹੀਏ, ਕਿਤਾਬਾਂ ਤੋਂ ਔਨਲਾਈਨ ਵੀ ਮੌਜੂਦ ਨੇ, ਵਾਰਿਸ ਸ਼ਾਹ ਨੇ ਜਾਂ ਖਵਾਜਾ ਗੁਲਾਮ ਫਰੀਦ ਨੇ ਜਾਂ ਬਾਬਾ ਫਰੀਦ ਨੇ ਜਾਂ ਗੁਰੂ ਨਾਨਕ ਨੇ ਜਾਂ ਕਾਦਰ ਯਾਰ ਨੇ, ਹਾਫਿਜ਼ ਬਰਖੁਰਦਾਰ ਨੇ, ਪੀਲੂ ਨੇ, ਦਮੋਦਰ ਦਾਸ ਨੇ, ਬਹੁਤ ਸਾਡੇ ਚਾਰ ਨੇ ਕਲਾਸਿਕ ਦੇ। ਔਰ ਨਵਾਂ ਲਿਟਰੇਚਰ ਵੀ ਪੜ੍ਹੋ, ਲੇਕਿਨ ਵੋਕੈਬਰੀ ਵਾਸਤੇ ਮੇਰਾ ਮਸ਼ਵਰਾ ਹੈ ਕਿ ਕਲਾਸਿਕ ਪੜ੍ਹੋ, ਕਿਤਾਬਾਂ ਤੋਂ ਪੜ੍ਹੋ। ਔਰ ਸਾਡੇ ਕਲਾਸਿਕ ਦੇ ਵਿੱਚ ਇੱਕ ਖਾਸ ਇਸ਼ੂ ਹੈ ਕਿ ਉਹ ਬਹੁਤ ਅੱਛੇ ਕੁਆਲਿਟੀ ਪਬਲੀਕੇਸ਼ਨਸ ਕਿਤਾਬਾਂ ਸਾਨੂੰ ਵੇਖ ਕੇ ਖਰੀਦਣੀਆਂ ਪੈਂਦੀਆਂ, ਕਿਉਂਕਿ ਬਹੁਤ ਜ਼ਿਆਦਾ ਖਰਾਬੀ ਛਪਾਈ ਦੇ ਵਿੱਚ, ਰਲਾ ਸ਼ਾਇਰੀ ਦੇ ਵਿੱਚ ਬਹੁਤ ਜ਼ਿਆਦਾ ਹੈ। ਬੁੱਲੇ ਸ਼ਾਹ ਦੇ ਵਿੱਚ ਬਹੁਤ ਸਾਨੂੰ ਮਾਮਲਾ ਨਜ਼ਰ ਆਏਗਾ ਔਰ ਵਾਰਿਸ ਸ਼ਾਹ ਦੇ ਵਿੱਚ ਵੀ ਬਹੁਤ ਹੈ। ਅਤੇ ਫਿਰ ਬਹੁਤ ਲੋਕਾਂ ਨੇ ਐਡੀਟਰਸ ਨੇ ਇੱਥੇ ਕੰਮ ਵੀ ਕੀਤਾ ਹੈ ਔਰ ਚੀਜ਼ਾਂ ਐਡਿਟ ਕਰਕੇ ਛਾਪੀਆਂ ਕਿ ਅੱਛਾ ਇਹਨਾਂ ਦਾ, ਕਿਉਂਕਿ ਇਹ ਆਪ ਤਾਂ ਲੋਕ ਇਹ ਲਿਖ ਕੇ ਨਹੀਂ ਸੀਗੇ ਕਿ ਆਪਣੇ ਹੱਥ ਦੀ ਕੋਈ ਲਿਖੀ ਹੋਈ ਚੀਜ਼, ਕਿਉਂਕਿ ਇਹ ਤੇ ਚੱਲਦਾ ਰਿਹਾ ਆਪਣਾ ਓਰਲੀ ਆਇਆ ਗਾਵਣ ਵਾਲਿਆਂ ਤੋਂ, ਗਾਵਣ ਹੀ ਸਨ, ਗਾਵਣ ਵਾਲਿਆਂ ਤੋਂ ਆਇਆ, ਜਿਸ ਤਰ੍ਹਾਂ ਕਿਸੇ ਨੇ ਸੁਣਿਆ ਫਿਰ ਲਿਖ ਲਿਆ ਮਾਡਰਨ ਵੇਲੇ ਦੇ ਵਿੱਚ, ਉਹ ਫਿਰ ਇਸ ਤਰ੍ਹਾਂ ਛਪਾਈ ਦੇ ਵਿੱਚ ਆ ਗਿਆ। ਤੇ ਹੁਣ ਜਿਹੜਾ ਨਾ ਜੀ ਇਹ ਆਪਣਾ ਸੋਸ਼ਲ ਮੀਡੀਆ ਦਾ ਦੌਰ, ਉਹਦੇ ਵਿੱਚ ਇੱਕ ਹੋਰ ਅੱਛੀ ਚੀਜ਼ ਵੀ ਹੈ ਕਿ ਸ਼ੇਅਰਿੰਗ ਬਹੁਤ ਹੀ ਆਸਾਨ ਹੋ ਗਈ ਹੈ ਲੋਕ, ਔਰ ਬੁਰੀ ਚੀਜ਼ ਇਹ ਵੀ ਕਿ ਲੋਕ ਬਗੈਰ ਸੋਚੇ ਸਮਝੇ ਕਿ ਇਹ ਕਲਾਮ ਕਿਹਦਾ ਹੈ, ਉਹਦੇ ਤੇ ਨਾਂ ਬੁੱਲੇ ਸ਼ਾਹ ਦਾ ਲਾ ਕੇ ਕਿਸੇ ਦਾ ਨਾਂ ਲਾ ਕੇ ਮੀਆਂ ਮੁਹੰਮਦ ਫਲਾਣ, ਉਹ ਨਾ ਉਹ ਠੋਕੀ ਜਾ ਰਹੇ ਨੇ ਔਰ ਚਲਾਈ ਜਾ ਰਹੇ ਨੇ। ਹਾਲਾਂਕਿ ਜ਼ਿਆਦਾਤਰ ਕਲਾਮ ਬੁੱਲੇ ਸ਼ਾਹ ਦੇ ਨਾਮ ਤੋਂ ਜਿਹੜਾ ਚੱਲ ਰਿਹਾ ਉਹ ਬੁੱਲੇ ਸ਼ਾਹ ਦਾ ਨਹੀਂ ਹੈ ਔਰ ਕੋਈ ਦੇਖਦਾ ਵੀ ਨਹੀਂ ਹੈ। ਸ਼ੇਅਰ ਕਰਨ ਤੋਂ ਪਹਿਲੇ ਫਾਰਵਰਡ ਕਰਨਾ ਕਿੰਨਾ ਕੁ ਆਸਾਨ ਹੈ ਤੇ ਇੱਕ ਟੱਚ ਦੀ ਜ਼ਰੂਰਤ। ਤੇ ਮੇਰਾ ਖਿਆਲ ਹੈ ਕਿ ਸਾਨੂੰ ਇਹਦੇ 'ਤੇ ਵੀ ਧਿਆਨ ਦੇਣਾ ਚਾਹੀਦਾ ਕਿ ਖਾਮ ਖਾ ਅਸੀਂ ਚੀਜ਼ਾਂ ਡਿਸਕਰੇਜ ਕਰਨਾ ਚਾਹੀਦਾ ਕਿ ਉਹ ਚੀਜ਼ ਜਿਹੜੀ ਇਹਨਾਂ ਸ਼ਾਇਰਾਂ ਦੀ ਨਹੀਂ ਹੈ ਉਹਨੂੰ ਚਲਾਈ ਆਉਣਾ। ਅਤੇ ਵੋਕੈਬਲਰੀ ਵਾਸਤੇ ਦੋ ਨੇ, ਇੱਕ ਤਾਂ ਜ਼ਿੰਦਾ ਜ਼ੁਬਾਨ ਮੌਜੂਦ ਹੈ ਆਪਣੇ ਇਰਦ ਗਿਰਦ ਜਿਹੜੀ ਬੋਲੀ ਜਾ ਰਹੀ ਹੈ ਉੱਥੇ ਲਫ਼ਜ਼ ਮੌਜੂਦ ਨੇ, ਬਾਕੀ ਲਿਟਰੇਚਰ ਦੇ ਵਿੱਚ ਹੈ ਛਪੇ ਹੋਏ ਲਫ਼ਜ਼ ਮੌਜੂਦ ਨੇ, ਅਤੇ ਬਾਕੀ ਛਪੀਆਂ ਹੋਈਆਂ ਡਿਕਸ਼ਨਰੀਜ਼ ਵੀ ਮੌਜੂਦ ਨੇ। ਅਗਰ ਤੁਸੀਂ ਚਾਹੋ ਤਾਂ ਉਹ ਕੁਛ ਲੋਕਾਂ ਨੂੰ ਉਹਦੇ ਤੋਂ ਵੀ ਸਿੱਖਣ ਦਾ ਇੱਕ ਲੈ ਸਕਦੇ ਨੇ ਕਿ ਜੀ ਡਿਕਸ਼ਨਰੀ ਦੇਖ ਕੇ ਨਵੇਂ ਲਫ਼ਜ਼ ਦੇਖਣਾ ਔਰ ਜਾਣਨਾ। ਅਤੇ ਲੇਕਿਨ ਇਹ ਜਿਸ ਤਰ੍ਹਾਂ ਤੁਹਾਨੂੰ ਹੁਣ ਸਹੂਲਤ ਹੈ ਪੜ੍ਹਨ ਦੇ ਵਿੱਚ, ਪੜ੍ਹੋ ਔਰ ਜਾਣੋ ਔਰ ਸਿੱਖੋ। ਸ਼ੌਕਤ ਜੀ ਮੈਂ ਤੁਹਾਨੂੰ ਕਹਾਂਗੀ ਅਗਰ ਤੁਹਾਨੂੰ ਇੰਨਾ ਇੰਟਰਸਟ ਹੈ ਨਾ, ਤੇ ਮੈਂ ਕਿਉਂਕਿ ਉਹ ਕਲਾਸ ਅਟੈਂਡ ਕਰ ਰਹੀ ਹਾਂ ਡਾਕਟਰ ਮਨਜ਼ੂਰ ਨਾਲ ਕਲਾਸੀਕਲ ਪੋਇਟ, ਮੈਨੂੰ ਕਿਉਂਕਿ ਬਹੁਤ ਉਹਦਾ ਫਾਇਦਾ ਹੋ ਰਿਹਾ ਔਰ ਬਿਲਕੁਲ ਜਿਸ ਤਰ੍ਹਾਂ ਤੁਹਾਡੀ ਕਿਉਰਿਓਸਿਟੀ ਹੈ ਨਾ, ਤੇ ਮੈਂ ਉਹ ਸਾਰੇ ਕਲਾਸੀਕਲ ਪੋਇਟਸ ਦਾ ਉਹ ਬਹੁਤ ਹੀ, ਕਿਉਂਕਿ ਉਹ ਪੂਰਾ ਲੈਂਗੁਏਜ ਵੀ ਉਹੀ ਹੈ, ਅਸੀਂ ਉਹਦੀ ਕਰ ਚੁੱਕੇ ਹਾਂ ਇੱਕ ਬਾਬਾ ਫਰੀਦ ਗੰਜਸ਼ੰਕਰ ਦੀ ਕਲਾਸ ਔਰ ਨੈਕਸਟ ਟਾਈਮ ਸਾਡੀ ਉਹਦੀ ਉਹ ਸੰਡੇ ਨੂੰ ਕਲਾਸ ਹੁੰਦੀ ਹੈ। ਇਫ ਯੂ ਵਾਂਟ ਟੂ ਮਤਲਬ ਲਰਨ ਮੋਰ ਤੇ ਉਹ ਤੁਸੀਂ ਕਲਾਸ, ਤੁਹਾਡੀ ਆਪਣਾ ਚੋਇਸ ਔਰ ਡਿਸੀਜਨ ਹੈ।
ਬਟ ਕਿਉਂਕਿ ਮੈਨੂੰ ਕਿਉਂਕਿ ਉਹਦਾ ਬਹੁਤ ਫਾਇਦਾ ਹੋ ਰਿਹਾ ਔਰ ਉਸ ਤੋਂ ਪਹਿਲੇ ਅਸੀਂ ਕੀਤੀ ਹੈ ਹਿਸਟਰੀ ਆਫ ਪੀਪਲ ਆਫ ਪੰਜਾਬ ਉਹ ਪੂਰਾ ਬੈਕਗਰਾਉਂਡ ਸਮਝ ਨਾਲ ਇੰਨਾ ਫਾਇਦਾ ਹੋਇਆ ਹੈ ਇੰਨਾ ਫਾਇਦਾ ਹੋਇਆ ਕਿ ਮੈਂ ਨੋਰਮਲੀ ਬੁੱਕਸ ਪੜ੍ਹਦੀ ਸਾਂ ਮੈਨੂੰ ਉਸ ਤਰ੍ਹਾਂ ਨਹੀਂ ਸੀ ਮਜ਼ਾ ਆਉਂਦਾ ਜਿੱਦਾਂ ਕਿ ਤੁਸੀਂ ਜਿੱਦਾਂ ਕਿਸੇ ਇੱਕ ਸਕੋਲਰ ਜਾਂ ਜਿਸ ਤਰ੍ਹਾਂ ਹੁਣ ਅਬਾਸ ਸਾਹਿਬ ਨੇ ਸਾਨੂੰ ਕਲਾਸ ਪੜ੍ਹਾਈ ਹੈ ਇਹ ਜਿਹੜਾ ਵੈ ਇਹਦਾ ਜਿਸ ਤਰ੍ਹਾਂ ਫਾਇਦਾ ਹੁੰਦਾ ਹੈ ਬੇਸ਼ੱਕ ਔਰ ਇਹ ਮੇਰਾ ਖਿਆਲ ਹੈ ਜਿਹੜਾ ਔਨਲਾਈਨ ਟੈਕਨੀਕ ਹੈ ਇਹਦਾ ਬਹੁਤ ਐਡਵਾਂਟੇਜ ਹੋਇਆ ਕਿ ਅਸੀਂ ਦੁਨੀਆਂ ਦੇ ਕਿਸੇ ਮੁਲਕ 'ਤੇ ਬੈਠੇ ਹਾਂ ਅਤੇ ਅਸੀਂ ਤੁਸੀਂ ਮਤਲਬ ਲੋਕਡਾਊਨ ਦਾ ਇੱਕ ਬਹੁਤ ਫਾਇਦਾ ਵੀ ਹੋਇਆ ਜਿੱਥੇ ਬਹੁਤ ਸਾਰੇ ਨੁਕਸਾਨ ਵੀ ਹੋਏ ਅਤੇ ਤੁਸੀਂ ਥੋੜ੍ਹਾ ਜਿਹਾ ਉਹ ਬੇਸ਼ੱਕ ਉਹ ਵੀ ਸੋਚ ਲਓ ਕਿਉਂਕਿ ਖਾਲੀ ਜਦੋਂ ਅਸੀਂ ਬਗੈਰ ਗਾਈਡਲਾਈਨ ਦੇ ਕਿਤਾਬਾਂ ਪੜ੍ਹਦੇ ਹਾਂ ਨਾ ਤਾਂ ਬਹੁਤ ਸਾਰੇ ਕੁਐਸਚਨਸ ਆਉਂਦੀਆਂ ਬੜੇ ਕਨਫਿਊਜ਼ ਹੋ ਜਾਂਦੇ ਹਾਂ ਕਿਉਂਕਿ ਇਹ ਜਿਸ ਤਰ੍ਹਾਂ ਦੱਸ ਰਹੇ ਨੇ ਅਬਾਸ ਸਾਹਿਬ ਕਿ ਨੈੱਟ ਤੋਂ ਮੈਂ ਵੀ ਬੜਾ ਕੁਝ ਕੀਤਾ ਵੀ ਉਹ ਪਤਾ ਹੀ ਨਹੀਂ ਚੱਲਦਾ ਬੁੱਲੇ ਸ਼ਾਹ ਦੀ ਲੈਂਗੁਏਜ ਕੀ ਹੈ ਹੁਣ ਜਿਸ ਤਰ੍ਹਾਂ ਡਾਕੂਮੈਂਟ ਮਨਜ਼ੂਰ ਕਰ ਰਹੇ ਨੇ ਉਹਦੇ 'ਚ ਮੈਨੂੰ ਉਹ ਵੋਕੈਬਲਰੀ ਦਾ ਹੀ ਫਸਟ ਟਾਈਮ ਪਤਾ ਚੱਲ ਰਿਹਾ ਕਿ ਬਾਬਾ ਫਰੀਦ ਦੀ 12ਵੀਂ ਸਦੀ ਦੇ ਬਾਬਾ ਫਰੀਦ ਗੰਜ ਸ਼ਕਰ ਦੇ ਜਿਹੜੇ ਸ਼ਲੋਕ ਸਨ ਬਾਕੀ ਔਰ ਉਹਨਾਂ ਦੀ ਲੈਂਗੁਏਜ ਨੂੰ ਵੀ ਸਮਝ ਆ ਰਹੀ ਹੈ ਉਹਦੇ ਮੀਨਿੰਗ ਵੀ ਸਮਝ ਆ ਰਿਹਾ ਉਹਨਾਂ ਦੀ ਫਿਲੋਸਫੀ ਵੀ ਸਮਝ ਆ ਰਹੀ ਹੈ ਸੋਸ਼ੋ ਇਕਨੋਮਿਕ ਪੋਲੀਟੀਕਲ ਇਨਫਲੂਐਂਸ ਉਸ ਜ਼ਮਾਨੇ ਦਾ ਜਿਹੜਾ ਉਹ ਵੀ ਇਸ ਲਈ ਕਿ ਕਿਉਂਕਿ ਮੈਨੂੰ ਫਾਇਦਾ ਹੋ ਰਿਹਾ ਤੇ ਮੈਂ ਕਿਹਾ ਆਈ ਮਸਟ ਕਨਵੇ ਟੂ ਯੂ ਐਸ ਵੈਲ ਜੀ ਇਨਸ਼ਾਅੱਲਾ ਮੈਂ ਡਾਕਟਰ ਸਾਹਿਬ ਮਨਜ਼ੂਰ ਸਾਹਿਬ ਨਾਲ ਗੱਲ ਕਰਾਂਗਾ ਕਿ ਅਗਰ ਮੈਂ ਕਲਾਸ 'ਚ ਸ਼ਾਮਿਲ ਹੋ ਸਕਣਾ ਸ਼ਾਹ ਮੁਖੀ ਦੀ ਤੇ ਮੈਂ ਫਿਰ ਨਾ ਬਹੁਤ ਮਿਹਰਬਾਨੀ ਤੁਹਾਡੀ ਮੈਂ ਨਾ ਅਸਲ 'ਚ ਇਹ ਸੋਚ ਰਿਹਾ ਸਾਂ ਜਿਵੇਂ ਉਰਦੂ ਵਿੱਚ ਨਾ ਫਿਰੋਜ਼ੁਲ ਲੁਗਾਤ ਤੇ ਬੋਰਡ ਵਾਲੇ ਉਰਦੂ ਬੋਰਡ ਵਾਲਿਆਂ ਨੇ ਵੀ ਬਣਾਈ ਕੋਈ ਐਸਾ ਮੁਸ਼ਕਿਲ ਲਫ਼ਜ਼ ਆ ਜਾਂਦਾ ਤੁਹਾਨੂੰ ਪਤਾ ਨਹੀਂ ਲੱਗਦਾ ਹੈ ਕੀ ਹੈ ਜੇ ਤੁਸੀਂ ਖੁਦ ਸੋਚਦੇ ਹੋ ਕਿ ਉਰਦੂ 'ਚ ਇਹ ਲਫ਼ਜ਼ ਹੈ ਮੈਨੂੰ ਪੰਜਾਬੀ 'ਚ ਕੀ ਕਹਾਂਗੇ ਜਾਂ ਇੰਗਲਿਸ਼ 'ਚ ਹੈ ਮੈਨੂੰ ਪੰਜਾਬੀ 'ਚ ਕੀ ਕਹਾਂਗੇ ਮੈਂ ਇਸ ਸੋਚ ਨਾਲ ਕਹਿ ਰਿਹਾ ਸਾਂ ਸਰਦਾਰ ਮੁਹੰਮਦ ਦੀ ਡਿਕਸ਼ਨਰੀ ਹੈ ਫਿਰ ਪਲਾਕ ਨੇ ਹੁਣ ਨਵੀਂ ਡਿਕਸ਼ਨਰੀ ਛਾਪੀ ਹੈ ਫਿਰ ਇੱਕ ਤਨਵੀਰ ਬੁਖਾਰੀ ਦੀ ਹੈ ਕਾਫੀ ਸਾਰੀ ਡਿਕਸ਼ਨਰੀਸ ਨੇ ਜਮੀਲ ਪਾਲ ਨੇ ਵੀ ਡਿਕਸ਼ਨਰੀ ਤੇ ਕੰਮ ਕੀਤਾ ਹਾਂ ਤੇ ਉਹ ਤੁਸੀਂ ਡਿਕਸ਼ਨਰੀ ਰੱਖੋ ਔਰ ਤੁਸੀਂ ਦੇਖਦੇ ਰਹੋ ਉਸ ਤੋਂ ਤੁਹਾਨੂੰ ਬਹੁਤ ਕੁਛ ਪਤਾ ਦੂਸਰਾ ਮੈਂ ਗੱਲ ਕਹਿ ਰਹੀ ਸੀ ਕਿ ਦੇਖੋ ਡਿਕਸ਼ਨਰੀਜ਼ ਕੀ ਨੇ ਕਲਾਸਿਕ ਹੈ ਲਿਟਰੇਚਰ ਹੈ ਲੇਕਿਨ ਜ਼ਿੰਦਾ ਜ਼ੁਬਾਨ ਜਿਹੜੀ ਲਿਵਿੰਗ ਲੈਂਗੁਏਜ ਹੈ ਉਹ ਵੀ ਦੇਖੋ ਆਪਣੇ ਇਰਦ ਗਿਰਦ ਉੱਥੇ ਲਫ਼ਜ਼ ਨੇ ਮੌਜੂਦ ਨੇ ਔਰ ਆਸਫ ਖਾਨ ਕਹਿੰਦੇ ਹੁੰਦੇ ਸਨ ਜਦੋਂ ਅਸੀਂ ਪੰਜਾਬੀ ਪੜ੍ਹਨੀ ਸ਼ੁਰੂ ਕੀਤੀ ਨਵੇਂ ਲਫ਼ਜ਼ ਹੁੰਦੇ ਸਨ ਔਰ ਪੁੱਛਣੇ ਫਿਰ ਅਸੀਂ ਇੱਕ ਦੂਸਰੇ ਕੋਲੋਂ ਪੁੱਛਣੇ ਸਨ ਡਿਕਸ਼ਨਰੀਆਂ ਤੱਕ ਕੀ ਕੋਈ ਇੰਨੀ ਰਸਾਈ ਨਹੀਂ ਸੀ ਹੁੰਦੀ ਉਹ ਕਹਿੰਦੇ ਸਨ ਤੁਸੀਂ ਆਪਣੀ ਪਰਸਨਲ ਡਿਕਸ਼ਨਰੀ ਬਣਾਓ ਨਵੇਂ ਲਫ਼ਜ਼ ਜਿਹੜੇ ਤੁਸੀਂ ਦੇਖਦੇ ਹੋ ਨਾ ਮਾਣੀ ਲੱਭਦੇ ਹੋ ਤੇ ਤੁਸੀਂ ਆਪਣੀ ਨੋਟ ਕਰਦੇ ਜਾਇਆ ਕਰੋ ਨੋਟਬੁੱਕ ਬਣਾਓ ਆਪਣੀ ਇੱਕ ਜਗ੍ਹਾ ਤੇ ਲਿਖਿਆ ਕਰੋ ਆਪਣੀ ਜ਼ਾਤੀ ਡਿਕਸ਼ਨਰੀ ਦੀ ਤੇ ਇਹ ਵੀ ਇੱਕ ਮਜ਼ੇਦਾਰ ਚੀਜ਼ ਹੈ ਤੇ ਲਿਵਿੰਗ ਲੈਂਗੁਏਜ ਵੀ ਹੁਣ ਕੋਈ ਲਫ਼ਜ਼ ਅਸੀਂ ਪੜ੍ਹਨੇ ਆ ਤੇ ਫਿਰ ਅਸੀਂ ਦੇਖਦੇ ਹਾਂ ਕਿ ਅੱਛਾ ਕਿੱਥੋਂ ਇਹਦਾ ਮਤਲਬ ਵੀ ਹੈ ਔਰ ਫਿਰ ਇਹ ਵੇ ਕਿ ਅੱਛਾ ਇਹ ਫਲਾਣੇ ਇਲਾਕੇ ਦਾ ਬੰਦਾ ਉਹਨੂੰ ਪੁੱਛੀਏ ਕਿ ਅੱਛਾ ਤੁਹਾਡੇ ਇਲਾਕੇ 'ਚ ਲਫ਼ਜ਼ ਕਿਵੇਂ ਬੋਲਿਆ ਜਾਂਦਾ ਕਿਸ ਬਾਣੀ 'ਚ ਬੋਲਿਆ ਜਾਂਦਾ ਉਹ ਫਿਰ ਦੱਸ ਦਿੰਦੇ ਕਿਉਂਕਿ ਉਹ ਜ਼ਿੰਦਾ ਜ਼ੁਬਾਨ ਦਾ ਹਿੱਸਾ ਹੈ ਉੱਥੋਂ ਪਤਾ ਚੱਲਦਾ ਹੈ ਕਿ ਅੱਛਾ ਜੀ ਇਹ ਲਫ਼ਜ਼ ਐਵੇਂ ਬੋਲਿਆ ਜਾਂਦਾ ਹੈ ਇਹ ਵਰਤੋਂ ਇਸ ਤਰ੍ਹਾਂ ਤੇ ਬਹੁਤ ਸਾਰੇ ਲਫ਼ਜ਼ ਜਿਹੜੇ ਨੇ ਲੋਕ ਛੱਡਦੇ ਵੀ ਜਾ ਰਹੇ ਨੇ ਉਹਨਾਂ ਦੀ ਵਰਤੋਂ ਪੁਰਾਣੇ ਲਫ਼ਜ਼ਾਂ ਦੀ ਲੇਕਿਨ ਅਬਾਸ ਸਾਹਿਬ ਦੇਖੋ ਜਿਹੜੇ ਕਲਾਸਿਕਲ ਲਫ਼ਜ਼ ਨੇ ਉਹਨਾਂ ਦੀ ਆਪਣੀ ਜਗ੍ਹਾ ਹੈ ਉਹ ਆਪਣੀ ਜਗ੍ਹਾ ਹੈ ਮੈਨੂੰ ਬੜਾ ਉਹ ਵੀ ਜਿਹੜੀ ਜਗ੍ਹਾ ਜੇ ਨਾ ਉਹ ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬਾਬਾ ਫਰੀਦ ਦੀ ਅਸੀਂ ਕਲਾਸ ਅਟੈਂਡ ਕੀਤੀ ਉਹ ਮੈਨੂੰ ਇੰਨਾ ਇੰਟਰਸਟਿੰਗ ਉਹ ਵਾਲਾ ਲੈਕਚਰ ਲੱਗਿਆ ਸੈਸ਼ਨ ਕਿ ਤੁਸੀਂ ਮੈਂ ਆਮ ਵੈਰੀ ਓਨੈਸਟ ਇਨ ਮਾਈ ਓਪੀਨੀਅਨ ਤੁਸੀਂ ਯਕੀਨ ਕਰੋ ਉਸ ਕਲਾਸ ਤੋਂ ਬਾਅਦ ਨਾ ਮੈਂ ਸਾਰੀ ਰਾਤ ਜਾਗ ਕੇ ਨਾ ਮੈਂ ਪੂਰਾ ਫਿਰ ਉਹ ਲੱਭਾਂ ਗੂਗਲ ਤੇ ਜਾ ਕੇ ਮੀਡੀਆ ਦੇ ਉੱਤੇ ਬਾਬਾ ਫਰੀਦ ਗੰਜ ਸ਼ਕਰ ਦਾ ਮੈਨੂੰ ਕਈ ਚੀਜ਼ਾਂ ਦਾ ਪਤਾ ਚੱਲਿਆ ਕਿੰਨੇ ਲੋਕਾਂ ਨੇ ਗਲਤ ਔਰ ਜਿਹੜੇ ਸ਼ਲੋਕ ਜਿਹੜੇ ਨੇ ਜਿਹੜੇ ਡਾਕਟਰ ਸਾਹਿਬ ਨੇ ਕਰਵਾਏ ਉਸ ਜ਼ਬਾਨ ਦਾ ਕਿਹੜਾ ਫਰਕ ਹੈ ਉਹ ਮੈਨੂੰ ਐਂਡ ਆਈ ਵਾਜ਼ ਸੋ ਪ੍ਰਾਊਡ ਆਫ ਮਾਈ ਸੈਲਫ ਕਿ ਮੈਂ ਲਾਈ ਦੀਆਂ ਅੱਖਾਂ ਉਹ ਮਤਲਬ ਜ਼ਾਹਿਰ ਮੇਰੇ ਬੱਚੇ ਅੱਜ ਕੱਲ੍ਹ ਮੈਂ ਦੱਸਿਆ ਤੁਹਾਨੂੰ ਬੇਟੀ ਦੇ ਹਸਬੈਂਡ ਪਾਕਿਸਤਾਨ ਗਏ ਸੋ ਆਈ ਗੋਟ ਮਚ ਟਾਈਮ ਤੇ ਉਹ ਮੈਂ ਦੇਖਿਆ ਤੇ ਕਈ ਚੀਜ਼ਾਂ ਦੀ ਇੱਕ ਸੈਲਫ ਲਰਨਿੰਗ ਹੋਈ ਤੇ ਸਾਨੂੰ ਈਵਨ ਉਹ ਕਲਾਸੀਕਲ ਪੜ੍ਹਨਾ ਮੈਨੂੰ ਇੰਨਾ ਮੁਸ਼ਕਿਲ ਲੱਗਦਾ ਸੀ ਕਿ ਮੈਂ ਕਦੀ ਸੋਚਦੀ ਵੀ ਨਹੀਂ ਸਾਂ ਬਿਲਕੁਲ ਸਹੀ ਸ਼ੌਕ ਸੀ ਲੇਕਿਨ ਮੈਂ ਡਰ ਜਾਂਦੀ ਸਾਂ ਨਾ ਕਿ ਨਹੀਂ ਇੰਨਾ ਮੁਸ਼ਕਿਲ ਹੈ ਮੈਨੂੰ ਕੀ ਪਤਾ ਚੱਲਣਾ ਇਹ ਲਫ਼ਜ਼ਾਂ ਦਾ ਜਾਂ ਕੁਝ
ਤੇ ਤੁਸੀਂ ਜਿਹੜੇ ਪਾਕਿਸਤਾਨ ਚੋਂ ਸਾਰੇ ਯੂ ਆਰ ਵੈਰੀ ਲੱਕੀ ਕਿ ਤੁਹਾਡੇ ਕੋਲ ਹਰ ਸ਼ੈ ਹੈ। ਅਸੀਂ ਤੇ ਇੱਥੇ ਵਜ਼ਨ ਦੇ ਹੱਥੋਂ ਉਹ ਕੁਛ ਕਿਤਾਬਾਂ ਮੰਗਾਉਣੀ ਪਈਆਂ ਤੇ ਮੇਰਾ ਮੀਆਂ ਕਹਿੰਦਾ ਪਿਆ ਵੀ 20 ਕੇਜੀ ਤੇ 35 ਕੇਜੀ ਤੇ ਤੇਰੀਆਂ ਕਿਤਾਬਾਂ ਦਾ ਕੰਮ ਹੁੰਦਾ, ਮੈਂ ਨਹੀਂ ਲਿਆ ਸਕਦਾ। ਹੁਣ ਦੇਖੋ ਨਾ, ਤੁਸੀਂ ਤੇ ਹਰ ਚੀਜ਼ ਹੈਂਡੀ ਤੁਸੀਂ ਲੈ ਸਕਦੇ ਹੋ ਉੱਥੋਂ। ਹੁਣ ਵਾਰਿਸ ਸ਼ਾਹ ਦੀ ਜਿਹੜੀ ਬੋਲੀ ਹੈ ਇਹ ਲਿਵਿੰਗ ਬੋਲੀ ਹੈ, ਖਵਾਜਾ ਫਰੀਦ ਦੀ ਜਿਹੜੀ ਬੋਲੀ ਹੈ ਉਹ ਲਿਵਿੰਗ ਬੋਲੀ ਹੈ। ਹੁਣ ਵਾਰਿਸ ਸ਼ਾਹ ਪੜ੍ਹਨ ਲੱਗਿਆਂ ਅਗਰ ਮੈਂ ਲਫ਼ਜ਼ ਮੇਰਾ ਆ ਜਾਂਦੇ ਨੇ ਮੁਸ਼ਕਲ ਲਫ਼ਜ਼, ਜਾਂ ਮੈਂ ਡਿਕਸ਼ਨਰੀ ਵੇਖਾਂ, ਜਾਂ ਮੈਂ ਦੇਖਾਂ ਕਿ ਅੱਛਾ ਲੋਕ ਕਿਵੇਂ ਬੋਲਦੇ ਨੇ, ਮੈਂ ਉਹਨਾਂ ਕੋਲੋਂ ਪੁੱਛਾਂ, ਤੇ ਇਹ ਦੋ ਤਰੀਕੇ ਨੇ ਤੇ ਇਹ ਦੋਵੇਂ ਵਰਤਣੇ ਚਾਹੀਦੇ ਨੇ। ਲਿਵਿੰਗ ਬੋਲੀ ਦੇ ਵਿੱਚੋਂ ਉਹਦੇ ਮਾਣੇ ਲਈਏ ਤੇ ਉਹ ਠੀਕ ਹੈ, ਅਗਰ ਉਹ ਅਸੀਂ ਕਰ ਸਕੀਏ ਸਾਡੀ ਐਕਸੈਸ ਹੋਵੇ ਤੇ, ਪਰ ਨਾ ਡਿਕਸ਼ਨਰੀਜ਼ ਨੇ ਲੋਕ ਨੇ। ਠੀਕ ਜੀ, ਫਿਰ ਅਸੀਂ ਅਗਲੀ ਕਲਾਸ ਮਿਲਦੇ ਹਾਂ, ਬਾਕੀ ਕੁਛ ਚੀਜ਼ਾਂ ਸ਼ੇਅਰ ਕਰ ਦਿੰਦੇ ਹਾਂ, ਸਲਾਈਡ ਵੀ ਔਰ ਕੁਛ ਡਿਕਸ਼ਨਰੀਜ਼ ਔਰ ਹੋਰ ਕੁਛ ਲਿੰਕਸ ਮੈਂ ਕਰ ਦਾਂਗਾ, ਤੁਸੀਂ ਵੀ ਕੁਛ ਦੇਖੋ ਮਟੀਰੀਅਲ ਮਿਲੇ ਜਿਹੜਾ ਵੀ ਹੈ ਉਸੇ ਸ਼ੇਅਰ ਕਰ ਸਕਦੇ ਹੋ ਅਸੀਂ ਗਰੁੱਪ ਚ। ਹਾਂਜੀ, ਆਖਰੀ ਗੱਲ ਮੈਂ ਅਲੀ ਜ਼ਫਰ ਬੱਚੇ ਕੋਲੋਂ, ਮੈਂ ਬੜੀ ਇੰਪ੍ਰੈਸ ਹੋਈ ਹਾਂ ਕਿ ਆਪਣਾ ਲਮਸ ਦਾ ਬੱਚਾ ਹੈ ਤੇ ਉਹ ਗੁਰਮੁਖੀ ਔਰ ਪੰਜਾਬੀ ਵੱਲ ਆਇਆ ਹੈ ਔਰ ਸੇਮ ਇਜ਼ ਹੇਅਰ ਕਿ ਮਰੀਅਮ, ਮਾਸ਼ਾਅੱਲਾ ਬੇਟਾ ਤੁਸੀਂ ਸਾਡੇ ਤੋਂ ਕਿੰਨੇ ਅਹੈਡ ਹੋ, ਕਿ ਮਤਲਬ ਮੈਂ ਕੀਤਾ ਸੀ ਆਈ ਗੈਸ 90 ਚ ਮਾਸਟਰਸ ਸੀ ਮੈਂ ਕੀਤਾ, 90 ਜਾਂ ਮੇਰਾ ਸੈਸ਼ਨ 88 ਦਾ, ਔਰ ਉਦੋਂ ਦਾ ਕਰਕੇ ਮੈਨੂੰ ਕਿੰਨੇ ਸਾਲ ਲੱਗੇ, ਮਤਲਬ ਮੈਨੂੰ ਲਾਸਟ 5 ਸਾਲ ਤੋਂ ਹੈ ਨਾ ਮੈਂ ਪੰਜਾਬੀ ਵਾਲੇ ਪਾਸੇ ਆਈ, ਔਰ ਆਈ ਐਮ ਸੋ ਪ੍ਰਾਊਡ ਆਫ ਯੂ ਬੋਥ ਯੰਗ ਯੂਥ ਤੇ ਕਿ ਤੁਸੀਂ ਕਿੰਨੀ ਜਲਦੀ ਸਾਡੇ ਤੋਂ ਕਿੰਨੇ ਅਹੈਡ ਹੋ ਕਿ ਤੁਸੀਂ ਆਪਣੇ ਕਲਚਰ ਨਾਲ ਕਿੰਨੀ ਜਲਦੀ ਜੁੜੇ। ਠੀਕ ਹੈ, ਔਰ ਮਤਲਬ ਜਿਸ ਤਰ੍ਹਾਂ ਤੁਸੀਂ ਲਿਟਰੇਚਰ ਕਰਕੇ ਤੇ ਤੁਸੀਂ ਹੁਣ ਪੰਜਾਬੀ ਵਾਲੇ, ਔਰ ਦੈਟ ਇਜ਼ ਫਿਨੋਮੀਨਲ, ਔਰ ਜ਼ਫਰ ਵੱਲੋਂ ਤੇ ਮੈਂ ਅਲੀ ਜ਼ਫਰ ਵੱਲੋਂ ਤੇ ਮੈਂ ਬਹੁਤ ਖੁਸ਼ ਹੋਈ ਹਾਂ ਕਿਉਂਕਿ ਲਮਸ ਇਜ਼ ਆ ਮੈਂ ਖੁਦ ਵੀ ਬੀਕਨ ਦੀ ਮੈਂ ਬਹੁਤ ਕੰਮ ਕੀਤਾ ਜਦੋਂ ਮੈਂ ਪਾਕਿਸਤਾਨ ਚ ਸਾਂ, ਮੈਂ ਪ੍ਰਾਈਵੇਟ ਸੈਕਟਰ ਚ ਐਜੂਕੇਸ਼ਨਿਸਟ, ਮੈਂ ਬੀਕਨ ਚ ਰਹੀ ਸੀ ਤੇ ਮੈਂ ਉਸ ਕਲਾਸ ਔਰ ਕਲਾਸ ਤੇ ਖੈਰ ਆਈ ਡੋਂਟ ਬਿਲੀਵ ਔਨ ਕਲਾਸਿਸ, ਬਟ ਮੈਂ ਵੈਸੇ ਥੋੜਾ ਕਹਿ ਰਹੀ ਹਾਂ ਕਿਉਂਕਿ ਉੱਥੇ ਜਿਹੜੇ ਸਟੂਡੈਂਟਸ ਜਾਂਦੇ ਨੇ ਜਾਂ ਮੇਰੇ ਵੀ ਜਿਹੜੇ ਸਟੂਡੈਂਟਸ ਹਨ ਉਹ ਇਸ ਪਾਸੇ ਆਉਣ ਵਾਲੇ ਬੱਚੇ ਨਹੀਂ ਸੀ, ਬਟ ਇਟ ਇਜ਼ ਵੈਰੀ ਵੈਰੀ ਪ੍ਰਾਊਡ ਮੂਮੈਂਟ ਕਿ ਅਲੀ ਜ਼ਫਰ ਤੁਸੀਂ ਆਪਣੇ ਹੋਰ ਵੀ ਜਿਹੜੇ ਸਟੂਡੈਂਟਸ ਜਾਂ ਜਿਹੜੇ ਤੁਹਾਡੇ ਪੀਅਰ ਗਰੁੱਪ ਹੈ ਤੁਸੀਂ ਉਹਨਾਂ ਨੂੰ ਇਸ ਪਾਸੇ ਲੈ ਕੇ ਆਓ, ਆਪਣੀ ਪੰਜਾਬੀ ਵੱਲ ਲੈ ਕੇ ਆਓ, ਬਿਕੋਜ਼ ਅਸੀਂ ਜਿਹੜਾ ਈਵਨ ਹੈ ਯੂਨੀਵਰਸਿਟੀ ਦੇ ਵੀ ਜਿਹੜੇ ਮਾਸ਼ਾਅੱਲਾ ਸਾਰੇ ਸੀਨੀਅਰ ਔਰ ਜਿੰਨੇ ਸਾਡੇ ਨੇ ਜਿਹਨਾਂ 'ਚ ਸਾਰੇ ਸਾਡੇ ਟੀਚਰਸ ਵੀ ਸ਼ਾਮਿਲ ਨੇ ਔਰ ਉਹਦਾ ਥੋੜ੍ਹਾ ਜਿਹਾ ਅਸੀਂ ਹਿੱਸਾ, ਅਸੀਂ ਆਪਣੀ ਇਸ ਪੰਜਾਬੀ ਜ਼ਬਾਨ ਨੂੰ ਔਰ ਪੰਜਾਬੀ ਕਲਚਰ ਨੂੰ ਜਿਹੜਾ ਇੰਨੇ ਸਾਲਾਂ ਤੋਂ ਜਿਹਦੇ ਨਾਲ ਦਰੋਹ ਹੋਇਆ, ਜਿਹਦੇ ਨਾਲ ਇਨਜਸਟਿਸ ਔਰ ਬਹੁਤ ਸਾਰੀ ਕੌਨਸਪਰੇਸੀਜ਼ ਨਾਲ ਨੂੰ ਪਿੱਛੇ ਰੱਖਿਆ ਗਿਆ ਔਰ ਜਿਹਦੀ ਵਜ੍ਹਾ ਨਾਲ ਸਾਡਾ ਪਾਕਿਸਤਾਨ ਬਾਹਰ ਦੇ ਮੁਲਕਾਂ 'ਚ ਬਦਨਾਮ ਹੋ ਰਿਹਾ, ਐਸ ਏ ਜੋ ਕੁਛ ਹੈ ਹੁਣ ਸੜਕਾਂ ਤੇ ਹੋ ਰਿਹਾ, ਯੂ ਨੋ ਫੋਰ ਅਸ ਹੂ ਆਰ ਲਿਵਿੰਗ ਓਵਰਸੀਜ਼, ਪਾਕਿਸਤਾਨੀਆਂ ਲਈ ਅਸੀਂ ਬੇਸ਼ੱਕ ਬ੍ਰਿਟਿਸ਼ਰ ਹੋ ਗਏ ਹਾਂ, ਸਾਡੇ ਲਈ ਇੰਨੀ ਇਹ ਇੰਬੈਰਸਮੈਂਟ ਹੈ ਜਦੋਂ ਹੋਏ ਕਿ ਅੱਛਾ ਵਟ ਇਜ਼ ਹੈਪਨਿੰਗ, ਮੇਰਾ ਨੈਕਸਟ ਡੋਰ ਅੱਜ ਮੈਨੂੰ ਬਾਹਰ ਮੈਂ ਗਾਰਡਨ ਨੂੰ ਪਾਣੀ ਦੇ ਰਹੀ ਸਾਂ ਤੇ ਉਹਨੇ ਕਿਹਾ ਵਟ ਇਜ਼ ਹੈਪਨਿੰਗ ਇਨ ਪਾਕਿਸਤਾਨ, ਇਜ਼ ਦੈਟ ਰਮਦਾਨ, ਤੇ ਮੈਂ ਉਹਨੂੰ ਨਾ ਉਹਨੂੰ ਆਪਣੇ ਕੰਟਰੀ ਨੂੰ ਡਿਫੈਂਡ ਕਰਨ ਲਈ ਔਰ ਨਾਲੇ ਮੈਂ ਗਾਰਡਨ ਨੂੰ ਪਾਣੀ ਦੇ ਰਹੀ ਹਾਂ, ਨਾਲੇ ਮੈਂ ਉਸ ਗੋਰੇ ਨੂੰ ਸਾਡਾ ਫਰੈਂਡ ਹੈ ਨੇਬਰ ਹੈ ਸਾਡਾ ਉਹ 80 ਈਅਰਸ ਦਾ, ਤੇ ਨਾਲੇ ਉਹਨੂੰ ਮੈਂ ਐਕਸਪਲੇਨ ਕਰਨੀ ਆ ਨੋ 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 ਰੋਏ ਇਟਸ ਨੋਟ ਲਾਈਕ ਦੈਟ, ਇਟਸ ਜਸਟ ਅ ਵਨ ਸਮਾਲ ਗਰੁੱਪ, ਔਰ ਉਹ ਲੋਕਾਂ ਨੂੰ ਪਤਾ ਹੈ ਕਿ ਮੈਂ ਆਪਣੀ ਲੈਂਗੁਏਜ ਆਪਣੇ ਰੂਟਸ ਦੇ ਨਾਲ ਜੁੜੀ ਹੋਈ ਹਾਂ ਔਰ ਉਹ ਮੇਰੀ ਸਾਡੀ ਜ਼ਿਆਦਾ ਰਿਸਪੈਕਟ ਕਰਦੇ ਆ। ਸੋ ਤੁਸੀਂ ਬੱਚੇ ਜਿਹੜੇ ਹੋ ਲਾਈਕ ਮਰੀਅਮ ਹੋਏ, ਆਈ ਡੋਂਟ ਨੋ ਸ਼ੌਕਤ ਨੇ ਤੁਸੀਂ ਹੋ, ਤੁਸੀਂ ਆਪਣੇ ਸਰਾਊਂਡਿੰਗ 'ਚ ਜ਼ਰੂਰ ਇਸ ਚੀਜ਼ ਦਾ ਨਾ ਵਰਬਲੀ ਜ਼ਰੂਰ ਆਪਣੇ ਗਰੁੱਪਸ ਦੇ ਵਿੱਚ ਦੂਜਿਆਂ ਨੂੰ ਕਵੋ, ਉਹਨਾਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਸਭ ਕੁਝ ਜਿਹੜਾ ਵੈ ਉਹਨਾਂ ਨੂੰ ਕਰੋ, ਕਿਉਂਕਿ ਇਟਸ ਵੈਰੀ ਵੈਰੀ ਇੰਪੋਰਟੈਂਟ, ਅੱਗੇ ਫਿਊਚਰ ਤੁਹਾਡੇ ਹੱਥਾਂ 'ਚ ਹੈ। ਅਸੀਂ ਲੋਕ ਤੇ ਹੁਣ ਆਪਣੇ 50+ 'ਚ ਹੈ ਜਾਂ ਸਾਡੇ ਜਿਹੜੇ ਸੀਨੀਅਰ ਕਰ ਰਹੇ ਨੇ ਲਾਈਕ ਮਬਾਸ ਸਾਹਿਬ ਨੇ, ਡਾਕਟਰ ਮਨਜ਼ੂਰ ਇਜਾਜ਼ ਨੇ, ਮੇਰੇ ਵਾਲਿਦ ਨੇ ਜਦੋਂ ਕੰਮ ਕੀਤਾ ਸੀ ਡਾਕਟਰ ਮਨਜ਼ੂਰ ਇਜਾਜ਼ ਉਦੋਂ 25 ਸਾਲ ਦੇ ਸੀ, ਉਹਨਾਂ ਨੇ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਅਸੀਂ ਉਸ ਵਕਤ ਪੰਜਾਬੀ ਦੇ ਨਾਲ ਜੁੜੇ ਸੀ, ਇਹ ਬੜੇ ਵੱਡੇ ਨਾਂ ਨੇ ਜਿਹੜੇ ਸਾਨੂੰ ਪੜ੍ਹਾ ਰਹੇ ਨੇ। ਸੋ ਤੁਸੀਂ ਬੱਚੇ ਅੱਗੇ ਜ਼ਰੂਰ ਇਹ ਚੀਜ਼ ਆਪਣੇ ਆਪਣੇ ਫਰੈਂਡਸ ਨੂੰ ਮੋਟੀਵੇਟ ਔਰ ਕਨਵਿੰਸ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਥੈਂਕ ਯੂ। ਇਹਨਾਂ ਨੇ ਮਿਸਾਲ ਦਿੱਤੀ ਮਨਜ਼ੂਰ ਸਾਹਿਬ, ਮਨਜ਼ੂਰ ਸਾਹਿਬ ਬਹੁਤ ਪੁਰਾਣਾ ਕੰਮ ਕਰ ਰਹੇ ਨੇ, ਹੁਣ ਪ੍ਰੇਸ ਵੰਦਲ ਔਰ ਮਰੀਅਮ ਜਾਣਦੇ ਨੇ ਕਿ ਅਸੀਂ ਕਲਾਸਿਕ ਨੂੰ ਇਕੱਠੇ ਰਲ ਕੇ ਪੜ੍ਹਨ ਦਾ ਲਾਹੌਰ ਦੇ ਵਿੱਚ
एक पुराना साड़ी एक प्रैक्टिस चली आ रही है और पैंडेमिक दी वजह तो ऑनलाइन बहुत ज्यादा लोग क्लासिक पढ़ रहे हैं और बहुत अच्छी क्वालिटी डिस्कशंस और शाह हुसैन पे भी और दूसरे पे भी ते इस भी सहूलत है कि तुसी इस तरह कोई मतलब क्लासिक पढ़न दा बना तुसी अपना भी खुद भी बना सकते हो शुरू कर सकते हो दोस्त मिलके कोई डिसाइड कर लो कि जी असीं फलाने शायर नूं पढ़ना असीं रल के पढ़ सकने हैं बना सकने ते ये कोई औखा नहीं है ठीक जनाब ओके जी थैंक यू जी थैंक यू वेरी मच सर बहुत शुक्रिया रियली एंजॉयड टुडेस क्लास थैंक यू अब्बास साहब बहुत शुक्रिया अब्बास साहब थैंक यू बहुत प्लेजर रब रखा